ਮਾਝਾ ਮਾਲਵਾ ਦੁਆਬਾ ਸਾਡੇ ਮੈਲਨੀ ਡਰਾਈਵ ਯੂਨਿਟ 10 ਬ੍ਰੈਂਪਟਨ 905 799 9400। ਕੀ ਤੁਸੀਂ ਕਦੇ ਆਪਣੇ ਬੱਚਿਆਂ ਨਾਲ ਆਪਣੀ ਮੌਤ ਬਾਰੇ ਗੱਲ ਕੀਤੀ ਹੈ? ਮੈਂ ਵੀ ਨਹੀਂ ਕੀਤੀ। ਜੇ ਅਸੀਂ ਉਹਨਾਂ ਨੂੰ ਅੱਜ ਦੁਖੀ ਨਹੀਂ ਵੇਖਣਾ ਚਾਹੁੰਦੇ ਤਾਂ ਫਿਰ ਆਪਣੀ ਮੌਤ ਤੋਂ ਬਾਅਦ ਕਿਉਂ? ਇਸੇ ਲਈ ਮੈਂ ਆਪਣੇ ਅੰਤਮ ਸੰਸਕਾਰ ਦੀ ਪਲੈਨਿੰਗ ਹੁਣੇ ਕਰ ਦਿੱਤੀ ਹੈ, ਬਲਕਿ ਪੇਮੈਂਟ ਵੀ ਕਰ ਦਿੱਤੀ ਹੈ। ਲੋਟਸ ਫਿਊਨਰਲ ਹੋਮ ਪੰਜਾਬੀ ਫਿਊਨਰਲ ਡਾਇਰੈਕਟਰ ਵੱਲੋਂ ਚਲਾਇਆ ਜਾਂਦਾ ਪੰਜਾਬੀਆਂ ਦਾ ਆਪਣਾ ਫਿਊਨਰਲ ਹੋਮ, ਜਿੱਥੇ ਵਿਊਇੰਗ ਤੇ ਕ੍ਰਿਮੇਸ਼ਨ ਦੋਨੋਂ Nanda and Associate Lawyers is the firm you can trust to help you and your loved ones come to and stay in Canada. Call us at 905-405-0199 or visit www.nanda.ca. We are happy. We are moving to Canada with our kids. And our grandkids. I'm moving to Canada to start my new business. I'm immigrating to Canada to be with my husband. I came to Canada for my higher studies and now I'm a permanent resident. Nanda and Associate Lawyers is the firm you can trust to help you and your loved ones come to and stay in Canada. Call us at 905-405-0199 or visit www.nanda.ca. We are happy. All right, I gotta go, okay? ਸਾਰੇ ਸਰੋਤਿਆਂ ਦਾ ਪ੍ਰੋਗਰਾਮ ਵਿੱਚ ਬਹੁਤ ਬਹੁਤ ਸਵਾਗਤ ਹੈ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ ਆਪ ਸਭ ਦੀ ਕਿ ਤੁਸੀਂ ਸਾਡੇ ਇਸ ਪ੍ਰੋਗਰਾਮ ਨਾਲ ਜੁੜ ਚੁੱਕੇ ਹੋ। ਸਾਗਾ 960 AM ਦੇ ਉੱਤੇ ਤੁਹਾਡੇ ਲਈ ਇਹ ਪ੍ਰੋਗਰਾਮ ਲੈ ਕੇ ਅਸੀਂ ਪੇਸ਼ ਹੁੰਦੇ ਹਾਂ। ਅੱਜ ਗੁਰੂ ਗ੍ਰੰਥ ਸਾਹਿਬ ਜੀ ਦਾ ਮੇਰੇ ਖਿਆਲ 'ਚ ਗੁਰਗੱਦੀ ਦਿਵਸ ਹੈ, ਜੇ ਮੈਂ ਗਲਤ ਨਾ ਹੋਵਾਂ। ਆਪ ਸਭ ਨੂੰ ਉਸ ਦੀਆਂ ਬਹੁਤ ਬਹੁਤ ਮੁਬਾਰਕਾਂ। ਔਰ ਜੇ ਤੁਹਾਡੇ ਕੋਲ ਇਹਦੀ ਕੋਈ ਜਾਣਕਾਰੀ ਹੈ, ਮੈਨੂੰ ਕੁਛ ਇਨਫੋਰਮੇਸ਼ਨ ਆਈ ਸੀ ਸਾਡੇ ਕੁਝ ਸਰੋਤਿਆਂ ਵੱਲੋਂ ਕਿ ਸ਼ਾਇਦ ਅੱਜ ਗੁਰੂ ਗੱਦੀ ਦਿਵਸ ਹੈ ਗੁਰੂ ਗ੍ਰੰਥ ਸਾਹਿਬ ਜੀ ਦਾ। ਪ੍ਰੋਗਰਾਮ ਦੇ ਵਿੱਚ ਵੀ ਤੁਸੀਂ ਬੜੇ ਮਿੱਠਾ ਸ਼ਬਦ ਸੁਣ ਰਹੇ ਸੀ, ਦੇਹੋ ਦਰਸ ਸੁਖ ਦਾਤਿਆ। ਸਾਡੀ ਕੋਸ਼ਿਸ਼ ਰਹਿੰਦੀ ਹੈ ਜੀ ਕਿ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਜਿੰਨੀ ਵੀ ਹੋ ਸਕਦਾ ਵੱਧ ਤੋਂ ਵੱਧ ਤੁਹਾਨੂੰ ਜਾਣਕਾਰੀ ਦਈਏ। ਦੁਨੀਆ ਭਰ ਦੀਆਂ ਖਬਰਾਂ, ਹਰ ਤਰ੍ਹਾਂ ਦੀ ਇਨਫੋਰਮੇਸ਼ਨ ਅਸੀਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਕੋਸ਼ਿਸ਼ ਕਰਦੇ ਹਾਂ ਕਿ ਕੋਈ ਬ੍ਰੇਕਿੰਗ ਨਿਊਜ਼ ਸਾਡੇ ਕੋਲ ਆਵੇ, ਫਟਾਫਟ ਤੁਹਾਡੇ ਨਾਲ ਅਸੀਂ ਸਾਂਝੀ ਕਰ ਸਕੀਏ। ਔਰ ਕੱਲ੍ਹ ਦੀ ਇੱਕ ਬੜੀ ਵੱਡੀ ਨਿਊਜ਼ ਜਿਹੜੀ ਹੈ ਉਹ ਸਾਡੀ ਕਮਿਊਨਿਟੀ ਦੇ ਵਿੱਚ ਚਰਚਾ ਦੇ ਵਿੱਚ ਹੈ। $25 ਮਿਲੀਅਨ ਦੀ ਜਿਹੜੀ ਡਰੱਗ ਫੜੀ ਗਈ ਹੈ, ਇਹਦੇ ਵਿੱਚ 3 ਪੰਜਾਬੀਆਂ ਦਾ ਨਾਮ ਆਇਆ ਹੈ। ਔਰ ਹੋਰ ਵੀ ਅਫਸੋਸ ਦੀ ਗੱਲ ਕਵਾਂਗੇ ਕਿ ਉਹਦੇ ਵਿੱਚੋਂ 1-2 ਜਿਹੜੇ ਬੜੇ ਪ੍ਰਸਿੱਧ ਕੋਈ ਬਿਜ਼ਨਸ ਵਾਲੇ ਨੇ, ਜਿਹਨਾਂ ਵਿੱਚੋਂ ਖਾਸ ਤੌਰ ਦੇ ਉੱਤੇ ਨਾਮ ਆ ਰਿਹਾ ਹੈ ਮਿਸਟਰ ਗਾਖਲ ਦਾ, ਜਿਹੜੇ ਕਿ ਫਰੈਂਡਸ ਫਰਨੀਚਰ ਦਾ ਬਿਜ਼ਨਸ ਰਨ ਕਰ ਰਹੇ ਸਨ। ਤਾਂ ਫਰੈਂਡਸ ਫਰਨੀਚਰ ਸਾਡੀ ਕਮਿਊਨਿਟੀ ਵਿੱਚ ਇੱਕ ਬੜਾ ਪ੍ਰਸਿੱਧ ਨਾਮ ਹੈ, ਪਰੰਤੂ ਡਰੱਗ ਦੇ ਫੀਲਡ ਵਿੱਚ ਕਿਸੇ ਦਾ ਨਾਮ ਆਵੇ, ਇਸ ਤੋਂ ਜ਼ਿਆਦਾ ਸ਼ਰਮਨਾਕ ਗੱਲ ਹੋਰ ਕੀ ਹੋ ਸਕਦੀ ਹੈ। ਤਾਂ ਇਹਦੇ ਬਾਰੇ ਸਾਡੇ ਕੋਲ ਜਿੰਨੀ ਕੁ ਜਾਣਕਾਰੀ ਹੈ ਅਸੀਂ ਅੱਗੇ ਚੱਲ ਕੇ ਦੇਵਾਂਗੇ। ਪੀਲ ਪੁਲਿਸ ਨੇ ਕਾਫੀ ਵੱਡੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ ਹੋਈ ਸੀ, ਪ੍ਰੋਜੈਕਟ ਵਾਰੀਅਰ। ਇਹਦੇ ਵਿੱਚ ਅਮਰੀਕਾ ਦੀ ਜਿਹੜੀ ਹੋਮਲੈਂਡ ਹੈ, US ਦੀ ਹੋਮਲੈਂਡ ਸਿਕਿਉਰਿਟੀ ਦੀ ਪੁਲਿਸ ਫੋਰਸ ਕਹਿ ਲਓ, ਜਾਂ ਉਹਨਾਂ ਦੀ ਇਨਫੋਰਸਮੈਂਟ ਜਿਹੜਾ ਡਾਇਰੈਕਟੋਰੇਟ ਹੈ ਉਹ ਕਹਿ ਲਓ, ਇਹਦੇ ਨਾਲ ਨਾਲ ਬਫਲੋ, ਕੋਈ 3-4 ਹੋਰ ਸਟੇਟਸ ਦੀ ਪੁਲਿਸ ਮਿਲ ਕੇ, ਔਰ ਇਹ ਜਿਹੜਾ ਸਾਰਾ ਓਪਰੇਸ਼ਨ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਸੀ। ਤਾਂ ਪਰਸੋਂ ਪੁਲਿਸ ਨੇ ਦੱਸਿਆ ਸੀ ਕਿ ਪੀਲ ਪੁਲਿਸ ਵੱਲੋਂ ਕਿ ਇੱਕ ਬੜੀ ਵੱਡੀ ਖੇਪ ਅਸੀਂ ਫੜੀ ਹੈ, ਜਿਹੜੀ ਕਿ ਪੀਲ ਪੁਲਿਸ ਦੇ ਇਤਿਹਾਸ ਦੇ ਵਿੱਚ ਅੱਜ ਤੱਕ ਦੀ ਸਭ ਤੋਂ ਵੱਡੀ ਖੇਪ ਹੈ। ਜਿਹੜੀ ਇਹ ਕੰਸਾਈਨਮੈਂਟ ਹੈ ਡਰੱਗ ਦੀ ਜਿਹੜੀ ਫੜੀ ਗਈ ਹੈ। ਇੱਕ ਤਾਂ ਰਜੈਂਟੀਆ ਰੋਡ ਦੇ ਉੱਤੇ ਸਟੋਰ ਹੈ ਫਰੈਂਡ ਫਰਨੀਚਰ ਦਾ ਵੇਅਰ ਹਾਊਸ, ਮੇਰੇ ਖਿਆਲ ਉੱਥੋਂ, ਔਰ ਇੱਕ ਸਟੀਲਜ਼ ਐਵਨਿਊ ਦੇ ਉੱਤੇ ਇੱਕ ਐਡਰੈਸ ਹੈ ਜਿੱਥੋਂ ਇਹ ਜਿਹੜੀ ਸਾਰੀ ਡਰੱਗ ਜਿਹੜੀ ਹੈ ਇਹ ਫੜੀ ਗਈ ਹੈ। ਕੈਸ਼ ਵੀ ਫੜਿਆ ਗਿਆ ਹੈ, ਕੋਕੇਨ ਜ਼ਿਆਦਾ ਹੈ। ਤਾਂ ਇਹ ਪੂਰੀ ਖਬਰ ਤੁਹਾਡੇ ਨਾਲ ਅਸੀਂ ਡਿਟੇਲ ਸਾਂਝੀ ਕਰਾਂਗੇ। ਲੇਕਿਨ ਉਹੀ ਗੱਲ ਬਾਰ-ਬਾਰ ਆ ਰਹੀ ਹੈ ਕਿ ਆਪਣੀ ਕਮਿਊਨਿਟੀ ਦਾ ਜਿਹੜਾ ਨਾਮ ਹੈ ਮੇਨ ਸਟ੍ਰੀਮ ਦੇ ਵਿੱਚ, ਉਹ ਚੰਗੀਆਂ ਖਬਰਾਂ ਦੀ ਬਜਾਏ ਮਾੜੀਆਂ ਖਬਰਾਂ ਕਰਕੇ ਜ਼ਿਆਦਾ ਚਰਚਾ ਦੇ ਵਿੱਚ ਹੈ। ਤਾਂ ਫਿਰ ਜੇ ਅਸੀਂ ਲਿਖ ਦਈਏ ਕਿਤੇ, ਹਾਲਾਂਕਿ ਅਸੀਂ ਕੱਲ੍ਹ ਲਿਖਿਆ ਸੀ ਇੰਡੀਅਨ ਫੜੇ ਗਏ, ਤੇ ਜੇ ਲਿਖ ਦਿੰਦੇ ਪੰਜਾਬੀ ਫੜੇ ਗਏ, ਤੇ 1-2 ਬੰਦਿਆਂ ਨੇ ਸਾਡੇ ਕੋਈ ਲਿਸਨਰ ਜਾਂ ਸਾਡੇ ਕੋਈ ਹੋਣਗੇ ਸਬਸਕ੍ਰਾਈਬਰ ਮੇਰੇ ਨਾਲ, ਜਨਰਲੀ ਤਾਂ ਕਦੇ ਇੱਦਾਂ ਦੀ ਸ਼ਿਕਾਇਤ ਨਹੀਂ ਆਉਂਦੀ, ਪਰ 1-2 ਨੇ ਸ਼ਿਕਾਇਤ ਕੀਤੀ ਜੀ ਤੁਸੀਂ ਪੰਜਾਬੀ ਵਰਡ ਕਿਉਂ ਯੂਜ਼ ਕਰਦੇ ਹੋ। ਤਾਂ ਜੋ ਕੁਝ ਹੋਇਆ ਹੁਣ ਉਹ ਹਰਿਆਣੇ ਵਾਲਿਆਂ ਨੇ ਕੀਤਾ, ਉਹ ਪੰਜਾਬੀਆਂ ਨੇ ਕੀਤਾ, ਜਿਨ੍ਹਾਂ ਨੇ ਵੀ ਦੀਵਾਲੀ ਦੀ ਰਾਤ ਨੂੰ ਜੋ ਕੁਝ ਵੀ ਕੀਤਾ। ਤੁਸੀਂ ਦੇਖ ਹੀ ਰਹੇ ਹੋ ਕਿ ਸਾਰੇ ਸੰਸਾਰ ਦੇ ਵਿੱਚ ਉਹਦੀ ਕਿਸ ਤਰੀਕੇ ਨਾਲ ਥੂ ਹੋ ਰਹੀ ਹੈ, ਬਦਨਾਮੀ ਹੋ ਰਹੀ ਹੈ ਆਪਣੀ ਕਮਿਊਨਿਟੀ ਦੀ ਇੱਥੋਂ ਦੀ। ਔਰ ਇੱਥੋਂ ਦੇ ਲੋਕ ਜਿਹੜੇ ਹੈ ਉਹ ਹੁਣ ਸਾਡੇ ਖਿਲਾਫ ਉੱਠ ਖੜੇ ਹੋਏ ਹੈ। ਮੇਰੇ ਕੋਲ ਕੁਝ ਵੀਡੀਓਜ਼ ਆਈਆਂ ਜਿਨ੍ਹਾਂ ਦੇ ਵਿੱਚ ਉਹ ਗਾਲਾਂ ਕੱਢ ਰਹੇ ਆ ਸਾਨੂੰ ਗੋਰੇ, ਕਿ ਤੁਸੀਂ ਇੱਥੇ ਗੰਦ ਪਾ ਦਿੱਤਾ ਹੈ। ਜੇ ਅਸੀਂ ਗੰਦ ਪਾਉਣ ਤੇ ਆ ਗਏ ਤੁਹਾਡੇ ਘਰਾਂ ਦੇ ਬਾਹਰ
ਤੇ ਫਿਰ ਦੇਖਿਓ ਤੁਹਾਡਾ ਕੀ ਹਾਲ ਹੋਏਗਾ। ਇਸ ਤਰ੍ਹਾਂ ਦੇ ਥ੍ਰੈਟਸ ਜਿਹੜੇ ਨੇ ਉਹ ਲੋਕ ਹੁਣ ਸੋਸ਼ਲ ਮੀਡੀਆ ਤੇ ਦੇਣ ਲੱਗ ਪਏ ਨੇ। ਅੱਤ ਹੋ ਗਈ ਅੱਤ। ਤੋ ਇਹਦੇ ਬਾਰੇ ਅਸੀਂ ਲਗਾਤਾਰ ਗੱਲ ਕਰ ਰਹੇ ਹਾਂ। ਅਸੀਂ ਬਲਕਿ ਪਹਿਲ ਕੀਤੀ ਹੈ ਪ੍ਰਵਾਸੀ ਰੇਡੀਓ ਪ੍ਰੋਗਰਾਮ ਦੇ ਵਿੱਚ, ਪ੍ਰਵਾਸੀ ਮੀਡੀਆ ਦੇ ਤੌਰ ਦੇ ਉੱਤੇ, ਔਰ ਮੈਂ ਇਹ ਗੱਲ ਦੀ ਖੁਸ਼ੀ ਤੇ ਘੱਟ ਮਨਾਵਾਂਗਾ, ਲੇਕਿਨ ਫਿਰ ਵੀ ਦੱਸਣਾ ਫਰਜ਼ ਬਣਦਾ ਹੈ ਕਿ ਜਿਹੜੀ ਮੈਂ ਵੀਡੀਓ ਪਾਈ ਸੀ ਪਰਸੋਂ ਰਾਤ ਨੂੰ, ਇਹ ਸਾਰੇ ਮਾਮਲੇ ਉੱਤੇ ਜਿਹੜੇ ਮੈਂ ਆਪਣੇ ਵਿਚਾਰ ਦਿੱਤੇ, ਜਿਹੜੀ ਪ੍ਰੋਪਰ ਇੱਕ ਵੀਡੀਓ ਅਸੀਂ ਬਣਾਈ, ਕੈਨੇਡਾ ਦੀਵਾਲੀ ਡਿਜ਼ਾਸਟਰ, ਸ਼ੇਮਫੁਲ ਐਂਡ ਅਲਾਰਮਿੰਗ, ਇਹ ਉਹਦਾ ਅਸੀਂ ਟਾਈਟਲ ਰੱਖਿਆ ਸੀ। ਉਹਨੂੰ ਸੰਸਾਰ ਭਰ ਦੇ ਵਿੱਚ ਕਈ ਹਜ਼ਾਰ ਲੋਕ ਜਿਹੜੇ ਹੈ ਉਸ ਨੂੰ ਹੁਣ ਤੱਕ ਦੇਖ ਚੁੱਕੇ ਆ। ਹਜ਼ਾਰਾਂ ਦੀ ਗਿਣਤੀ ਵਿੱਚ ਉਹ ਵੀਡੀਓ ਵਾਇਰਲ ਹੋ ਰਹੀ ਹੈ। ਤੇ ਮੈਂ ਤੁਹਾਨੂੰ ਬੇਨਤੀ ਵੀ ਕੀਤੀ ਸੀ ਕਿ ਉਸ ਨੂੰ ਜ਼ਰੂਰ ਸ਼ੇਅਰ ਵੀ ਕਰਿਓ ਅੱਗੇ, ਔਰ ਤਾਂ ਕਿ ਲੋਕਾਂ ਨੂੰ ਪਤਾ ਲੱਗ ਸਕੇ ਕਿ ਅਸੀਂ ਕੀ ਕੁਝ ਸਾਡੇ ਕਰ ਰਹੇ ਆ ਇੱਥੇ। ਜਿਹੜਾ ਗੰਦ ਅਸੀਂ ਪਿੱਛੇ ਛੱਡ ਆਏ ਸੀ ਉਹ ਸਾਰਾ ਨਾਲ ਲੈ ਕੇ ਆਏ ਹਾਂ। ਨਾਲ ਹੀ ਨਹੀਂ ਲੈ ਕੇ ਆਏ, ਬਲਕਿ ਉਸ ਤੋਂ ਕਈ ਗੁਣਾ ਜ਼ਿਆਦਾ ਇੱਥੇ ਅਸੀਂ ਪਾ ਰਹੇ ਹਾਂ। ਜਿਹੜੀ ਮੈਂ ਵੀਡੀਓ ਦੀ ਗੱਲ ਕਰ ਰਿਹਾ, ਇਹਨਾਂ 'ਚੋਂ ਇੱਕ ਵੀਡੀਓ ਆਟਵਾ ਤੋਂ ਵੀ ਹੈ, ਔਰ ਇਹ ਆਟਵਾ ਤੋਂ ਇੱਕ ਬੰਦੇ ਨੇ ਵੀਡੀਓ ਪਾ ਕੇ ਬੜਾ ਹੀ ਗੁੱਸਾ ਪ੍ਰਗਟ ਕੀਤਾ। ਹਾਲਾਂਕਿ ਆਟਵਾ ਦੇ ਵਿੱਚ ਬੜੀ ਵਧੀਆ ਸਾਡੀ ਕਮਿਊਨਿਟੀ ਹੈ, ਪੜ੍ਹੇ ਲਿਖੇ ਲੋਕ ਨੇ ਉੱਥੇ, ਮੁਲਾਜ਼ਮ ਲੋਕ ਜ਼ਿਆਦਾ ਨੇ ਉੱਥੇ ਆਟਵਾ ਦੇ ਵਿੱਚ। ਇੱਕ ਡਿਫਰੈਂਟ ਤਰ੍ਹਾਂ ਦੀ ਕਮਿਊਨਿਟੀ ਹੈ, ਡਿਫਰੈਂਟ ਤਰ੍ਹਾਂ ਦਾ ਸਾਡਾ ਭਾਈਚਾਰਾ ਹੈ ਉੱਥੇ। ਪਰ ਆਟਵਾ ਦੇ ਵਿੱਚ ਵੀ ਪਤਾ ਲੱਗਾ ਹੈ ਕਿ ਬਹੁਤ ਜ਼ਿਆਦਾ ਗੰਦ ਪਾਇਆ ਗਿਆ ਦੀਵਾਲੀ ਵਾਲੀ ਰਾਤ ਨੂੰ। ਤਾਂ ਇਸ ਸਾਰੇ ਮਾਮਲੇ ਉੱਤੇ ਗੱਲਬਾਤ ਕਰਨ ਲਈ ਬੜੀ ਜਲਦੀ ਮੇਅਰ ਬੌਨੀ ਕਰੋਂਬੀ ਸਾਡੇ ਨਾਲ ਜੁੜ ਰਹੇ ਨੇ। ਅਸੀਂ ਉਹਨਾਂ ਨਾਲ ਤੁਹਾਡੀ ਗੱਲਬਾਤ ਕਰਵਾਉਂਦੇ ਹਾਂ ਕਿ ਮਿਸਾਗਾ ਦੀ ਸਿਟੀ ਵੱਲੋਂ ਕੀ ਮੈਜ਼ਰਸ ਲਏ ਜਾ ਰਹੇ ਨੇ। ਹੁਣੇ ਮੈਂ ਤੁਹਾਡੇ ਨਾਲ WhatsApp ਦੇ ਉੱਤੇ ਇੱਕ ਪੋਸਟ ਵੀ ਸ਼ੇਅਰ ਕੀਤੀ ਹੈ ਕਿ 11:15 ਵਜੇ ਸਾਡੇ ਨਾਲ ਜੁੜਨਗੇ ਸਾਡੇ ਮਿਨਿਸਟਰ ਆਫ ਸੀਨੀਅਰਜ਼ ਕਮਲ ਖਹਿਰਾ, ਤੇ ਦੱਸਣਗੇ ਕਿ ਸੀਨੀਅਰ ਕਲੱਬਸ ਨੂੰ $25,000 ਦੀ ਗ੍ਰਾਂਟ ਮਿਲ ਸਕਦੀ ਹੈ। ਤੇ ਉਹਦੇ ਲਈ ਕੀ ਕੁਝ ਉਹਨਾਂ ਨੂੰ ਕਰਨਾ ਪਏਗਾ, ਕੀ ਕੁਝ ਫਾਰਮੈਲਿਟੀਜ਼ ਨੇ, ਤੇ ਤੁਹਾਨੂੰ ਬੜੀ ਜਲਦੀ ਅਸੀਂ ਇਹ ਵੀ ਜਾਣਕਾਰੀ ਦੇਵਾਂਗੇ। 11:15 ਵਜੇ ਮੇਰੇ ਨਾਲ ਜੁੜਨਗੇ ਮਾਰਟਿਨ ਮੈਡੋਰਿਸ, ਜਿਹੜੇ ਨਵੇਂ ਚੁਣੇ ਗਏ ਵਾਰਡ 3 ਤੇ 4 ਤੋਂ ਰੀਜਨਲ ਕਾਉਂਸਲਰ ਨੇ। ਉਹ ਦੱਸਣਗੇ ਕਿ ਸ਼ੈਰਡਨ ਕਾਲਜ ਦੇ ਇਲਾਕੇ ਦੇ ਵਿੱਚ ਜਿਹੜਾ ਇਸ ਹੱਦ ਤੱਕ ਗੰਦ ਪਿਆ, ਜਿਹੜੀ ਇਹ ਉੱਥੇ ਅਵਾਰਾਗਰਦੀ ਹੋ ਰਹੀ ਹੈ, ਔਰ ਜੋ ਇੰਤਹਾ ਪਟਾਕੇਬਾਜ਼ੀ ਹੋਈ ਉੱਥੇ, ਸਾਰਾ ਕੁਝ ਕਾਨੂੰਨ ਵਿਵਸਥਾ ਨੂੰ ਛਿੱਕੇ ਟੰਗ ਕੇ, ਉਹਦੇ ਬਾਰੇ ਉਹਨਾਂ ਦਾ ਕੀ ਵਿਚਾਰ ਹੈ, ਕੀ ਮੈਜ਼ਰ ਤੇ ਲਏ ਜਾ ਰਹੇ ਨੇ ਸਿਟੀ ਵੱਲੋਂ, ਉਹਨਾਂ ਵੱਲੋਂ, ਕਿਉਂਕਿ ਉਹ ਪੁਲਿਸ ਬੋਰਡ ਦੇ ਵਿੱਚ ਵੀ ਮੈਂਬਰ ਨੇ। ਤੇ ਸਾਰੀਆਂ ਖਬਰਾਂ, ਹੋਰ ਵੀ ਬੜੀ ਲੰਬੀ ਲਿਸਟ ਹੈ ਮੇਰੇ ਕੋਲ ਜਾਣਕਾਰੀ ਦੀ। ਸਾਡੇ ਨਾਲ ਇਸ ਤਰ੍ਹਾਂ ਜੁੜੇ ਰਹੋ। ਸਭ ਤੋਂ ਪਹਿਲਾਂ ਮੈਂ ਫਟਾਫਟ ਤੁਹਾਨੂੰ ਜਾਣਕਾਰੀ ਦੇਣਾ ਚਾਹਾਂਗਾ ਮੌਸਮ ਦੀ, ਟ੍ਰੈਫਿਕ ਦੀ, ਤੇ ਫਿਰ ਮੇਅਰ ਬੌਨੀ ਕਰੋਂਬੀ ਦੇ ਨਾਲ ਜੁੜਾਂਗੇ ਬੜੀ ਜਲਦੀ। ਇਸ ਵੇਲੇ ਟੈਂਪਰੇਚਰ 6-7 ਡਿਗਰੀ ਹੈ। ਅੱਜ ਦਾ ਮੈਕਸਿਮਮ ਟੈਂਪਰੇਚਰ 12, 13, 14 ਡਿਗਰੀ ਤੱਕ ਜਾਏਗਾ। ਕੱਲ ਵੀ ਬਿਲਕੁਲ ਅੱਜ ਵਰਗਾ ਮੌਸਮ ਰਹੇਗਾ, 12, 13, 14 ਡਿਗਰੀ। ਸ਼ਨੀਵਾਰ ਨੂੰ ਵੀ 13, 14, 15 ਡਿਗਰੀ। ਸ਼ਨੀਵਾਰ ਨੂੰ ਧੁੱਪ ਹੈ ਸਾਰਾ ਦਿਨ। ਐਤਵਾਰ ਨੂੰ ਵੀ ਟੈਂਪਰੇਚਰ 13, 14, 15 ਡਿਗਰੀ, ਧੁੱਪ ਥੋੜੇ ਬੱਦਲ। ਸੋਮਵਾਰ ਨੂੰ ਬਾਰਿਸ਼ ਪੈਣ ਦੇ ਆਸਾਰ ਹੈ ਥੋੜੇ ਜੇ, 13, 14, 15 ਡਿਗਰੀ। ਮੰਗਲਵਾਰ ਨੂੰ ਟੈਂਪਰੇਚਰ ਰਾਈਜ਼ ਕਰੇਗਾ ਔਰ ਜਾਏਗਾ 16, 17 ਡਿਗਰੀ ਤੱਕ। तो ਇਹ ਇਸ ਵੇਲੇ ਮੌਸਮ ਦੀ ਜਾਣਕਾਰੀ ਹੈ। ਸੋ ਡਬਲ ਡਿਜਿਟ ਦੇ ਵਿੱਚ ਟੈਂਪਰੇਚਰ ਰਹੇਗਾ, ਲੈਸ ਦੈਨ 20 ਰਹੇਗਾ ਹਾਈਐਸਟ ਟੈਂਪਰੇਚਰ। ਅਗਲੇ 5 ਜਾਂ 6 ਦਿਨਾਂ ਦੇ ਮੌਸਮ ਦੀ ਇਹ ਤੁਹਾਡੇ ਵਾਸਤੇ ਜਾਣਕਾਰੀ ਹੈ, ਜਿਹੜੀ ਅਸੀਂ ਇੰਡੋ ਕੈਨ ਆਟੋ ਦੇ ਸਹਿਯੋਗ ਨਾਲ ਪੇਸ਼ ਕੀਤੀ ਹੈ। 905 670 1833 ਫੋਨ ਨੰਬਰ ਹੈ। ਮਨਜੀਤ ਨਾਲ ਹਮੇਸ਼ਾ ਗੱਲ ਕਰਨੀ ਹੈ। ਤੁਸੀਂ ਕੋਈ ਵੀ ਜਾਣਕਾਰੀ ਕਿਸੇ ਵੀ ਤਰ੍ਹਾਂ ਦੀ ਲੈਣੀ ਹੋਵੇ ਤੇ ਤੁਸੀਂ ਇਹਨਾਂ ਨਾਲ ਫੋਨ ਤੇ ਗੱਲ ਕਰ ਲਓ। ਪਹਿਲਾਂ ਪਾਰਟ ਹਰ ਮਿਲੇਗਾ, ਹਰ ਮੇਕ ਔਰ ਮਾਡਲ ਦੀ ਗੱਡੀ ਦਾ ਬੈਸਟ ਪ੍ਰਾਈਸ ਤੇ ਜੈਨੂਇਨ ਪਾਰਟ। 905 670 1833 ਈਸਟ ਕੋਸਟ ਡੀਜ਼ਲ ਤੇ ਵਧੀਆ ਤੋਂ ਵਧੀਆ ਸੇਵਾਵਾਂ ਹੈਵੀ ਵਹੀਕਲਸ ਦੇ ਮਕੈਨੀਕਲ ਇਲੈਕਟ੍ਰੀਕਲ ਰਿਪੇਅਰ ਦੀਆਂ 9055640002 ਇੱਥੇ ਤੁਹਾਡੇ ਨਾਲ ਹਾਜ਼ਰ ਹੁੰਦੇ ਆ ਪਰਮਿੰਦਰ ਹੋਰੀ ਆਪਣੀ ਬੜੀ ਵੱਡੀ ਟੀਮ ਦੇ ਨਾਲ। 7 to 7 ਕਦੀ ਵੀ ਆਓ, ਤਸੱਲੀ ਬਖਸ਼ ਕੰਮ ਕਰਵਾਓ। 7180 ਟਰਾਂਸਮਾਰਕ ਕੋਰਟ ਦੇ ਉੱਤੇ ਹਾਜ਼ਰ ਨੇ। ਬਹੁਤ ਵੱਡਾ ਇਹਨਾਂ ਦਾ ਇਹ ਇੱਥੇ ਯਾਰਡ ਹੈ, ਬੜਾ ਹੀ ਵੱਡਾ ਇਹਨਾਂ ਦਾ ਇੱਥੇ ਗਰਾਜ ਹੈ। 16 ਟਰੱਕ ਐਟ ਏ ਟਾਈਮ ਰਿਪੇਅਰ ਹੋ ਸਕਦੇ ਆ। 905 564 0002 ਬਰੈਂਪਟਨ ਕੈਸ਼ ਐਂਡ ਕੈਰੀ ਵੀ ਖੁੱਲੇ ਆ 24 ਆਵਰ। ਵਧੀਆ ਗਰੋਸਰੀ ਲੈਣੀ ਹੈ ਹੋਲਸੇਲ ਪ੍ਰਾਈਸ ਤੇ ਕਾਲ ਕਰੋ 905 230 4800। 24 ਘੰਟੇ ਖੁੱਲਦੇ ਆ ਤੁਹਾਡੀ ਸੇਵਾ ਦੇ ਵਿੱਚ, ਲੈ ਕੇ ਸਿਰਫ ਔਰ ਸਿਰਫ ਹੋਲਸੇਲ ਪ੍ਰਾਈਸ ਤੇ। ਨਾ ਸਿਰਫ ਗਰੋਸਰੀ, ਫਰੂਟ, ਸਬਜ਼ੀਆਂ, ਡੈਰੀ ਪ੍ਰੋਡਕਟਸ ਔਰ ਇਹਦੇ ਨਾਲ ਬੇਕਰੀ ਦਾ ਵੀ ਕਾਫੀ ਸਾਰਾ ਸਮਾਨ ਰੱਖਿਆ ਹੋਇਆ ਹੈ ਦਲਵੀਰ ਕਥੂਰੀਆ ਹੋਰਾਂ ਨੇ। 905 230 4800 ਇਹਨਾਂ ਦਾ ਫੋਨ ਨੰਬਰ ਹੈ। ਔਰ ਨਾਲ ਦੀ ਨਾਲ ਹੀ ਫਟਾਫਟ ਮੈਂ ਗੱਲ ਕਰ ਲਵਾਂ
ਟ੍ਰੈਫਿਕ ਦੀ ਵੀ ਤਾਂ ਜੀਟੀ ਇਲਾਕੇ ਦੇ ਵਿੱਚ ਜੋ ਵੀ ਇਸ ਵੇਲੇ ਸਿਚੁਏਸ਼ਨ ਹੈ ਟ੍ਰੈਫਿਕ ਦੀ ਉਹ ਮੈਂ ਤੁਹਾਨੂੰ ਅਪਡੇਟ ਕਰ ਦੇਵਾਂ, ਫਿਰ ਮੇਅਰ ਬੌਨੀ ਕਰੋਂਬੀ ਦੇ ਨਾਲ ਕਰਦੇ ਹਾਂ ਗੱਲਬਾਤ। ਔਰ ਜੇ ਗੱਲ ਕਰੀਏ ਇਸ ਵੇਲੇ ਟ੍ਰੈਫਿਕ ਦੀ ਤਾਂ ਸਾਡੇ ਜੀਟੀ ਇਲਾਕੇ ਦੇ ਹਾਈਵੇ ਦੀ ਟ੍ਰੈਫਿਕ ਦੀ ਜਾਣਕਾਰੀ ਇਹ ਹੈ ਕਿ ਅੱਜ ਫਿਰ ਤੋਂ ਬਹੁਤ ਜ਼ਿਆਦਾ ਪ੍ਰੋਬਲਮ ਹੈ ਗਾਰਡਨ ਐਕਸਪ੍ਰੈਸਵੇ ਦੇ ਉੱਤੇ ਈਸਟ ਬਾਉਂਡ। 10 ਮਿੰਟ ਦੀ ਬਜਾਏ 40 ਮਿੰਟ ਲੱਗ ਰਹੇ ਹੈ 427 ਦੇ ਰੈਂਪ ਤੋਂ ਲੈ ਕੇ ਯੰਗ ਦੇ ਐਗਜ਼ਿਟ ਤੱਕ, ਤਾਂ ਅੱਧੇ ਘੰਟੇ ਦੀ ਡਿਲੇ ਹੈ। ਕੱਲ ਰਾਤ ਨੂੰ ਰੈਪਟਰ ਦਾ ਮੈਚ ਸੀ 76 ਈਅਰਸ ਦੇ ਨਾਲ ਫਿਲਾਡੈਲਫੀਆ ਦੇ ਨਾਲ, ਔਰ ਉੱਥੇ ਪਰਿਵਾਰ ਸਮੇਤ ਮੈਨੂੰ ਜਾਣ ਦਾ ਮੌਕਾ ਮਿਲਿਆ। ਤੇ ਪਹਿਲੀ ਤਾਂ ਖੁਸ਼ੀ ਦੀ ਖਬਰ ਇਹ ਹੈ ਜੀ ਕਿ ਬੜੀ ਕਮਾਲ ਦੀ ਪਰਫਾਰਮੈਂਸ ਰਹੀ ਰੈਪਟਰ ਦੀ ਟੀਮ ਦੀ, 119-109 ਤਾਂ ਕਾਫੀ ਵੱਡਾ ਮਾਰਜਨ ਮੰਨਿਆ ਜਾਂਦਾ ਹੈ। 10 ਪੁਆਇੰਟ ਨਾਲ ਜਿੱਤੀ ਕੱਲ ਰੈਪਟਰ ਦੀ ਟੀਮ, ਔਰ 4 ਕੁਆਰਟਰਸ ਦੇ ਵਿੱਚ ਲਗਾਤਾਰ ਲੀਡ ਬਣਾ ਕੇ ਰੱਖੀ ਰੈਪਟਰਸ ਨੇ, 8-10 ਦੀ ਲੀਡ ਬਣੀ ਰਹੀ। ਸੋ ਥਰੂ ਆਊਟ ਕਾਫੀ ਸਟਰੋਂਗ ਪੋਜੀਸ਼ਨ 'ਚ ਰਹੀ ਰੈਪਟਰਸ ਦੀ ਟੀਮ। ਇੱਕ ਮੈਚ ਫਿਰ ਦੁਬਾਰਾ ਤੋਂ ਹੈ ਕੱਲ ਨੂੰ। ਤੋ ਕੱਲ ਜਦੋਂ ਜਾ ਰਹੇ ਸੀ ਤੇ ਬੜੀ ਹੀ ਜ਼ਿਆਦਾ ਟ੍ਰੈਫਿਕ ਸੀ, ਤੋ ਕਮ ਸੇ ਕਮ ਅੱਧੇ ਪੌਣੇ ਘੰਟੇ ਦੀ ਕੱਲ ਵੀ ਸ਼ਾਮ ਨੂੰ ਡਿਲੇ ਸੀ, ਤਾਂ ਅੱਜ ਵੀ ਡਿਲੇ ਹੈ। ਇਸ ਵੇਲੇ ਤੁਸੀਂ ਜਾ ਰਹੇ ਹੋਗੇ ਡਾਊਨਟਾਊਨ ਨੂੰ ਹਾਫ ਐਨ ਆਵਰ ਦੀ 427 ਦੇ ਰੈਂਪ ਤੋਂ ਯੰਗ ਦੇ ਐਗਜ਼ਿਟ ਤੱਕ। 401 ਈਸਟ ਬਾਉਂਡ ਬਿਜ਼ੀ ਹੈ 410 ਤੋਂ 404 ਤੱਕ, 17 ਮਿੰਟ ਦੀ ਬਜਾਏ 36 ਮਿੰਟ, 37 ਮਿੰਟ, 19 ਤੋਂ 20 ਮਿੰਟ ਦੀ ਡਿਲੇ ਤੁਹਾਨੂੰ ਇੱਥੇ ਵੀ ਮਿਲੇਗੀ। ਔਰ ਇਸ ਤੋਂ ਇਲਾਵਾ ਮੇਰੇ ਕੋਲ ਕੋਈ ਹੋਰ ਬਹੁਤੀ ਜਾਣਕਾਰੀ ਟ੍ਰੈਫਿਕ ਦੀ ਨਹੀਂ ਹੈ। ਜੀਟੀ ਇਲਾਕੇ ਦੇ ਵਿੱਚ ਬਿਲਕੁਲ ਬਾਕੀ ਨਾਰਮਲ ਟ੍ਰੈਫਿਕ ਨਜ਼ਰ ਆ ਰਹੀ ਹੈ, ਲੇਕਿਨ ਹਮੇਸ਼ਾ ਹੀ ਤੁਹਾਡੇ ਕੋਲ ਅਪਡੇਟ ਜ਼ਿਆਦਾ ਹੁੰਦੀ ਹੈ ਟ੍ਰੈਫਿਕ ਦੀ ਕਿਉਂਕਿ ਤੁਸੀਂ ਡਰਾਈਵ ਕਰ ਰਹੇ ਹੁੰਦੇ ਹੋ। ਤਾਂ ਪਲੀਜ਼ ਮੈਨੂੰ ਕਾਲ ਕਰੋ 905 461 4000 416 895 5523। ਇਹ 2 ਨੰਬਰ ਹੈ, ਤੁਸੀਂ ਕੋਈ ਵੀ ਗੱਲਬਾਤ ਮੇਰੇ ਨਾਲ ਅਗਰ ਕਰਨੀ ਹੋਵੇ। ਗੁਜਰਾਤ ਦੇ ਵਿੱਚ 22,000 ਕਰੋੜ ਦਾ ਇੱਕ ਪ੍ਰੋਜੈਕਟ ਆਇਆ ਹੈ, ਟਾਟਾ ਲੈ ਕੇ ਆ ਰਹੇ ਹੈ 에ਅਰਬਸ। ਤਾਂ ਬੜਾ ਵੱਡਾ ਅੱਜ ਦਾ ਇਹ ਐਲਾਨ ਕਿ 22,000 ਕਰੋੜ ਦਾ ਪ੍ਰੋਜੈਕਟ ਗੁਜਰਾਤ 'ਚ ਆਏਗਾ ਜਿੱਥੇ 에ਅਰਬਸ ਬਣਾਈ ਜਾਵੇਗੀ। ਹਾਜ਼ਰ ਹੋ ਰਹੇ ਹਾਂ ਇੱਕ ਜਾਂ 2 ਸੰਦੇਸ਼ਾਂ ਤੋਂ ਬਾਅਦ। ਮੌਤ ਬਾਰੇ ਗੱਲ ਕੀਤੀ ਹੈ ਪੰਮੀ ਆਂਟੀ ਸੁਣਾ ਮੈਂ ਵੀ ਨਹੀਂ ਕੀਤੀ। ਜੇ ਅਸੀਂ ਉਹਨਾਂ ਨੂੰ ਅੱਜ ਦੁਖੀ ਨਹੀਂ ਵੇਖਣਾ ਚਾਹੁੰਦੇ ਤਾਂ ਫਿਰ ਆਪਣੀ ਮੌਤ ਤੋਂ ਬਾਅਦ ਕਿਉਂ? ਇਸੇ ਲਈ ਮੈਂ ਆਪਣੇ ਅੰਤਮ ਸੰਸਕਾਰ ਦੀ ਪਲੈਨਿੰਗ ਹੁਣੇ ਕਰ ਦਿੱਤੀ ਹੈ, ਬਲਕਿ ਪੇਮੈਂਟ ਵੀ ਕਰ ਦਿੱਤੀ ਹੈ। ਲੋਟਸ ਫਿਊਨਰਲ ਹੋਮ ਪੰਜਾਬੀ ਫਿਊਨਰਲ ਡਾਇਰੈਕਟਰ ਵੱਲੋਂ ਚਲਾਇਆ ਜਾਂਦਾ ਪੰਜਾਬੀਆਂ ਦਾ ਆਪਣਾ ਫਿਊਨਰਲ ਹੋਮ, ਜਿੱਥੇ ਵਿਊਇੰਗ ਤੇ ਕ੍ਰਿਮੇਸ਼ਨ ਦੋਨੋਂ ਇੱਕੋ ਥਾਂ ਹੋ ਸਕਦੇ ਨੇ। ਮੈਂ ਆਪਣੇ ਬੱਚਿਆਂ ਨੂੰ ਆਪਣੇ ਜਾਣ ਤੋਂ ਬਾਅਦ ਵੀ ਦੁਖੀ ਨਹੀਂ ਕਰਨਾ ਚਾਹੁੰਦਾ। ਕੀ ਤੁਸੀਂ ਕਦੇ ਆਪਣੇ ਬੱਚਿਆਂ ਨਾਲ ਆਪਣੀ ਮੌਤ ਬਾਰੇ ਗੱਲ ਕੀਤੀ ਹੈ? ਮੈਂ ਵੀ ਨਹੀਂ ਕੀਤੀ। ਜੇ ਅਸੀਂ ਉਹਨਾਂ ਨੂੰ ਅੱਜ ਦੁਖੀ ਨਹੀਂ ਵੇਖਣਾ ਚਾਹੁੰਦੇ ਤਾਂ ਫਿਰ ਆਪਣੀ ਮੌਤ ਤੋਂ ਬਾਅਦ ਕਿਉਂ? ਇਸੇ ਲਈ ਮੈਂ ਆਪਣੇ ਅੰਤਮ ਸੰਸਕਾਰ ਦੀ ਪਲੈਨਿੰਗ ਹੁਣੇ ਕਰ ਦਿੱਤੀ ਹੈ, ਬਲਕਿ ਪੇਮੈਂਟ ਵੀ ਕਰ ਦਿੱਤੀ ਹੈ। ਲੋਟਸ ਫਿਊਨਰਲ ਹੋਮ ਪੰਜਾਬੀ ਫਿਊਨਰਲ ਡਾਇਰੈਕਟਰ ਵੱਲੋਂ ਚਲਾਇਆ ਜਾਂਦਾ ਪੰਜਾਬੀਆਂ ਦਾ ਆਪਣਾ ਫਿਊਨਰਲ ਹੋਮ, ਜਿੱਥੇ ਵਿਊਇੰਗ ਤੇ ਕ੍ਰਿਮੇਸ਼ਨ ਦੋਨੋਂ ਇੱਕੋ ਥਾਂ ਹੋ ਸਕਦੇ ਨੇ। ਮੈਂ ਆਪਣੇ ਬੱਚਿਆਂ ਨੂੰ ਆਪਣੇ ਜਾਣ ਤੋਂ ਬਾਅਦ ਵੀ ਦੁਖੀ ਨਹੀਂ ਕਰਨਾ ਚਾਹੁੰਦਾ। ਕੀ ਤੁਸੀਂ ਕਦੇ ਆਪਣੇ ਬੱਚਿਆਂ ਨਾਲ ਆਪਣੀ ਮੌਤ ਬਾਰੇ ਗੱਲ ਕੀਤੀ ਹੈ? We are moving to Canada with our kids. And our grandkids. I'm moving to Canada to start my new business. I'm immigrating to Canada to be with my husband. I came to Canada for my higher studies and now I'm a permanent resident. Nant & Associate Lawyers is the firm you can trust to help you and your loved ones come to and stay in Canada. Call us at 905-405-0199 or visit www.nant. She's gonna love it. Happy anniversary. कैसा? तुम्हें ये तब्दीली कैसे आई? अपनी जिंदगी में तब्दीली लाए. Easy to cook handy food products. All right, I gotta go. Okay. That Mayor of Mississauga, Bonnie Crombie, will be our special guest today on the show. I have Kamal Khera coming in after that to tell about $25,000 grant from the federal government for the senior clubs. Then Martin Medoris, our regional councillor from Ward 3 and 4, will also come and talk about what's happening in that Sheridan College plazas on Diwali night particularly. We'll talk to him also. But Mayor Crombie was our guest for briefly on election night
But today we are going to talk to her in detail. Mayor, welcome to Radio Parvasi and good morning. Good morning, everyone. Sat Sri Akal to everyone. Thank you very much. I know we didn't have a good connection on election night because there was so much noise. I know. When we spoke, I was in the middle of my election night gathering party. There was media and hundreds and hundreds of people. So we were watching you live, and we were also, telecasting it live on our TV on that day. And first of all, congratulations for your third consecutive victory. And what a victory! What a landslide victory. What do you have to say on that? Oh, thank you very kindly. I'm so honored that the people of Mississauga have put their confidence in me for a third term. In fact, you're right, I even increased my popular support. And so it's an honor and a privilege to serve, and they believe in the vision that myself and my council team have. You know that we have a very strong council. I'm welcoming 4 new members, and they are going to bring some wonderful skill sets. One of them, a couple of them have finance backgrounds, so they'll be great at budget time. And you know, in Mississauga, we have a highly functioning council. We work together as a team to get things done for our residents, and I think the residents really appreciate that. Yeah, Mayor, the turnout was a little less this time, and we understand that Diwali may be one of the reasons, and how we can do better. Any plans for the next time? You know, I made it my mission to get out the vote. Everywhere I went, I talked about the low voter rate in Mississauga and asked people to be sure to get out and vote. It was their civic duty, their democratic right. And our voting rate, had been 1 in 5 people in the 90s, and it went up to 1 in 4 in 2000s, and later 2000s peaked at 1 in 3. 1 in 3 people, somewhere between 34% in 2010 and 36% in 2014, but then back down in 2018. And we saw only 22% of Mississaugas voted on election night. Yes, I think Diwali was a factor, for sure, absolutely. But then again, we know people vote when they're unhappy. They vote out of office, right? So maybe they were satisfied with the vision and the direction of City Hall, and I don't know. Maybe they felt they were in good hands. I'm not sure, but it's something to understand and make it a mission to better inform people, better educate people that it is their duty to come out on election night and support the vision for the team, for each of their representatives and their mayor. What we do is build cities, build communities. We're closest to the people. We have most impact on their daily lives. So yes, of course, we want you to come out on election night and give us the approval that you agree with the direction the city is going. Yeah, it is said that when people are not looking for a bigger change, so they don't participate in the elections with much enthusiasm, but still we saw in Toronto, the turnout was less than 30%. Even Brampton, which was talk of the town during these municipal elections, voting in Brampton was also less than last time, only 24%. So I think all of you municipal leaders should get together and how we can encourage people to participate more and more, because I believe more than federal and provincial, municipal elections are way more important for us. Absolutely. Now, let's be honest, there isn't the hype because there aren't the advertisements on TV like the federal and the provincial races, where he talked about in all the media. There are debates with the leaders of each of the political parties. So there's much more hype, and it's on TV. Everyone's talking about it and writing about it. But that's not the case in the municipal election. There were people I met on election morning. I was having breakfast at the Sun's Grill, and I said, please remember it's election, go out and vote. And they said, oh, thanks for reminding me. Is that today? Can you believe it? People didn't realize that it was election day. Yeah, anyway, so let's come to another very important point on election night. We saw whatever happened at Westwood Mall
this plaza. I mean, it was shameful. It was so concerning, disturbing, disgusting, whatever words we can use for that. Now this is an international news at this moment. We talked to Councillor Carolyn Parrish yesterday. She gave us quite in-depth information about that. Whatever is happening, what measures she's going to take as a councillor. But being mayor of the city, what do you have to say? Yes, it's a very unfortunate incident. It's very disappointing that people reacted this way. From what I understand, there were about a dozen spontaneous gatherings on Diwali like that. Most of them were in Brampton. I think a child was injured in Brampton as well, which is very unfortunate. What I can say is that the mall needed to have taken a greater responsibility. I've spoken to the chief a number of times about it, spoken to the mall ownership, as has Councillor Parrish. Councillor Parrish and I have been communicating back and forth since it happened. I've spoken to our City Hall security on what more can be done. The reality is it's very difficult to monitor fireworks. However, the Hello Fresh at the mall should not have been selling. They should not have the permit to sell fireworks, and certainly not after hours. From the chief's perspective, this was a spontaneous gathering of people that later evolved into something that was a little more politically charged. And as we recognized, there were flags, and as Councillor Parrish has wisely pointed out, fireworks and flags were being offered for sale at the grocery store, which was very unfortunate. So I know that there's a discussion about whether the grocery store should have the ability to sell fireworks. Now, the mall should not have permitted the firing of fireworks, the execution of fireworks on the mall lot, but I don't think they had enough security in place. Certainly we did have 30 uniformed officers that responded very quickly because they were called, but it was difficult to disperse a crowd that large that were shooting fireworks at each other. I mean, this is completely irresponsible behavior and very dangerous. I'm not sure what these people were thinking. Thank goodness no one was seriously hurt. I believe one person was injured, but not seriously. But this cannot happen again. Of course, we don't mind demonstrations, but they have to be peaceful. And and we certainly don't condone late night fireworks on public property. There's no permit, and certainly this dangerous behavior of shooting them at each other. This is wrong in every respect. So, you know what I'm thinking. I'm not planning to ban fireworks. I think people can use them and do use them responsibly in private property. That's fine. But maybe it's time that, as Councillor Parrish loves to organize fireworks events for Canada Day, maybe we have public firework displays also for Diwali and maybe even the Lunar New Year, the Chinese New Year, because I think our populations like to celebrate bigger holidays with fireworks. So maybe it's time that we look at public displays that are secure and controlled for holidays like Diwali and the Lunar New Year. So that I think that's the solution. But according to the chief, this was a spontaneous gathering of people, not an organized event by any means. It did end peacefully, with no one seriously injured, but nonetheless, it should not have happened, and the behavior was extremely dangerous. Yeah. Okay, Mayor, first of all, thank you so much for putting this idea of having a collective fireworks during these special occasions. This plaza has already been used many a times, Westwood Mall Plaza, and I think you should have special kind of police patrolling or monitoring so that such kind of incident never occur again. No, I agree. There is a community police station in Westwood Mall which responded, and I know Councillor Parrish would like to see a full division in Malton because, let's be honest, Malton is a little more isolated from the rest of Mississauga, a little bit further north. It's north of the airport. So these are some solutions, and I think the problem could be solved
if we did have, as you call them, collective public firework displays for these high holidays like Diwali and Lunar New Year. I think that's a good, but anytime you have a gathering of so many people and it becomes politically charged, it's good to bring in the police to calm things down. The good news is that no one was injured, and it ended in a very peaceful resolution. Okay, thank you, Mayor. And before you go, only thing I would like to share with you is that Mayor Hazel McCallion, what kind of progress or growth or development we saw during her tenure of 36 years. So Mississauga is one of the best cities, no doubt about that, in our country. So you have taken over from there. This is your third term now. So any plans for this third term, special plan or priorities for this third term? Yes, thank you. We need to bring more affordable housing into Mississauga. I continue to attract investment. So we had, even during COVID lockdowns, 2,000 new businesses. And 13,500 jobs were created. So no question that we're a net importer of jobs, and there are over 500,000 jobs in Mississauga. But I want people to live here, not just work here and invest here. It's a great community, great city with wonderful quality of life. So we have to build more housing, and we have to make it affordable for everyone, particularly in the middle class. And I know Councillor Parrish and I are in sync on that agenda, that we want to bring more affordable housing to Mississauga so the middle class can afford to live here and continue to live here. And then, of course, continue to build public transportation when we build in new developments, such as on the waterfront, in the downtown, and in the many infill projects that we have. So those are some of my priorities. Greater affordability for people. People are really suffering right now. They're hurting. Inflation is higher than it's been in 40 years. We see increased use in the food bank because they can't afford to pay rent and buy food for their families. And this is very serious. All levels of government have responsibility here to bring more affordability for their residents. So this is something we're going to look at: housing, transportation, new developments, and continuing to attract investment to continue to bring jobs to people in our great city. Okay, you had represented Malton as a councillor also, and Councillor Parrish is also taking special care of Malton. So I would also urge you to take special care of this area. I know you love Malton, but any special plans for Malton will be welcomed. Yes, absolutely, and we always focus on Malton. I have a very soft spot. I started my career in Malton. The residents know I love them dearly. I consider myself the mayor from Malton. Yeah. And Councillor Parrish Yeah. is doing an outstanding job for the residents. She's, of course, got the youth hub planned and so many plans for the residents there. So I'm very pleased because she does such a great job serving the residents there. And we're a great team together, she and I. Okay, Mayor, thank you so much and all the best. Thank you so much. Thanks all a lot. Bye-bye. ਇਹ ਸਨ ਮੇਅਰ ਬੌਨੀ ਕਰੋਂਬੀ, ਜਿਹੜੇ ਕਹਿ ਰਹੇ ਆ ਕਿ ਬਜਾਏ ਇਹਦੇ ਕਿ ਹਰ ਜਗ੍ਹਾ ਦੇ ਉੱਤੇ ਫਾਇਰਵਰਕਸ ਕੀਤਾ ਜਾਵੇ, ਕਿਉਂ ਨਾ ਹੋਵੇ ਇੱਕ ਥਾਂ ਦੇ ਉੱਤੇ ਕਲੈਕਟਿਵਲੀ ਅਸੀਂ ਰਲ ਕੇ ਫਾਇਰਵਰਕਸ ਕਰੀਏ, ਚਾਹੇ ਉਹ ਦੀਵਾਲੀ ਹੋਵੇ, ਚਾਹੇ ਉਹ ਲੂਨਰ ਈਅਰ ਹੋਵੇ, ਚਾਈਨੀਜ਼ ਦਾ ਨਵਾਂ ਸਾਲ ਹੋਵੇ, ਚਾਹੇ ਉਹ ਵਿਕਟੋਰੀਆ ਡੇ ਹੋਵੇ, ਤੇ ਚਾਹੇ ਫਿਰ ਉਹ ਕੈਨੇਡਾ ਡੇ ਹੋਵੇ। ਇੱਕ ਚੰਗਾ ਆਈਡੀਆ ਹੈ, ਜੇ ਤੁਸੀਂ ਇਸਨੂੰ ਸਪੋਰਟ ਕਰਦੇ ਹੋ ਤੇ ਅਸੀਂ ਬੜੀ ਜਲਦੀ ਆਪਣੀ ਕੈਨੇਡੀਅਨ ਪ੍ਰਵਾਸੀ ਜਿਹੜੀ ਸਾਡੀ ਵੈਬਸਾਈਟ ਹੈ ਉਹਦੇ ਉੱਤੇ ਇੱਕ ਇਸ ਤਰ੍ਹਾਂ ਦਾ ਇੱਕ ਪਟੀਸ਼ਨ ਸ਼ੁਰੂ ਕਰਨ ਲੱਗੇ ਆ, ਇੱਕ ਉਹਦੇ ਤੇ ਪੋਲ ਸ਼ੁਰੂ ਕਰਨ ਲੱਗੇ ਆ ਕਿ ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ, ਤੇ ਜੇ ਤੁਸੀਂ ਪਾਰਟਿਸਿਪੇਟ ਕਰਨਾ ਚਾਹੋ ਤੁਹਾਡਾ ਵੈਲਕਮ ਕਰਾਂਗੇ ਤੇ ਬੜੀ ਜਲਦੀ ਤੁਹਾਨੂੰ ਅਸੀਂ ਇਹਦੇ ਬਾਰੇ ਹੋਰ ਇਨਫੋਰਮੇਸ਼ਨ ਵੀ ਦੇਵਾਂਗੇ, ਤਾਂ ਕਿ ਜੋ ਤੁਹਾਡੇ ਵਿਚਾਰ ਹੈ, ਤੁਹਾਡੀ ਆਵਾਜ਼ ਹੈ, ਉਹ ਅਥਾਰਟੀਜ਼ ਤੱਕ ਪਹੁੰਚ ਸਕੇ। ਜੁੜੇ ਹੋਏ ਹੋ ਰੇਡੀਓ ਪ੍ਰੋਗਰਾਮ ਪ੍ਰਵਾਸੀ ਦੇ ਨਾਲ। घर में सबकी हेल्थी लाइफ के लिए ग्रीनिश नेचुरल हेल्थ, ग्रैंडपा, हस्बैंड, किड्स और वाइफ के लिए ग्रीनिश नेचुरल हेल्थ। एक टैब दे इन्हें दिन भर की एनर्जी और पूरा दिन रखे इनको एक्टिव नेचुरली। एक डोज से बेहतर इम्यूनिटी, एक डोज से सब फिट रहे all day long naturally. Greenish natural health, healthy living for the whole
मजीद मालूमात के लिए विजिट करें अपनी करीबी फार्मेसी या हमारी वेबसाइट www.greenish.com। घर में सबकी हेल्थी लाइफ के लिए ग्रीनिश नेचुरल हेल्थ, ग्रैंडपा हस्बैंड किड्स और वाइफ के लिए ग्रीनिश नेचुरल हेल्थ। एक टैब दे इन्हें दिन भर की एनर्जी और पूरा दिन 3 और 4 वार्ड ਦੇ ਨਿਊਲੀ ਇਲੈਕਟਡ ਔਰ ਮੈਂ ਕਹਾਂਗਾ ਰੀ ਇਲੈਕਟਡ ਰੀਜਨਲ ਕਾਉਂਸਲਰ ਵੀ ਸਾਡੇ ਨਾਲ ਲਾਈਨ ਤੇ ਆ ਰਹੇ ਨੇ ਬੜੀ ਜਲਦੀ। ਲੇਕਿਨ ਪਹਿਲਾਂ ਕਮਲ ਹੋਰੀ ਇੱਕ ਬੜੀ ਖਾਸ ਬੜੀ ਇੰਪੋਰਟੈਂਟ ਅਨਾਉਂਸਮੈਂਟ ਲੈ ਕੇ ਆਏ ਨੇ ਸਾਡੇ ਸੀਨੀਅਰਸ ਵਾਸਤੇ ਖਾਸ ਤੌਰ ਦੇ ਉੱਤੇ। ਔਰ ਆਪਾਂ ਸਾਰੇ ਜਾਣਦੇ ਹਾਂ ਸਾਡੇ ਇੱਥੋਂ ਦੇ ਕੈਨੇਡਾ ਦੇ ਮਿਨਿਸਟਰ ਆਫ ਸੀਨੀਅਰਸ ਨੇ, ਤੇ ਆਓ ਸਵਾਗਤ ਕਰੀਏ। ਕਮਲ ਸਵਾਗਤ ਕਰਦੇ ਹਾਂ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਰਜਿੰਦਰ ਵੀਰ ਜੀ ਤੇ ਸਾਰਿਆਂ ਨੂੰ, ਤੁਹਾਨੂੰ ਤੇ ਪ੍ਰਵਾਸੀ ਦੇ ਸੁਣਦੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਔਰ ਦੀਵਾਲੀ ਤੇ ਬੰਦੀ ਛੋੜ ਦਿਵਸ ਦੀਆਂ ਤੁਹਾਨੂੰ ਥੋੜੀਆਂ ਲੇਟ ਹੀ ਸਹੀ ਪਰ ਮੁਬਾਰਕਾਂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ, ਸਾਰੀ ਟੀਮ ਨੂੰ। ਥੈਂਕ ਯੂ ਜੀ। ਤੇ ਮੈਂ ਤੁਹਾਨੂੰ ਤੇ ਸਾਰੇ ਹੀ ਆਪਣੇ ਦਰਸ਼ਕਾਂ ਨੂੰ, ਆਪਣੀ ਕਮਿਊਨਿਟੀ ਨੂੰ ਦੀਵਾਲੀ ਅਤੇ ਬੰਦੀ ਛੋੜ ਦਿਵਸ ਦੀਆਂ ਮੇਰੇ ਵੱਲੋਂ ਵੀ ਲੱਖ ਲੱਖ ਵਧਾਈਆਂ ਜੀ। ਔਰ ਆਲਰੇਡੀ ਅਸੀਂ ਅਖਬਾਰ ਦੇ ਵਿੱਚ ਕਮਲ ਹੋਰਾਂ ਵੱਲੋਂ ਤੁਹਾਨੂੰ ਜਿਹੜੀਆਂ ਵਧਾਈਆਂ ਭੇਜੀਆਂ ਗਈਆਂ ਉਹ ਤੁਸੀਂ ਸਾਡੇ ਤੱਕ ਪਹੁੰਚ ਗਈਆਂ ਹੋਣਗੀਆਂ। ਕਮਲ, ਅਸੀਂ ਵੀ ਬੜੇ ਐਕਸਾਈਟਡ ਹਾਂ ਇਸ ਅਨਾਉਂਸਮੈਂਟ ਵਾਸਤੇ, ਔਰ ਮੈਂ ਆਲਰੇਡੀ ਅਨਾਉਂਸ ਕਰ ਦਿੱਤਾ ਸੀ 2-3 ਵਾਰੀ ਕਿ ਤੁਸੀਂ ਅੱਜ ਬਹੁਤ ਵੱਡੀ ਅਨਾਉਂਸਮੈਂਟ ਲੈ ਕੇ ਆ ਰਹੇ ਹੋ। $25,000 ਦੀ ਕੋਈ ਗ੍ਰਾਂਟ ਹੈ ਸੀਨੀਅਰਸ ਕਲੱਬ ਵਾਸਤੇ। ਬੈਟਰ ਤੁਸੀਂ ਆਪ ਹੀ ਦਿਓ ਜਾਣਕਾਰੀ। ਜੀ ਬਿਲਕੁਲ ਜੀ। ਜਿਵੇਂ ਤੁਸੀਂ ਜਾਣਦੇ ਹੈਗੇ ਹੋ ਕਿ ਜਿਹੜੀ ਕਿ ਆਪਣੀ ਸਿਹਤ ਹੈਗੀ ਆ, ਵੈਲਬੀਇੰਗ ਤੇ ਅਤੇ ਕੁਆਲਿਟੀ ਆਫ ਲਾਈਫ ਦੀ ਸੀਨੀਅਰਸ ਦੀ ਇੰਪਰੂਵਮੈਂਟ ਕਰ ਲਈ ਸਾਡੀ ਸਰਕਾਰ ਦੀ ਹਮੇਸ਼ਾ ਹੀ, ਪਾਰਟਿਕੂਲਰਲੀ ਬਜ਼ੁਰਗਾਂ ਲਈ ਹਮੇਸ਼ਾ ਹੀ ਪ੍ਰਾਇੋਰਟੀ ਰਹੀ ਹੈਗੀ ਆ। ਇਸੇ ਕਰਕੇ ਜਿਹੜੀ ਆਹ ਗ੍ਰਾਂਟ ਹੈਗੀ ਆ, ਨਿਊ ਹੋਰਾਈਜ਼ਨਸ ਫॉर ਸੀਨੀਅਰਸ ਗ੍ਰਾਂਟ ਹੈਗੀ ਆ, ਜਿਹੜੀ ਕਿ ਹਰੇਕ ਸਾਲ ਅਸੀਂ ਲੈ ਕੇ ਆਉਣੇ ਹੈਗੇ ਹੋ। ਅਸੀਂ ਇਹ ਲਾਂਚ ਆਲਰੇਡੀ ਕਰ ਚੁੱਕੇ ਹੈਗੇ ਆ ਤੇ ਮੈਂ ਆਸ ਕਰਦੀ ਹੈਗੀ ਆ ਜਿੰਨੀਆਂ ਆਪਣੀਆਂ ਸੀਨੀਅਰ ਸਰਵਿੰਗ ਆਰਗੇਨਾਈਜੇਸ਼ਨਸ ਨੇ ਜਿਹੜੀਆਂ ਕਿ ਸੀਨੀਅਰਸ ਲਈ ਕੰਮ ਕਰਦੀਆਂ ਹੈਗੇ ਆ, ਸੀਨੀਅਰਸ ਲੈਡ ਆਰਗੇਨਾਈਜੇਸ਼ਨ ਵੀ ਹੋ ਸਕਦੀਆਂ ਨੇ, ਮੈਂ ਉਹਨਾਂ ਨੂੰ ਅਪੀਲ ਕਰਦੀ ਕਿ ਤੁਸੀਂ ਇਹ ਫੰਡਿੰਗ ਨੂੰ ਜ਼ਰੂਰ ਅਪਲਾਈ ਕਰਿਓ। ਯੂ ਨੋ ਇਟ ਰੀਅਲੀ ਹੈਲਪਸ। ਮੈਂ ਦੇਖਿਆ ਹੈਗਾ ਆ ਸੋਸ਼ਲ ਇਨਕਲੂਜਨ ਦੇ ਲਈ ਇਟ ਰੀਅਲੀ ਇੰਪਰੂਵ ਦ ਕੁਆਲਿਟੀ ਆਫ ਲਾਈਫ ਫॉर ਸੀਨੀਅਰਸ। ਇਹ 25,000 ਤੱਕ ਦੀਆਂ ਗ੍ਰਾਂਟਸ ਹੈਗੀਆਂ ਨੇ ਜਿਹੜੀਆਂ ਕਿ ਮੈਂ ਜਾਣਦੀ ਹਾਂ ਰੀਜਨ ਆਫ ਫੀਲਡ ਦੇ ਅੰਦਰ ਹਮੇਸ਼ਾ ਹੀ ਬਹੁਤ ਇਹ ਜਿਹੇ ਕਮਿਊਨਿਟੀ ਆਰਗੇਨਾਈਜੇਸ਼ਨਸ ਨੇ ਜਿਨ੍ਹਾਂ ਨੂੰ ਇਹ ਮੌਕਾ ਮਿਲਿਆ ਹੈਗਾ ਟੂ ਰਿਸੀਵ ਦਿਸ ਫੰਡਿੰਗ। ਯੂ ਨੋ ਇਨਫੈਕਟ ਮੈਂ ਹੁਣੇ ਇੱਕ ਆਰਗੇਨਾਈਜੇਸ਼ਨ ਨੂੰ ਮਿਲੀ ਸੀਗੀ ਮਿਸਿਸਾਗਾ ਦੇ ਅੰਦਰ ਜਿਨ੍ਹਾਂ ਨੇ ਯੂ ਨੋ ਕੋਵਿਡ ਦੇ ਦੌਰਾਨ ਇਹ ਫੰਡਿੰਗ ਦੌਰਾਨ ਮੇਕ ਸ਼ੋਰ ਕੀਤਾ ਕਿ ਜਿਹੜੇ ਆਪਣੇ ਬਜ਼ੁਰਗ ਹੈਗੇ ਆ they were constantly in touch with them। ਉਹਨਾਂ ਨੇ ਇਹਦੇ ਨਾਲ ਹੀ ਇੱਕ ਐਕਚੁਅਲੀ ਕਿਤਾਬ ਲਿਖੀ ਹੈਗੀ ਆ ਜਿਹਦੇ ਬਾਰੇ ਉਹਨਾਂ ਨੇ ਆਪਣੇ ਪਰਸਨਲ ਐਕਸਪੀਰੀਅੰਸਸ ਸ਼ੇਅਰ ਕੀਤੇ ਹੈਗੇ ਆ ਕੋਵਿਡ ਦੇ ਦੌਰਾਨ। ਐਂਡ ਆਈ ਥਿੰਕ ਇਟ ਜਸਟ ਰੀਅਲੀ ਸ਼ੋਕੇਸ ਕਿ ਆਪਾਂ ਆਪਣੀ ਬਜ਼ੁਰਗਾਂ ਨੂੰ ਆਪਾਂ ਕਿਵੇਂ ਆਪਣੀ ਸਟਰੈਂਥ ਹਮੇਸ਼ਾ ਹੀ ਹੈਗੀ, ਪਰ ਹਾਊ ਵੀ ਕੈਨ ਕੰਟੀਨਿਊ ਟੂ ਫੋਸਟਰ ਦੈਟ ਸਟਰੈਂਥ ਫॉर ਸੀਨੀਅਰਸ। ਸੋ ਜਿੰਨੀ ਆਪਣੀ ਆਰਗੇਨਾਈਜੇਸ਼ਨਸ ਨੇ ਮੈਂ ਉਹਨਾਂ ਨੂੰ ਆਹੀ ਆਸ ਕਰਦੀ ਹੈਗੀ ਆ ਤੁਸੀਂ canada.ca ਤੇ ਜਾ ਕੇ ਤੁਸੀਂ ਲੱਭ ਸਕਦੇ ਹੈਗੇ ਹੋ ਨਿਊ ਹੋਰਾਈਜ਼ਨਸ ਫॉर ਸੀਨੀਅਰ ਫੰਡਿੰਗ। ਇਹ November 1st ਤੱਕ ਇਹਦੀ ਡੈਡਲਾਈਨ ਹੈਗੀ ਆ ਤੇ ਜ਼ਰੂਰ ਇਹਨੂੰ ਅਪਲਾਈ ਕਰਿਓ। ਠੀਕ ਹੈ ਜੀ। ਔਰ ਅੱਜ ਮੇਰੇ ਖਿਆਲ 27 ਤਾਰੀਖ ਹੋ ਗਈ ਹੈ ਤਾਂ ਤੁਹਾਡੇ ਕੋਲ ਦਿਨ ਥੋੜੇ ਹੈ। ਜਿਹੜੇ ਵੀ ਬਜ਼ੁਰਗ ਇਸ ਵੇਲੇ ਪ੍ਰੋਗਰਾਮ ਨੂੰ ਸੁਣ ਰਹੇ ਹੈ, ਘਰਾਂ 'ਚ ਬੈਠੇ ਟੀਵੀ ਤੇ ਵਾਚ ਕਰ ਰਹੇ ਹੈ, ਉਹਨਾਂ ਦੀ ਆਪਣੀਆਂ ਕਲੱਬਸ ਜ਼ਰੂਰ ਹੋਣਗੀਆਂ। ਆਪਣੀਆਂ ਕਲੱਬਸ ਰਾਹੀਂ ਅਪਰੋਚ ਕਰੋ। ਜਿਨ੍ਹਾਂ ਨੇ ਪਹਿਲਾਂ ਲਈ ਹੋਈ ਹੈ ਗ੍ਰਾਂਟ ਉਹਨਾਂ ਨੂੰ ਫਿਰ ਬੇਨਤੀ ਹੈ ਕਿ ਉਹ ਰੀ ਅਪਲਾਈ ਕਰ ਸਕਦੇ ਆ, ਦੁਬਾਰਾ ਤੋਂ ਵੀ ਇਸ ਸਾਲ ਦੀ ਗ੍ਰਾਂਟ ਲਈ ਅਪਲਾਈ ਕਰ ਸਕਦੇ ਆ। ਉਹ ਬੈਟਰ ਪ੍ਰੋਸੀਜਰ ਜਾਣਦੇ ਹੋਣਗੇ। ਪਰ ਜਿਨ੍ਹਾਂ ਨੂੰ ਨਹੀਂ ਕਦੀ ਗ੍ਰਾਂਟ ਮਿਲੀ, ਨਹੀਂ ਲਈ, ਉਹਨਾਂ ਲਈ ਬੜਾ ਸੁਨਹਿਰੀ ਮੌਕਾ। 1 ਨਵੰਬਰ ਡੈਡਲਾਈਨ ਹੈ, ਉਸ ਤੋਂ ਪਹਿਲਾਂ ਤੁਸੀਂ ਅਪਲਾਈ ਕਰਨਾ ਹੈ। ਇੱਕ ਤੁਸੀਂ ਕੋਈ GST ਬਾਰੇ ਵੀ, ਰਿਬੇਟ ਬਾਰੇ ਵੀ ਦੇਣਾ ਸੀ ਜਾਣਕਾਰੀ? ਜੀ ਬਿਲਕੁਲ। ਮੈਂ ਆਹੀ ਕਹਿਣਾ ਚਾਹੂੰਗੀ ਕਿ ਆਪਾਂ ਜਾਣਦੇ ਹੈਗੇ ਆ ਜਿਹੜੀ ਕਿ ਅਫੋਰਡੇਬਿਲਿਟੀ ਚੈਲੰਜਸ ਆਪਾਂ ਹੁਣ ਦੇਖ ਰਹੇ ਹੈਗੇ ਆ, ਜਿਹੜੀ ਗਲੋਬਲ ਇਨਫਲੇਸ਼ਨ ਹੈਗੀ ਆ, ਇਹਦੇ ਨਾਲ ਸਾਰੇ ਹੀ ਆਪਣੇ ਕੈਨੇਡੀਅਨਸ ਆਰ ਰੀਅਲੀ ਫੀਲਿੰਗ ਯੂ ਨੋ ਦ ਪਿੰਚ ਆਫ you know the cost of living, ਜਿਹੜੇ ਕਿ ਆਪਾਂ ਦੇਖਿਆ you know bills expensive ਹੋ ਰਹੇ ਹੈਗੇ ਆ, food prices ਅੱਗੇ ਵਧ ਰਹੀਆਂ ਹੈਗੀਆਂ ਨੇ। ਇਹਦੇ ਕਰਕੇ ਜਦ ਅਸੀਂ ਹੁਣ ਪਾਰਲੀਮੈਂਟ ਸੈਸ਼ਨ ਸਟਾਰਟ ਕੀਤਾ ਇਹ ਫਾਲ ਦਾ, ਸਾਡੀ ਸਰਕਾਰ ਲੈ ਕੇ ਆਈ ਹੈਗੀ ਆ ਅਫੋਰਡੇਬਿਲਿਟੀ ਬਿੱਲ। ਇਹਦੇ ਨਾਲ ਵੀ 3 ਚੀਜ਼ਾਂ ਅਸੀਂ ਇੰਟਰੋਡਿਊਸ ਕੀਤੀਆਂ ਹੈਗੀਆਂ ਨੇ। ਪਹਿਲੀ ਹੈਗੀ ਆ ਜਿਹੜੀ ਕਿ ਅਸੀਂ ਟੈਂਪਰੇਰੀ ਡਬਲ ਕਰ ਰਹੇ ਹੈਗੇ ਆ GST ਰਿਬੇਟ, ਜਿਹੜੀ ਕਿ ਆਪਣੇ for an average family ਜਿਹੜੀ ਹੈਗੀ ਆ with 2 kids ਉਹਨਾਂ ਨੂੰ $467 ਐਕਸਟਰਾ ਮਿਲੂਗਾ। ਜਿਹੜੇ ਆਪਣੇ ਬਜ਼ੁਰਗ ਹੈਗੇ ਆ ਉਹਨਾਂ ਨੂੰ close to $225 more ਆਉਣਗੇ। ਇਹ ਤੁਹਾਡੀ ਡਾਇਰੈਕਟ ਡਿਪੋਜ਼ਿਟ ਤੋਂ ਜਾਣਗੇ ਵੀਰ ਜੀ। Temporarily for 6 months we know how hard it is, so we're actually moving forward
to make sure कि अपने Canadians to make sure that we continue to make their life affordable. ਇਹਦੇ ਨਾਲ ਹੀ ਜਿਹੜੀ ਕਿ ਤੁਸੀਂ ਜਾਣਦੇ ਹੋਗੇ ਇਹ actually bill ਹੁਣੇ ਇਹਨੂੰ royal assent ਮਿਲ ਗਈ ਹੈਗੀ ਆ and it just passed, so November ਤੱਕ start ਹੋਣਗੇ ਇਹ rebates for of course Canadians that really need this. ਇਹਦੇ ਨਾਲ ਹੀ ਅਸੀਂ launch ਕੀਤਾ ਹੈਗਾ ਆ over $1,300 for 2 years so that अपना जो कि Canada dental benefit हैगा या जेरे बच्चों तो start होगा for dental insurance ਆਪਾਂ ਜਾਣਦੇ ਹੈਗੇ ਕਿੰਨਾ ਜ਼ਰੂਰੀ ਹੈਗਾ या dental care for kids, and then we're going to move that for seniors and for all Canadians that need it क्योंकि ਆਪਾਂ ਪਤਾ ਕਿੰਨੇ expensive ਹੁੰਦੇ ਆਪਣੇ ਦੰਦ ਠੀਕ ਕਰਾਉਣ ਨੂੰ ਆਪਣੇ ਦੰਦ ਦੇ dental hygiene is so important ਤੇ ਇਹਦੇ ਨਾਲ ਹੀ ਨਾਲ ਅਸੀਂ ਇੱਕ one time payment ਲੈ ਕੇ ਆ ਰਹੇ ਹੈਗੇ ਆ ਜਿਹੜਾ ਕਿ ਅਸੀਂ ਡਬਲ ਕਰ ਰਹੇ ਹੈਗੇ ਆ Canada housing benefit ਇਹ $500 ਮਿਲੂਗਾ for close to 2 million Canadian renters ਜਿਨ੍ਹਾਂ ਨੂੰ ਹੁਣ hard time ਹੋ ਰਿਹਾ ਹੈਗਾ with the cost of housing ਆਪਾਂ ਜਾਣਦੇ ਹੈਗੇ ਆ it is extremely challenging time right now but our government has a plan ਤੇ you know ਜਿੱਥੇ ਅਸੀਂ ਇਹ ਨਾ ਕੁਝ ਲੈ ਕੇ ਆ ਰਹੇ ਹੈਗੇ ਆ ਮੈਂ ਕਹਿਣਾ ਚਾਹੂੰਗੀ ਇਹ ਕਾਫੀ ਅਨਫੋਰਚੂਨੇਟ ਹੈਗਾ ਕਿਉਂਕਿ ਆਪੋਜੀਸ਼ਨਸ ਇਹ ਦੋਨੋਂ ਡੈਂਟਲ ਅਤੇ ਰੈਂਟਲ ਸਪੋਰਟ ਨੂੰ ਬਲੌਕ ਕਰ ਰਹੀ ਹੈਗੀ ਆ ਐਂਡ ਵੀ ਆਰ ਗੋਇੰ ਟੂ ਕੰਟੀਨਿਊ ਟੂ ਮੇਕ ਸ਼ੋਰ ਵੀ ਪਾਸ ਥਰੂ ਦਿਸ ਐਂਡ ਗੈਟ ਇਟ ਟੂ ਕੈਨੇਡੀਅਨਸ ਔਰ ਮੈਂ ਇੱਕ ਵਾਰੀ ਫਿਰ ਰਿਪੀਟ ਕਰਦਾ ਜੋ ਕਮਲ ਹੋਰਾਂ ਨੇ ਕਿਹਾ ਕੋਈ $467 ਦੋ ਬੱਚਿਆਂ ਵਾਲੇ ਪਰਿਵਾਰ ਨੂੰ ਸਿੱਧੇ ਅਕਾਊਂਟ 'ਚ ਆ ਜਾਣਗੇ ਬਜ਼ੁਰਗਾਂ ਨੂੰ $225 ਉਹਨਾਂ ਦੇ ਅਕਾਊਂਟ 'ਚ ਆ ਜਾਣਗੇ $1,300 ਦਾ ਡੈਂਟਲ ਕੇਅਰ ਪਲਾਨ ਬੱਚਿਆਂ ਵਾਸਤੇ ਹੈ ਔਰ ਇਸ ਤਰ੍ਹਾਂ ਹੀ ਜਿਹੜੇ $500 ਦਾ ਜਿਹੜਾ ਰੈਂਟ ਦੇ ਉੱਤੇ ਲੋਕ ਰਹਿ ਰਹੇ ਆ ਉਹਨਾਂ ਵਾਸਤੇ ਇਹ ਰਿਲੀਫ ਹੈ ਸਰਕਾਰ ਵੱਲੋਂ ਸੋ ਜਿਹੜੇ ਇਹ ਨਵੰਬਰ 'ਚ ਪੈਸੇ ਆਣੇ ਸ਼ੁਰੂ ਹੋਣਗੇ ਆਪਣੇ ਅਕਾਊਂਟਸ ਨੂੰ ਤੁਸੀਂ ਬੈਂਕ ਅਕਾਊਂਟ ਨੂੰ ਚੈੱਕ ਕਰਦੇ ਰਹਿਣਾ ਕਿਉਂਕਿ ਉਹਨਾਂ 'ਚ ਡਾਇਰੈਕਟ ਡਿਪੋਜ਼ਿਟ ਇਹ ਹੋਏਗਾ ਅਸੀਂ ਇੱਕ ਦੋ ਵਾਰੀ ਫਿਰ ਦੁਬਾਰਾ ਤੋਂ ਵੀ ਤੁਹਾਨੂੰ ਇਹਦੀ ਅਪਡੇਟ ਦੇ ਦਿਆਂਗੇ ਕਮਲ ਮੈਨੂੰ ਪਤਾ ਤੁਹਾਡੀ ਅਗਲੀ ਮੀਟਿੰਗ ਸਟਾਰਟ ਹੋਣ ਵਾਲੀ ਹੈ ਬੜੀ ਜਲਦੀ ਪਰ ਮੈਂ ਇੱਕ ਹੋਰ ਬੜਾ ਅਹਿਮ ਵਿਸ਼ਾ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ ਔਰ ਤੁਹਾਡੇ ਧਿਆਨ 'ਚ ਹੋਏਗਾ ਹੀ ਡੈਫੀਨੇਟਲੀ ਕਿਉਂਕਿ ਤੁਸੀਂ ਵੀ ਬਰੈਂਪਟਨ ਦੇ ਵਾਸੀ ਹੋ ਕਿ ਜੋ ਕੁਝ ਵੀ ਇਹ ਹੋਇਆ ਦੀਵਾਲੀ ਦੀ ਰਾਤ ਨੂੰ ਦੀਵਾਲੀ ਅਸੀਂ ਮਨਾਈ ਬੜੀ ਖੁਸ਼ੀਆਂ ਦੇ ਨਾਲ ਪਰ ਚੰਦ ਲੋਕਾਂ ਨੇ ਜਿਹੜਾ ਇੰਨਾ ਗਾਰਬੇਜ ਫੈਲਾ ਦਿੱਤਾ ਕਾਨੂੰਨ ਦੀਆਂ ਧੱਜੀਆਂ ਉਡਾ ਕੇ ਬਾਈ ਲਾਜ਼ ਨੂੰ ਸਭ ਨੂੰ ਛਿੱਕੇ ਟੰਗ ਕੇ ਜੋ ਪਲਾਜ਼ਿਆਂ ਦੇ ਵਿੱਚ ਜੋ ਕੁਝ ਵੀ ਉਸ ਦਿਨ ਦੀ ਅਸੀਂ ਇਹ ਦੇਖਿਆ ਉਹ ਇੰਨਾ ਸ਼ਰਮਨਾਕ ਹੈ ਕਿ ਉਹਦੇ ਵਾਸਤੇ ਸ਼ਬਦ ਨਹੀਂ ਸਾਡੇ ਕੋਲ तो बड़े लोग अपनी कम्यूनिटी च बहुत आउटरेज है कम्यूनिटी बहुत कम्यूनिटी नाराज है मैनू हंड्रड्स ऑफ मैसेजेस आए हैं हंड्रड्स ऑफ मैसेज मैं तुहानूं दस नहीं सकता कि लोग किन्ने के नाराज ने तो मेरा ख्याल है तुसी जिथे एक मैंबर पार्लीमेंट हो मिनिस्टर भी हो कैबिनेट दे विच हो तो इनू बहुत सीरीयसली लवो और फैडरल लैवल ते प्रोविंशियल लैवल ते म्यूनिसिपल लैवल ते तुसी सारे लोग बैठ के इहदे बारे जरूर सोचो वरना जो ब्रैम्पटन दा हाल हुंदा जा रहा है सिचुएशन बहुत ही ज़्यादा भयानक स्थिति वाले पासे नूं जा रही है जी दोस्तों जी आप पहला तो जिम्मे आप इन्हें खुशियां नाल दिवाली ते बंदी छोड़ दिवस मनाया हैगा या यू नो आई डेफिनेटली एग्री विद यू जेड़ा कि आप इत्थे वेस्टर्न मॉल इंसिडेंट आप देखा हैगा इट इज वेरी अनफॉर्चुनेट तो मैं चाहनी है कि पहले तो पीओ पुलिस जेड़ी कि उत्थे सीगी यू नो आई नो दे रिएक्टेड बट आई थिंक इट्स ऑल ऑफ अस I think every single ਆਪਾਂ ਸਾਰਿਆਂ ਦੀ ਇਹ ਰਿਸਪੌਂਸਿਬਿਲਿਟੀ ਬਣਦੀ ਹੈਗੀ ਆ ਜਿੱਥੇ ਆਪਾਂ ਰਹਿੰਦੇ ਹੈਗੇ ਆ ਜਿੱਥੇ ਆਪਣਾ ਕੈਨੇਡਾ ਇੰਨਾ ਕੁਝ ਸਾਨੂੰ ਦੇ ਰਿਹਾ ਹੈਗਾ ਆ we need to make sure we treat it like our own home and I think ਜਿਵੇਂ ਤੁਸੀਂ exactly ਜਿਵੇਂ ਤੁਸੀਂ ਆਪਣੀ ਗੱਲਾਂ 'ਚ ਆਇਆ this is something that I know we're working extremely closely with provincial and municipal governments to make sure ਕਿ ਆਪਾਂ continue to support ਜਿਨ੍ਹਾਂ ਨੂੰ support ਚਾਹੀਦੀ ਹੈਗੀ ਉਹਨਾਂ ਨੂੰ ਮਿਲਣਾ ਹੈਗਾ ਆ but there are laws and there are you know bylaws that are in place that I think we really need to enforce to make sure कि अपनी community हमेशा ही safe I think safety of Canadians सब तो बड़ी priority हैगी साडे सारिਆਂ ਲਈ and we need to make sure that we continue to defend that बिल्कुल ठीक है और ਜਿਹੜੇ ਬੱਚੇ ਇੱਥੇ ਪੜਨ ਲਈ ਆਏ ਆ ਸਭ ਦਾ ਵੈਲਕਮ ਹੈ ਅਸੀਂ ਇਵਨ ਪ੍ਰਵਾਸੀ ਚ ਬੜੇ ਬੱਚੇ ਜੌਬ ਇੱਥੇ ਕਰ ਰਹੇ ਸਾਡੇ ਕੋਲ ਇੰਟਰਨੈਸ਼ਨਲ ਸਟੂਡੈਂਟ ਔਰ ਕਮਾਲ ਦਾ ਕੰਮ ਕਰ ਰਹੇ ਆ ਅਸੀਂ ਬੜੇ ਖੁਸ਼ ਹਾਂ ਬੱਚਿਆਂ ਤੋਂ ਪਰ ਚੰਦ ਲੋਕ ਜਿਹੜੇ ਹੁਣ ਜਿਹਨਾਂ ਦੀ ਗਿਣਤੀ ਵਧਣ ਲੱਗ ਪਈ ਹੈ ਪਹਿਲਾਂ ਚੰਦ ਸੀ ਹੁਣ ਇਹ ਸੈਂਕੜੇ 'ਚ ਹਜ਼ਾਰਾਂ 'ਚ ਬਦਲ ਰਹੇ ਹੈ ਤਾਂ ਮੇਰਾ ਖਿਆਲ ਹੈ ਕਿ ਐਸੇ ਅਨਸਰਾਂ ਨੂੰ ਪਨਿਸ਼ ਕੀਤਾ ਜਾਵੇ ਔਰ ਉਹਨਾਂ ਨੂੰ ਜਦੋਂ ਸਬਕ ਮਿਲੇਗਾ ਫਿਰ ਬਾਕੀਆਂ ਨੂੰ ਵੀ ਸਮਝ ਆ ਜਾਏਗੀ ਕਿ ਇਹ ਕਾਨੂੰਨ ਤੁਸੀਂ ਇਸ ਤਰ੍ਹਾਂ ਨਹੀਂ ਤੋੜ ਸਕਦੇ ਇਸ ਮੁਲਕ ਦੇ ਵਿੱਚ ਦੂਜੇ ਲੋਕਾਂ ਨੂੰ ਪਰੇਸ਼ਾਨ ਨਹੀਂ ਕਰ ਸਕਦੇ ਤਾਂ ਇਹ ਬੜਾ ਸੀਰੀਅਸ ਮੈਸੇਜ ਉਹਨਾਂ ਤੱਕ ਜਾਣਾ ਚਾਹੀਦਾ ਹੈ ਐਡਮਿਨਿਸਟ੍ਰੇਸ਼ਨ ਦੇ ਰਾਹੀਂ ਕਮਲ ਥੈਂਕ ਯੂ ਤੁਹਾਡੇ ਨਾਲ ਇਸ ਵਿਸ਼ੇ 'ਤੇ ਅਸੀਂ ਡਿਟੇਲ 'ਚ ਗੱਲ ਕਰਾਂਗੇ ਜਦੋਂ ਤੁਹਾਡੇ ਕੋਲ ਫ੍ਰੀ ਟਾਈਮ ਹੋਏਗਾ ਥੋੜਾ ਜਿਹਾ ਪਲੀਜ਼ ਗੱਲ ਕਰਨਾ ਬਾਕੀ ਥੈਂਕ ਯੂ ਸੋ ਮਚ ਇੰਨੀ ਇੰਪੋਰਟੈਂਟ ਇਨਫੋਰਮੇਸ਼ਨ ਸ਼ੇਅਰ ਕਰਨ ਲਈ
ਥੈਂਕ ਯੂ ਸੋ ਮਚ ਰਜਿੰਦਰ ਵੀਰ ਜੀ, ਤੁਹਾਨੂੰ ਤੇ ਇੱਕ ਵਾਰ ਸਾਰੇ ਹੀ ਪ੍ਰਵਾਸੀ ਦੇਸ਼ ਦੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਐਂਡ ਐਜ਼ ਯੂ ਸੈਡ, ਮੈਂ ਹਮੇਸ਼ਾ ਤੁਹਾਡੇ ਰੇਡੀਓ ਤੇ ਵੀ ਤੇ ਆਪਣੇ ਅਖਬਾਰ ਦੇ ਦੁਆਰਾ ਵੀ ਆਪਾਂ ਨਿਊਜ਼ ਦਿੰਦੇ ਰਹਿੰਦੇ ਹੈਗੇ ਆ। ਐਂਡ ਆਲ ਕੰਟੀਨਿਊ ਟੂ ਬੀ ਔਨ ਯੋਰ ਸ਼ੋ ਟੂ ਟਾਕ ਅਬਾਊਟ ਕਿ ਆਪਾਂ ਕਿੰਨੇ ਆਪਣੇ ਵੱਡੇ ਚਾਵਨ ਜੋ ਹੈਗੇ ਆ, ਓਪਰਚੁਨਿਟੀਜ਼ ਹੈਗੀਆਂ ਜਿਹੜਾ ਆਪਾਂ ਕੰਮ ਕਰ ਰਹੇ ਹੈਗੇ ਆ ਟੂ ਗੈਟ ਯੂ ਕੈਨੇਡੀਅਨ। ਸੋ ਇੱਕ ਵਾਰ ਫਿਰ ਤੁਹਾਡਾ ਬਹੁਤ ਬਹੁਤ ਧੰਨਵਾਦ। ਥੈਂਕ ਯੂ ਕਮਲ, ਥੈਂਕ ਯੂ ਫॉर ਆਲ ਦ ਬੈਸਟ। ਔਰ ਇਹ ਸਨ ਕਮਲ ਖਹਿਰਾ, ਆਪਣੇ ਜਿਹੜੇ ਮਿਸਾਗਾ ਮਾਫ ਕਰਨਾ ਜਿਹੜੇ ਬਰੈਂਪਟਨ ਵੈਸਟ ਤੋਂ ਸਾਡੇ ਨਾ ਸਿਰਫ ਮੈਂਬਰ ਪਾਰਲੀਮੈਂਟ ਨੇ ਬਲਕਿ ਮਿਨਿਸਟਰ ਵੀ ਨੇ ਸੀਨੀਅਰਸ ਦੇ। ਤਾਂ ਜਿਹੜੇ ਸੀਨੀਅਰ ਪ੍ਰੋਗਰਾਮ ਨੂੰ ਸੁਣ ਰਹੇ ਹੋਣਗੇ ਉਹਨਾਂ ਨੇ ਸੁਣ ਲਿਆ ਹੋਏਗਾ ਕਿ $25,000 ਦੀ ਗ੍ਰਾਂਟ ਮਿਲ ਰਹੀ ਹੈ। 1 ਜਨਵਰੀ ਡੈਡਲਾਈਨ ਹੈ, ਮਾਫ ਕਰਨਾ 1 ਨਵੰਬਰ ਡੈਡਲਾਈਨ ਹੈ, ਤੇ ਤੁਸੀਂ ਉਸ ਤੋਂ ਪਹਿਲਾਂ ਅਪਲਾਈ ਕਰਨਾ ਹੈ। ਔਰ ਜੇ ਕੋਈ ਜਾਣਕਾਰੀ ਚਾਹੀਦੀ ਹੈ ਕਮਲ ਖਹਿਰਾ ਦੇ ਹੋਰਾਂ ਦਾ ਆਫਿਸ ਦੀ ਜਾਣਕਾਰੀ ਸਾਡੇ ਅਖਬਾਰ 'ਚ ਹੈ ਇਸ ਵਾਰ ਦੇ 'ਚ, ਉਹਦੇ 'ਚ ਉਹਨਾਂ ਦਾ ਫੋਨ ਨੰਬਰ ਵਗੈਰਾ ਮਿਲ ਜਾਏਗਾ, ਉੱਥੇ ਵੀ ਫੋਨ ਕਰ ਲਓ। Canada.ca ਤੇ ਜਾ ਕੇ ਵੀ ਜਾਣਕਾਰੀ ਲੈ ਲਓ। ਤੇ ਜੇ ਫਿਰ ਵੀ ਜਾਣਕਾਰੀ ਨਹੀਂ ਮਿਲ ਰਹੀ ਮੈਨੂੰ ਦੱਸ ਦਿਓ, ਮੈਂ ਕੱਲ ਦੇ ਪ੍ਰੋਗਰਾਮ ਤੁਹਾਨੂੰ ਸਾਰੀ ਜਾਣਕਾਰੀ ਇਹਦੀ ਦੇ ਦਿਆਂਗਾ। ਔਰ GST ਦਾ ਰਿਫੰਡ ਸਭ ਨੂੰ ਘਰਾਂ 'ਚ ਆਏਗਾ, ਉਹਨਾਂ ਦੇ ਅਕਾਊਂਟ 'ਚ ਆ ਜਾਏਗਾ। ਬੈਂਕ ਅਕਾਊਂਟ ਜਿਹੜੇ ਤੁਹਾਡੇ ਹੈ $460 ਪਰ ਫੈਮਿਲੀ, $467 ਇਹ ਚੈੱਕ ਕਰਦੇ ਰਹਿਣਾ ਆਪਣੇ ਅਕਾਊਂਟ ਨੂੰ, ਉਹਦੇ 'ਚ ਪੈਸੇ ਹੋਣਗੇ। ਬਜ਼ੁਰਗਾਂ ਲਈ $250 ਦਾ ਰਿਫੰਡ ਉਹਨਾਂ ਦੇ ਅਕਾਊਂਟ 'ਚ ਆ ਜਾਏਗਾ। ਲੇਕਿਨ ਇਹ ਜਿਹੜਾ ਫੰਡ ਹੈ, ਜਿਹੜੀ ਪੇਮੈਂਟ ਹੈ, ਇਹ ਨਵੰਬਰ ਤੋਂ ਸ਼ੁਰੂ ਹੋਣੀ ਹੈ, ਇਸ ਕਰਕੇ ਥੋੜਾ ਜਿਹਾ ਵੇਟ ਕਰ ਲਓ। ਜੁੜੇ ਹੋਏ ਹੋ ਤੁਸੀਂ ਰੇਡੀਓ ਪ੍ਰੋਗਰਾਮ ਪ੍ਰਵਾਸੀ ਦੇ ਨਾਲ। ਮੈਂ ਵੀ ਨਹੀਂ। ਜੇ ਅਸੀਂ ਉਹਨਾਂ ਨੂੰ ਅੱਜ ਦੁਖੀ ਨਹੀਂ ਵੇਖਣਾ ਚਾਹੁੰਦੇ ਤਾਂ ਫਿਰ ਆਪਣੀ ਮੌਤ ਤੋਂ ਬਾਅਦ ਕਿਉਂ? ਇਸੇ ਲਈ ਮੈਂ ਆਪਣੇ ਅੰਤਮ ਸੰਸਕਾਰ ਦੀ ਪਲੈਨਿੰਗ ਹੁਣੇ ਕਰ ਦਿੱਤੀ ਹੈ, ਬਲਕਿ ਪੇਮੈਂਟ ਵੀ ਕਰ ਦਿੱਤੀ ਹੈ। ਲੋਟਸ ਫਿਊਨਰਲ ਹੋਮ ਪੰਜਾਬੀ ਫਿਊਨਰਲ ਡਾਇਰੈਕਟਰ ਵੱਲੋਂ ਚਲਾਇਆ ਜਾਂਦਾ ਪੰਜਾਬੀਆਂ ਦਾ ਆਪਣਾ ਫਿਊਨਰਲ ਹੋਮ, ਜਿੱਥੇ ਵਿਊਇੰਗ ਤੇ ਕ੍ਰਿਮੇਸ਼ਨ ਦੋਨੋਂ ਇੱਕੋ ਥਾਂ ਹੋ ਸਕਦੇ ਨੇ। ਮੈਂ ਆਪਣੇ ਬੱਚਿਆਂ ਨੂੰ ਆਪਣੇ ਜਾਣ ਤੋਂ ਬਾਅਦ ਵੀ ਦੁਖੀ नहीं करना चाहता कि तुसी कदे सेलिंग करनी हो, छोटी इन्वेस्टमेंट करनी हो या अपने रहने के लिए घर खरीदना हो, और किसी को बड़ी इन्वेस्टमेंट करनी हो कमर्शियल के बारे में भी, तो भी मुझे कांटेक्ट कर सकते हैं। और नाइग्रा फॉल बहुत ही सुंदर जगह है, मैं सबको इनवाइट करता हूँ, आप वहाँ पर आइए। मेरे बहुत ही अच्छे ताल्लुकात हैं सिटी के साथ में भी और लोकल लोगों के साथ में भी। मुझे कांटेक्ट करें और मेरा नंबर है। We are happy. We are moving to Canada with our kids and our grandkids. I'm moving to Canada to start my new business. I'm immigrating to Canada to be with my husband. I came to Canada for my higher studies and now I'm a permanent resident. Nant and Associate Lawyers. ਪਾਕਿਸਤਾਨ ਤੇ ਜ਼ਿੰਬਾਬਵੇ ਦਾ ਮੈਚ ਚੱਲ ਰਿਹਾ T20 ਵਰਲਡ ਕੱਪ ਦੇ ਵਿੱਚ। ਪਾਕਿਸਤਾਨ ਨੇ 129 ਸਕੋਰ ਬਣਾਏ 8 ਵਿਕਟਾਂ ਦੇ ਨੁਕਸਾਨ ਦੇ ਉੱਤੇ। ਕੋਈ ਬਹੁਤੀ ਵਧੀਆ ਪਰਫਾਰਮੈਂਸ ਪਾਕਿਸਤਾਨ ਦੀ ਨਹੀਂ ਕਹੀ ਜਾ ਸਕਦੀ। ਜ਼ਿੰਬਾਬਵੇ ਦੀ ਕਮਜ਼ੋਰ ਟੀਮ ਹੈ ਤੇ ਪਹਿਲਾਂ ਖੇਡਦਿਆਂ ਹੋਇਆਂ ਪਾਕਿਸਤਾਨ ਨੇ ਸਿਰਫ 129 ਸਕੋਰ ਬਣਾਏ ਆ 8 ਵਿਕਟਾਂ ਦੇ ਨੁਕਸਾਨ ਤੇ 20 ਓਵਰਾਂ 'ਚ। ਹੁਣ ਵਾਰੀ ਜ਼ਿੰਬਾਬਵੇ ਦੀ ਹੈ, ਪਰ ਪਾਕਿਸਤਾਨ ਦੇ ਜਿਹੜਾ ਮੈਚ ਜਿੱਤਣ ਦੇ ਚਾਂਸਸ ਜ਼ਿਆਦਾ ਇਸ ਕਰਕੇ ਨੇ ਕਿਉਂਕਿ ਜ਼ਿੰਬਾਬਵੇ ਦੀ ਜਿਹੜੀ ਬੱਲੇਬਾਜ਼ੀ ਹੈ ਉਹ ਇੰਨੀ ਸਟਰੋਂਗ ਨਹੀਂ ਹੈ। ਪਾਕਿਸਤਾਨ ਦੀ ਗੇਂਦਬਾਜ਼ੀ ਬਹੁਤ ਵਧੀਆ ਹੈ। ਔਰ ਲਓ ਫਿਰ ਨਾਲ ਦੀ ਨਾਲ ਦੱਸ ਦਈਏ ਕਿ ਭਾਰਤ ਨੇ ਅੱਜ ਬੜੇ ਕੰਫਰਟੇਬਲ ਤਰੀਕੇ ਦੇ ਨਾਲ ਨੀਦਰਲੈਂਡ ਨੂੰ, ਹਾਲੈਂਡ ਨੂੰ ਹਰਾ ਕੇ ਤੇ ਦੂਸਰਾ ਮੈਚ ਵੀ ਜਿੱਤ ਲਿਆ ਹੈ। ਤਾਂ ਟੌਪ ਦੇ ਉੱਤੇ ਹੈ ਭਾਰਤ ਆਪਣੇ ਪੂਲ ਦੇ ਵਿੱਚ ਇਸ T20 ਵਰਲਡ ਕੱਪ ਦੇ ਵਿੱਚ। ਤੇ ਲਓ ਪ੍ਰੋਗਰਾਮ ਦੇ ਵਿੱਚ ਹੁਣ ਤੁਹਾਨੂੰ ਇੱਕ ਜਾਣਕਾਰੀ ਸੀ ਵੈਸੇ ਦੇ ਚੁੱਕੇ ਹਾਂ ਪਹਿਲਾਂ ਕਿ ਵੈਸਟ ਇੰਡੀਜ਼ ਦੀ ਟੀਮ ਨੂੰ ਆਇਰਲੈਂਡ ਨੇ ਹਰਾ ਦਿੱਤਾ ਸੀ। ਸਭ ਤੋਂ ਵੱਡਾ ਇਹ ਜਿਹੜਾ ਫੇਰ ਬਦਲ ਹੋਇਆ ਇਸ T20 ਵਰਲਡ ਕੱਪ ਦੇ ਵਿੱਚ। 2 ਵਾਰ ਦਾ T20 ਚੈਂਪੀਅਨ ਵੈਸਟ ਇੰਡੀਜ਼ ਪਹਿਲੇ ਹੀ ਰਾਊਂਡ ਦੇ ਵਿੱਚੋਂ ਬਾਹਰ ਹੋ ਚੁੱਕਾ ਹੈ ਆਲਰੇਡੀ ਇਸ T20 ਵਰਲਡ ਕੱਪ ਦੇ ਵਿੱਚ। ਆਓ ਹੁਣ ਤੁਹਾਨੂੰ ਖਬਰਾਂ ਚੰਡੀਗੜ੍ਹ ਤੋਂ ਸੁਣਾਈਏ, ਲੇਕਿਨ ਨਾਲ ਦੀ ਨਾਲ ਹੀ ਸੁਨੇਹੇ ਸਾਡੇ ਪ੍ਰਾਊਡ ਸਪਾਂਸਰ ਦੇ। ਗੱਲਬਾਤ ਕਰੋ ਕਮਲਜੀਤ ਮੁੱਟੀ ਦੇ ਨਾਲ 6472711735 ਐਨੀ ਟਾਈਮ ਰੈਨੋਵੇਸ਼ਨ ਦੇ। ਕਮਲਜੀਤ ਮੁੱਟੀ ਬਹੁਤ ਹੀ ਮੰਨੇ ਪ੍ਰਮੰਨੇ ਆਪਣੇ ਕਿੱਤੇ ਦੇ ਮਾਹਿਰ, ਚਾਹੇ ਕੰਕਰੀਟ ਦਾ ਕੰਮ ਤੇ ਚਾਹੇ ਬੇਸਮੈਂਟ ਬਣਾਉਣ ਦਾ ਕੰਮ। 6472711735 20 ਈਅਰ ਦੇ ਐਕਸਪੀਰੀਅੰਸ ਨਾਲ ਕਮਲਜੀਤ ਮੁੱਟੀ ਤੇ ਫਿਰ 20 ਸਾਲ ਤੋਂ ਵੱਧ ਐਕਸਪੀਰੀਅੰਸ ਨਾਲ ਕੈਨੇਡੀਅਨ ਟੈਕ ਡੋਰ ਐਂਡ ਵਿੰਡੋ ਵੀ, ਖਿੜਕੀਆਂ ਦਰਵਾਜ਼ਿਆਂ ਦੇ ਮਾਹਿਰ ਤੁਹਾਡੇ ਲਈ ਹਾਜ਼ਰ। ਟੋਰਬਮ ਕਲਾਰਕ ਦੇ ਇਲਾਕੇ 'ਚ ਦਲਜੀਤ ਸੰਧੂ 9456738000 905-673-8000 $5,000 ਦੀ ਸਰਕਾਰ ਦੀ ਗ੍ਰਾਂਟ ਲੈਣਾ ਨਾ ਭੁੱਲੋ ਜਦੋਂ ਲਗਵਾਓ ਇਹਨਾਂ ਕੋਲੋਂ ਨਵੇਂ ਖਿੜਕੀਆਂ ਦਰਵਾਜ਼ੇ। ਹਾਜ਼ਰ ਹੁੰਨੇ ਆ ਇੱਕ ਸੰਦੇਸ਼ ਤੋਂ ਬਾਅਦ। विश्वास प्रतीक नाम रवि गुलाटी नवे अंदाज विच रवि गुलाटी दा ऑफिस लीगल सेवावां दा काम हो गया जे सौखा। मारो एक आवाज अजिहे कमां वास्ते 905 796 0600 905 796 6000। मैनू नहीं गाले
फ्रंटियर हेरिटेज ਇੱਥੇ ਤੁਹਾਨੂੰ ਮਿਲੇਗਾ ਕਿਡਸ ਵੇਅਰ, ਲੇਡੀਜ਼ ਵੇਅਰ ਤੇ ਜੈਂਟਸ ਵੇਅਰ, लहंगे, साड़ियां, कुर्ते पजामे, शेरवानियां ਤੇ ਵਿਆਹ ਸ਼ਾਦੀ ਜਾਂ ਦੂਜੇ ਫੰਕਸ਼ਨਸ ਵਾਸਤੇ ਸੋਹਣੇ ਤੇ ਫੈਸ਼ਨੇਬਲ ਕੱਪੜੇ। ਤੁਸੀਂ ਫਰੰਟੀਅਰ ਹੈਰੀਟੇਜ ਆਓਗੇ ਤੇ ਲੇਟੈਸਟ ਐਂਡ ਗ੍ਰੇਟੈਸਟ ਡਿਜ਼ਾਈਨ ਵੇਖਦੇ ਰਹਿ ਜਾਓਗੇ। ਕੱਲੇ ਆਓ ਜਾਂ ਫੈਮਿਲੀ ਦੇ ਨਾਲ। ਵਧੀਆ ਸਰਵਿਸ ਤੇ ਉੱਚਾ ਮਿਆਰ। फ्रंटियर हेरिटेज ब्रैम्पटन 905 796 0600 905 796 6000। ਮੈਨੂੰ ਨਹੀਂ ਗਾਲੇ फ्रंटियर हेरिटेज ਇੱਥੇ ਤੁਹਾਨੂੰ ਮਿਲੇਗਾ। घर में सबकी हेल्थी लाइफ के लिए Greenish natural health, grandpa, husband, kids और wife के लिए Greenish natural health, एक टैब दे इन्हें दिन भर की एनर्जी। बड़ी घट मेरे को गलती हुंदी है, पर हो गई गलती। गलती ये है जी कि पाकिस्तान की टीम जिहड़ी है वो हार गई है मैच। तो मैं सोच रहा सी शायद जिम्बाब्वे बाद च खेडेगा, पाकिस्तान पहला बल्लेबाजी कर रहा है तो पाकिस्तान की टीम 129 रन बनाए 8 विकटां के नुकसान ते और 1 रन नाल हार गई पाकिस्तान की टीम। सिर्फ 1 रन के फर्क नाल हार गई पाकिस्तान की टीम। उदों भी इंडिया वाला मैच भी पाकिस्तान की टीम जित रही सी, जितते विराट कोहली ने फिर सारा पासा ही पलट दिता। फिर आखिरी ओवर दे विच पाकिस्तान के बॉलर कोलों कई गलतियां होईयां एक तो बाद एक, जिहदा एडा वड्डा खमियाजा भुगतना पिया उन्होंने कि आलमोस्ट जितया होया मैच पाकिस्तान हार गया। तो पहला मैच हारे, चलो कोई गल नहीं, इंडिया नाल बड़ा संघर्षपूर्ण मैच सी, पर जिम्बाब्वे वाला मैच तो जितना चाहिए सी पाकिस्तान नूं, क्योंकि जिम्बाब्वे की टीम पाकिस्तान के मुकाबले किते कमज़ोर है। पर यह जो भी होया पाकिस्तान के क्रिकेट प्रेमियों लई, फैनस लई बड़ा ही वड्डा धक्का है कि T20 वर्ल्ड कप दे विच पाकिस्तान का लगातार दूसरी गेम भी हार जाना। तो ये बारे अपडेट तुहानूं होर थोड़ी देने आगे चल के, हुण क्योंकि खबरों का समा हो चलिया 11:03 साढ़े स्टूडियो घड़ी मुताबिक ऑलरेडी हो चुके हैं। तो मैं हुण लाइन मिला रहा चंडीगढ़ तो सुनावांगे तुहानूं खबरां लगातार। तो फिर मार्टिन मेडोरस अजे बड़े मेहमान पेश होने हैं प्रोग्राम च अगे चल के हाजिर होने हैं बड़ी जल्दी तुहाडे लई लैके खूब सारी जानकारी। लेकिन पहला खबरां चंडीगढ़ के प्रवासी के स्टूडियो तो, और ये खबरां पेश करांगे ब्रैम्पटन क्रेमेटोरियम के भी सहयोग नाल 905 458 2222 टॉरबम और स्टील के इलाके ब्रैनविन कोट के उत्ते तुर गए प्राणियों के अंतिम जिहड़े दर्शन, उन्हां दा अंतिम संस्कार, सारियां रौह रीतां दे लई इत्थे पूरा प्रबंध है। 905 458 2222 बड़ा ही ट्रेंड प्रोफैशनल स्टाफ ब्रैम्पटन क्रेमेटोरियम 905 458 2222 नंबर है। DMC लुधियाने बारे बड़े मैनू कॉल्स आ रही हैं, तो मैं तुहानूं एक बार बेनती कर रहा, तुसीं अक्सर मैनू फोन कर दिओ कि साडे माता जी, पिता जी, तुहाडे बजुर्ग जिहड़े बीमार ने जी, उत्थे बहुत ज़्यादा इमीजिएटली तुहानूं जाना पैना। इमीजिएटली जाण दी लोड़ नहीं, DMC लुधियाना नूं जिम्मेवारी दे दिओ, उन्हां दा सारा टेक केयर करनगे। घरों लैके आना, इलाज करना, ड्रॉप करना, हर तरह का इलाज करते हैं किसी भी मरीज़ का। तुसी बस इन्हों को एक NRI इन्होंने एक स्पैशल प्लान शुरू किया है, मैडिकल केयर प्लान, ओदा तुसी मैंबरशिप लै लो तो सारी जिम्मेवारी इन्हों दे दिओ। 932 932 932 7 नंबर है DMC लुधियाना का। वर्ल्ड क्लास हॉस्पिटल है। 932 932 932 7 नंबर बड़ा सौखा है याद रखने लई। ओमनी किचन कैबिनेट के माहिर जसवीर का नंबर 9416 529 9363 416 529 9363 ते फोन करो। जसवीर होरां नूं मिलो जाके एडवोकेट ड्राइव दे उत्ते बड़ा खूबसूरत बड़ा वड्डा शोरूम ते बड़ी वड्डी इन्हां दी किचन कैबिनेट बनाउण दी फैक्टरी 416 529 9363। रॉयल दुबई ज्यूलर्स हाजिर ने माल्टन दे विच 2 बिजनेस ने इन्हां दे। एक ते एक काम करदे जी शानदार ज्यूलरी दा, नवीं तो नवीं शिपमेंट 35 साल तो लगातार माल्टन च सर्व कर रहे हैं कम्यूनिटी नूं रॉयल दुबई ज्यूलर्स वाले। ते नाल ही पैसे भेजन ते मंगाण दा भी शानदार काम करदे आ शिव होरी। रेट अज दा बेस्ट लेना होवे 905 676 12 12 ते फोन कर लियो, कोई भी जानकारी चाहिए है। माल्टन दे विच ही 40-45 साल तो मन्नी परमन्नी ए ट्रैवल एजेंसी नाम है जिसदा ओंकार ट्रैवल्स। ओंकार ट्रैवल तो तुसी लै सकते हो कोई भी हवाई टिकटां की जानकारी। इंडिया जाना है, इंडिया तो आना है, सब तो सस्तियां हवाई टिकटां मिलणगियां तुहानूं ओंकार ट्रैवल्स तो। 905 678 9555 फोन नंबर है राहुल दा जानकारी लई। फैंसी जूलर ते आओगे तुहानूं ना सिर्फ वधिया
ਗਹਿਣੇ ਮਿਲਣਗੇ। ਡਾਇਮੰਡ ਤੇ 골ਡ ਜੁਲਰੀ ਦਾ ਭੰਡਾਰ ਹੈ। ਫੈਂਸੀ ਜੂਲਰਸ 905 612 1700 ਨੰਬਰ ਹੈ ਆਜ਼ਮ ਤੇ ਨਾਜ਼ੀਆ ਦਾ। ਪਾਕਿਸਤਾਨ, ਸਿੰਗਾਪੁਰ, ਦੁਬਈ ਦੀ ਜਿਹੜੀ ਜੁਲਰੀ ਲਿਆਂਦੀ ਹੋਈ ਹੈ ਉਹਦੀ ਨੁਮਾਇਸ਼ ਦੇਖਣੀ ਹੈ ਤੇ ਇੱਥੇ ਆ ਜਾਓ, ਗਿਫਟ ਵੀ ਲਵੋ ਸ਼ਾਨਦਾਰ। 905 612 1700। 25 ਸਾਲ ਤੋਂ ਹਾਜ਼ਰ ਨੇ ਤੁਹਾਡੀ ਸੇਵਾ ਦੇ ਵਿੱਚ। 25 ਸਾਲ ਤੋਂ ਫਿਰ ਡੈਂਚਰ ਦੀਆਂ ਸੇਵਾਵਾਂ ਦੇ ਰਹੇ ਕ੍ਰਿਸ਼ਨ ਕੁਕਰੇਜਾ 416 746 4500। ਮੰਨੇ ਪਰਮੰਨੇ ਡੈਂਚਰਿਸਟ 416 746 4500। ਡੈਂਟਿਸਟ ਦੀ ਵੱਡੀ ਟੀਮ ਆਪਣੀ ਲੈਬ ਖੁਦ ਕਰ ਡੈਂਚਰ ਤਿਆਰ ਕਰਦੇ ਆ, ਖੁਦ ਲਗਾਉਂਦੇ ਆ। ਬੈਸਟ ਪ੍ਰਾਈਸ ਬੈਸਟ ਕੁਆਲਿਟੀ 416 746 4500। 25 ਸਾਲ ਤੋਂ ਖਾਣਿਆਂ ਦੀਆਂ ਸੇਵਾਵਾਂ ਦੇ ਰਹੇ ਤੰਦੂਰੀ ਨਾਈਟ ਤੋਂ ਟੌਮੀ ਵਾਲੀਆ 905 612 8100। ਟੌਰਬਮ ਡੇਰੀ ਦੇ ਇਲਾਕੇ 'ਚ ਬੜਾ ਹੀ ਸ਼ਾਨਦਾਰ ਇਹਨਾਂ ਦਾ ਇੱਥੇ ਹੈ ਰੈਸਟੋਰੈਂਟ। ਹੁਣ ਬੜਾ ਵੱਡਾ ਪੈਟੀਓ ਵੀ ਹੈ ਨਾਲ। 12 ਵਜੇ ਤੋਂ ਲੈ ਕੇ ਰਾਤ ਦੇ 2 ਵਜੇ ਤੱਕ ਆਓ ਜਦੋਂ ਮਰਜੀ। 905 612 8100। ਨਰੇਸ਼ ਬਾਗੜੀ ਮਿਲਣਗੇ ਅਗਲੇ ਪੜਾਅ ਤੇ ਬ੍ਰੈਮਲੀ ਸਟੀਲ ਤੇ। ਵਧੀਆ ਤੋਂ ਵਧੀਆ ਤੁਹਾਡੇ ਵਾਸਤੇ ਪੇਸ਼ ਕਰਦੇ ਆ ਕਮਰਸ਼ੀਅਲ ਵਹੀਕਲ ਦੀ ਇੰਸ਼ੋਰੈਂਸ ਦੀਆਂ ਸੇਵਾਵਾਂ। ਹੈਵੀ ਵਹੀਕਲ, ਪਰਸਨਲ ਯੂਜ਼ ਦਾ ਵਹੀਕਲ 25 ਤੋਂ 30% ਡਿਸਕਾਊਂਟ ਲਈ ਆਲਵੇਜ਼ ਕਾਲ ਨਰੇਸ਼ ਬਾਗੜੀ। ਬ੍ਰੋਕਰ ਨੇ ਕੋਨੈਕਸ, ਇਹ ਹੈਗੀ ਹੈ ਬ੍ਰੋਕਰੇਜ। 416 854 82 30 ਫੋਨ ਨੰਬਰ ਹੈ। ਕਮਲਜੀਤ ਸਿੰਘ ਚੌਹਾਨ ਦਾ ਨੰਬਰ ਹੈ 416 456 8559। ਕੱਲ ਆਏ ਸੀ ਪ੍ਰੋਗਰਾਮ 'ਚ, ਬਹੁਤ ਕਮਾਲ ਦੀ ਜਾਣਕਾਰੀ ਦੇ ਕੇ ਗਏ ਤੁਹਾਨੂੰ। ਤੋ ਇਹਨਾਂ ਕੋਲ ਬੜੇ ਵੱਖਰੇ ਵੱਖਰੇ ਪਲਾਨ ਨੇ, ਖਾਸ ਤੌਰ ਤੇ ਬੱਚਿਆਂ ਦੀ। ਜੇ ਤੁਸੀਂ ਪੜ੍ਹਾਈ ਦੀ ਲਈ ਚਿੰਤਤ ਹੋ, ਐਸਾ ਵਧੀਆ ਪਲਾਨ ਦੇਣਗੇ, ਨਾਲੇ ਤੁਹਾਡੇ ਪੈਸੇ ਗਰੋ ਕਰਨਗੇ, ਬੱਚਿਆਂ ਦੀ ਪੜ੍ਹਾਈ ਦਾ ਇੰਤਜ਼ਾਮ ਬਿਲਕੁਲ ਆਰਾਮ ਨਾਲ ਹੋ ਜਾਏਗਾ। RRSP RESP ਤੋਂ ਇਲਾਵਾ ਟੈਕਸ, ਅਕਾਊਂਟਿੰਗ, ਬੁੱਕ ਕੀਪਿੰਗ, ਹਰ ਤਰ੍ਹਾਂ ਦਾ ਕੰਮਾਂ ਲਈ ਇੱਕੋ ਹੀ ਛੱਤ ਥੱਲੇ ਸਾਰੀਆਂ ਸੇਵਾਵਾਂ ਨਾਲ ਕਮਲਜੀਤ ਸਿੰਘ ਚੌਹਾਨ। 416 456 8559। ਤੇ ਫਿਰ ਪਰਵਿੰਦਰ ਸਿੰਘ ਹਾਜ਼ਰ ਨਾਲ ਲੈ ਕੇ ਗੈਸ ਸਟੇਸ਼ਨ ਦੀਆਂ ਸ਼ਾਨਦਾਰ ਸੇਵਾਵਾਂ। ਨਵਾਂ ਬਣਾਉਣਾ ਹੈ, ਕੰਸਟਰਕਸ਼ਨ ਕਰਨੀ ਹੈ, ਵੇਚਣਾ ਗੈਸ ਸਟੇਸ਼ਨ 'ਚ ਨੁਕਸਾਨ ਹੋ ਰਿਹਾ ਹੈ, ਪੈਸੇ ਨਹੀਂ ਬਣ ਰਹੇ, ਸਲਾਹ ਲਵੋ ਪਰਵਿੰਦਰ ਸਿੰਘ। 905 799 55 55। ਔਰ ਇਹ ਕਮਰਸ਼ੀਅਲ ਰੀਅਲ estate ਦੇ ਸਪੈਸ਼ਲਿਸਟ ਲੰਬੇ ਸਮੇਂ ਤੋਂ। 905 799 55 55। ਔਰ ਗੈਸ ਸਟੇਸ਼ਨ ਦੀ ਫਿਰ ਇੰਸ਼ੋਰੈਂਸ ਵਾਸਤੇ ਜਾਂ ਕੋਈ ਪਲਾਜ਼ਾ, ਹੋਟਲ, ਮੋਟਲ, ਬਿਲਡਿੰਗ, ਬੈਂਕਟ ਹਾਲ, ਸਭ ਦੇ ਲਈ ਤਾਂਗੜੀ BTL ਇੰਸ਼ੋਰੈਂਸ। ਲਗਭਗ 30 ਸਾਲ ਤੋਂ 35 ਸਾਲ ਦਾ ਤਜਰਬਾ ਅਸ਼ਵਨੀ ਤਾਂਗੜੀ ਜਿਹੜੇ ਬ੍ਰੋਕਰ ਨੇ ਇਸ ਇੰਸ਼ੋਰੈਂਸ ਕੰਪਨੀ ਦੇ। ਮੰਨੇ ਪਰਮੰਨੇ ਇਸ ਬ੍ਰੋਕਰੇਜ ਦੇ ਬ੍ਰੋਕਰ ਮਿਸਟਰ ਅਸ਼ਵਨੀ ਤਾਂਗੜੀ। ਸਾਡੀ ਕਮਿਊਨਿਟੀ 'ਚ ਬੜਾ ਨਾਮ ਹੈ ਇਹਨਾਂ ਦਾ। ਬ੍ਰੈਮਲੀ ਡਿਊ ਦੇ ਇੰਟਰਸੈਕਸ਼ਨ ਤੇ 905 405 1200 ਫੋਨ ਨੰਬਰ ਹੈ। ਪਰਫਾਰਮੈਂਸ ਹੁੰਡਈ ਬਰੈਂਪਟਨ ਤੋਂ ਮਿਲਦੇ ਆ ਤੁਹਾਨੂੰ ਵਧੀਆ ਤੋਂ ਵਧੀਆ ਡੀਲਸ ਹੁੰਡਈ ਦੀਆਂ ਗੱਡੀਆਂ ਦੀ। ਕਿਤੋਂ ਨਹੀਂ ਗੱਡੀ ਮਿਲ ਰਹੀ ਹੁੰਡਈ ਦੀ, ਬੜਾ ਲੰਮਾ ਇੰਤਜ਼ਾਰ ਕਰਨਾ ਪੈ ਰਿਹਾ। ਬੈਸਟ ਡੀਲ ਚਾਹੀਦੀ ਹੈ, ਨਵੀਆਂ ਵੀ ਤੇ ਨਵੀਆਂ ਵਰਗੀਆਂ ਯੂਜ਼ਡ ਕਾਰਾਂ ਵੀ। 30,000 ਸਕੁਅਰ ਫੁੱਟ ਦੇ ਏਰੀਏ 'ਚ ਬੜੀ ਵੱਡੀ ਡੀਲਰਸ਼ਿਪ 410 ਮੇਫੀਲਡ ਦੇ ਨੇੜੇ। ਨੰਬਰ ਹੈ 905 863 1160 905 863 1160। ਔਰ ਇੱਕ ਬੜਾ ਵਧੀਆ ਪ੍ਰੋਜੈਕਟ ਆਇਆ ਹੋਇਆ ਹੈ ਬਰੈਂਪਟਨ ਦੇ ਵਿੱਚ, ਹਾਈਵੇ 10 ਔਰ ਕੁਈਨ ਦੇ ਬਿਲਕੁਲ ਨੇੜੇ। ਬਰੈਂਪਟਨ ਡਾਊਨਟਾਊਨ ਜਿਹਨੂੰ ਅਸੀਂ ਕਹਿੰਦੇ ਹਾਂ, ਜਿੱਥੇ ਸਿਟੀ ਹਾਲ ਹੈ ਉਹਦੇ ਬਿਲਕੁਲ ਨੇੜੇ ਬ੍ਰਿਸਟਲ ਕੌਂਡੋਜ਼। ਔਰ VVIP ਐਕਸੈਸ ਹੈ ਇਸ ਦਾ ਮਿਸਟਰ ਪਵਿੱਤਰ ਜੌਹਲ ਦੇ ਕੋਲ। ਵਧੀਆ ਪ੍ਰੋਜੈਕਟ, ਵਧੀਆ ਤੁਹਾਡੇ ਲਈ ਇੱਕ ਇਨਵੈਸਟਮੈਂਟ ਦਾ ਮੌਕਾ। ਇਹਦੇ ਵਾਸਤੇ ਕੋਈ ਜਾਣਕਾਰੀ ਲੈਣੀ ਹੈ 416 993 1321 ਨੰਬਰ ਹੈ। 17 ਸਾਲ ਦੇ ਤਜਰਬੇਕਾਰ ਰਿਐਲਟਰ ਮਿਸਟਰ ਪਵਿੱਤਰ ਜੌਹਲ। ਤੁਸੀਂ ਅਗਰ ਕੋਈ ਗਰੋਸਰੀ ਸਟੋਰ ਦਾ ਕੰਮ ਬਿਜ਼ਨਸ ਸ਼ੁਰੂ ਕਰਨਾ ਚਾਹੁੰਦੇ ਹੋ, ਬੜਾ ਸੁਨਹਿਰੀ ਮੌਕਾ। ਇਹਨਾਂ ਕੋਲ ਗਰੋਸਰੀ ਸਟੋਰ ਵੀ ਇਸ ਵੇਲੇ ਸੇਲ ਤੇ ਹੈ, ਕਾਲ ਕਰ ਲਓ। ਔਰ ਕੋਈ ਤੁਹਾਡੀ ਕਮਰਸ਼ੀਅਲ ਰੈਜ਼ੀਡੈਂਸ਼ੀਅਲ ਕੋਈ ਪ੍ਰਾਪਰਟੀ ਹੈ, ਕੋਈ ਇਨਵੈਸਟਮੈਂਟ ਪ੍ਰਾਪਰਟੀ ਵਾਸਤੇ ਜਾਣਕਾਰੀ ਲੈਣੀ ਹੈ, ਕਾਲ ਕਰੋ ਪਵਿੱਤਰ ਜੌਹਲ। 416 993 1321 ਫੋਨ ਨੰਬਰ ਹੈ। ਔਰ ਸੰਗਾ ਲਾ ਆਫਿਸ ਦਾ ਨੰਬਰ ਮੈਂ ਦੇ ਦਿੰਦਾ। ਜੇ ਤੁਸੀਂ ਕੋਈ ਕਲੋਜ਼ਿੰਗ ਕਰਵਾਉਣੀ ਹੈ, ਜੇ ਕਿਸੇ ਤਰ੍ਹਾਂ ਦਾ ਤੁਹਾਡਾ ਕੋਈ ਫੈਮਿਲੀ ਲਾਅ ਦਾ ਮੈਟਰ, ਐਕਸੀਡੈਂਟ ਕਲੇਮ ਦਾ ਮੈਟਰ ਹੈ, ਜਾਂ ਤੁਹਾਡਾ ਕੋਈ ਇਮੀਗ੍ਰੇਸ਼ਨ ਦਾ ਮੈਟਰ ਹੈ, ਸਾਬਕਾ ਮੈਂਬਰ ਪਾਰਲੀਮੈਂਟ ਨੇ ਮਿਸਟਰ ਰਮੇਸ਼ਵਰ ਸੰਘਾ ਹਾਜ਼ਰ ਨੇ ਹੁਣ ਤੁਹਾਡੇ ਲਈ ਹੰਬਰ ਵੈਸਟ ਪਲਾਜ਼ੇ ਦੇ ਵਿੱਚ, ਗੋਰਵੇ ਔਰ ਕੁਈਨ ਦੇ ਬਿਲਕੁਲ ਨੇੜੇ। ਨੰਬਰ ਹੈ 905 456 9911। ਗੋਰਵੇ ਕੰਟਰੀ ਸਾਈਡ ਤੇ ਹਾਜ਼ਰ ਨੇ ਇੰਡੀਅਨ ਸਬਜ਼ੀ ਬਾਜ਼ਾਰ ਵਾਲੇ, ਲੈ ਕੇ ਸ਼ਾਨਦਾਰ ਸੇਵਾਵਾਂ ਗਰੋਸਰੀ ਦੀਆਂ, ਨਾਲੇ ਖਾਣੇ, ਮਿਠਾਈਆਂ, ਸਭ ਦੇ ਲਈ ਆਓ। ਔਰ ਪ੍ਰਵਾਸੀ ਅਖਬਾਰ 'ਚ ਇਹਨਾਂ ਦੀ ਐਡ ਜ਼ਰੂਰ ਦੇਖ ਕੇ ਜਾਇਓ, ਕਿਉਂਕਿ ਸੇਲ ਦੀ ਸਾਰੀ ਜਾਣਕਾਰੀ ਇਸ ਐਡ ਦੇ ਵਿੱਚ ਤੁਹਾਨੂੰ ਮਿਲ ਸਕਦੀ ਹੈ। 905 794 8600 ਇਹਨਾਂ ਦਾ ਨੰਬਰ ਹੈ। ਔਰ ਮੈਂ ਜਾਣਕਾਰੀ ਦੇਣਾ ਚਾਹਾਂਗਾ ਤੁਹਾਨੂੰ, ਕਿਸੇ ਤਰ੍ਹਾਂ ਦੀ ਵੀ ਤੁਸੀਂ ਅਗਰ ਕੋਈ ਲੈਣੀ ਹੈ ਇੰਸ਼ੋਰੈਂਸ, ਤੇ ਫਿਰ ਹਾਜ਼ਰ ਨੇ ਤੁਹਾਡੀ ਸੇਵਾ ਦੇ ਵਿੱਚ ਬੜੇ ਹੀ ਤਜਰਬੇਕਾਰ ਬਿਲਿਆਰਡ ਇੰਸ਼ੋਰੈਂਸ ਗਰੁੱਪ ਤੋਂ ਲਵਪ੍ਰੀਤ ਕੌਰ। ਤੁਹਾਨੂੰ ਕਮ ਸੇ ਕਮ 30 ਤੋਂ 35% ਡਿਸਕਾਊਂਟ ਲੈ ਕੇ ਦੇਣਗੇ ਆਟੋ ਇੰਸ਼ੋਰੈਂਸ ਦੇ ਵਿੱਚ। ਆਟੋ ਤੇ ਹੋਮ ਇੰਸ਼ੋਰੈਂਸ ਦੇ ਸਪੈਸ਼ਲਿਸਟ ਨੇ। ਔਰ ਇਸ ਤੋਂ ਇਲਾਵਾ ਤੁਸੀਂ ਕੋਈ ਪੀਜ਼ਾ ਸਟੋਰ ਚਲਾ ਰਹੇ ਹੋ, ਕੋਈ ਤੁਹਾਡਾ ਰੈਸਟੋਰੈਂਟ ਹੈ, ਕੋਈ ਕਿਸੇ ਤਰ੍ਹਾਂ ਦਾ ਬਿਜ਼ਨਸ ਕੋਈ ਵੀ ਹੋਵੇ, ਜਾਂ ਤੁਹਾਡਾ ਪ੍ਰੋਫੈਸ਼ਨ ਕੋਈ ਵੀ ਹੋਵੇ,
ਲਵਪ੍ਰੀਤ ਕੌਰ ਦਾ ਕਹਿਣਾ ਹੈ ਕਿ ਇਹ ਤੁਹਾਨੂੰ ਵਧੀਆ ਤੋਂ ਵਧੀਆ ਰੇਟ ਦੇ ਉੱਤੇ ਕਮਰਸ਼ੀਅਲ ਇੰਸ਼ੋਰੈਂਸ ਲੈ ਕੇ ਦੇ ਸਕਦੇ ਆ। ਪਰਸਨਲ, ਕਮਰਸ਼ੀਅਲ, ਟਰੈਵਲ ਇੰਸ਼ੋਰੈਂਸ ਲਈ ਕਦੇ ਵੀ ਕਾਲ ਕਰੋ। ਰੀਬੋ ਤੇ CAIB ਦੇ ਨਾਲ ਸਰਟੀਫਾਈਡ ਨੇ ਲਵਪ੍ਰੀਤ ਕੌਰ। 6476848880 647 684 8880 ਇਹਨਾਂ ਦਾ ਫੋਨ ਨੰਬਰ ਹੈ। ਮੌਰਗੇਜ ਮਿਲਣੀ ਬੜੀ ਔਖੀ ਹੋ ਗਈ ਹੈ। ਕੱਲ ਹੋਰ ਇੰਟਰਸਟ ਰੇਟ ਵੱਧ ਗਏ ਸੀ 0.5% ਤੇ ਇਹ ਹੁਣ ਹੋਰ ਵੀ ਟਫ ਹੋ ਗਿਆ ਮੌਰਗੇਜ ਲੈਣਾ। ਲੇਕਿਨ ਇੱਕ ਐਸਾ ਨਾਮ ਤੁਹਾਨੂੰ ਦੱਸ ਰਹੇ ਹਾਂ ਜਿੱਥੋਂ ਕਦੀ ਨਾ ਨਹੀਂ ਹੋਏਗੀ, ਚਾਹੇ ਖਰਾਬ ਕ੍ਰੈਡਿਟ, ਨਵੇਂ ਇਮੀਗ੍ਰੈਂਟ ਆਏ, ਕ੍ਰੈਡਿਟ ਬਿਲਡ ਨਹੀਂ ਹੋਇਆ, ਸਭ ਦੇ ਲਈ ਕਾਲ ਕਰੋ ਜਾਣਕਾਰੀ ਲਈ ਸੁਲਤਾਨ ਜੈਦੀ। ਕਦੀ ਵੀ ਤੁਹਾਡੀ ਕਲੋਜ਼ਿੰਗ ਨਹੀਂ ਹੋ ਰਹੀ, ਖੜ ਗਈ ਹੈ, ਇਹਨਾਂ ਨੂੰ ਯਾਦ ਕਰ ਲਿਓ, ਕਲੋਜ਼ਿੰਗ ਤੁਹਾਡੀ ਨਹੀਂ ਰੁਕਣ ਦੇਣਗੇ, ਕਲੋਜ਼ਿੰਗ ਕਰਵਾ ਹੀ ਦੇਣਗੇ ਕਿਉਂਕਿ ਇਹਨਾਂ ਕੋਲ ਪ੍ਰਾਈਵੇਟ ਮੌਰਗੇਜ ਦਾ ਬਹੁਤ ਵੱਡਾ ਪ੍ਰਬੰਧ ਹੈ। ਸੋ ਕਾਲ ਕਰੋ 6479219059 647 921 ਇਹਨਾਂ ਦਾ ਫੋਨ ਨੰਬਰ ਹੈ। ਤੇ ਮੈਂ 2 ਨੰਬਰ ਹੋਰ ਦੇ ਕੇ ਫਿਰ ਖਬਰਾਂ ਸੁਣਾ ਦੇਵਾਂ। TMC ਲੁਧਿਆਣਾ 932 932 932 7। ਮੈਂ ਬਾਰ-ਬਾਰ ਕਹਿ ਰਿਹਾ ਕਿ ਤੁਹਾਨੂੰ ਖੜੇ ਪੈਰ ਅਗਰ ਆਪਣੇ ਗ੍ਰੈਂਡ ਪੇਰੈਂਟਸ ਤੇ ਪੇਰੈਂਟਸ ਦੀ ਲੁੱਕ ਆਫਟਰ ਵਾਸਤੇ ਇੰਡੀਆ ਜਾਣਾ ਪੈਂਦਾ ਹੈ ਤੇ ਤੁਸੀਂ ਇੱਕ ਨੰਬਰ ਨੋਟ ਕਰ ਲਓ 932 932 932 7 ਔਰ ਇਹ ਤੁਹਾਨੂੰ ਦੇਣਗੇ ਵਧੀਆ ਤੋਂ ਵਧੀਆ ਜਾਣਕਾਰੀ ਕਿ ਕਿਸ ਤਰ੍ਹਾਂ ਇਹ ਤੁਹਾਡੇ ਉੱਥੇ ਬਜ਼ੁਰਗ ਮਾਂ-ਬਾਪ ਗ੍ਰੈਂਡ ਪੇਰੈਂਟਸ ਦਾ ਰੱਖਦੇ ਆ ਖਿਆਲ। ਸਾਰੀ ਜ਼ਿੰਮੇਵਾਰੀ ਇਹਨਾਂ ਨੂੰ ਦੇ ਦਿਓ। 932 932 932 7 ਤੇ ਫੋਨ ਕਰ ਲਓ। ਇੱਥੇ ਇੱਕ ਕੇਅਰ ਗਿਵਰ ਦੀ ਤੁਰੰਤ ਲੋੜ ਹੈ। ਘਰ ਦੇ ਵਿੱਚ ਇੱਕ 94 ਈਅਰ 올ਡ ਬਜ਼ੁਰਗ ਔਰਤ ਨੇ ਔਰ ਜੇ ਤੁਸੀਂ ਇਸ ਤਰ੍ਹਾਂ ਦਾ ਕੋਈ ਘਰ ਦਾ ਕੰਮ ਕਰ ਸਕਦੇ ਹੋ, ਉਹਨਾਂ ਦੀ ਮਦਦ ਕਰ ਸਕਦੇ ਹੋ, ਪੈਸੇ ਚੰਗੇ ਮਿਲਣਗੇ, ਸਾਰੀਆਂ ਸਹੂਲਤਾਂ ਨਾਲ ਦੇਣਗੇ। ਸੋ ਇੱਕ ਨੰਬਰ ਨੋਟ ਕਰ ਲਓ 4168468702 416 846 8702 ਨੰਬਰ ਹੈ। ਗੁਰਪ੍ਰੀਤ ਨੂੰ ਫੋਨ ਕਰਿਓ। ਔਰ ਬਜ਼ੁਰਗ ਔਰਤ ਨੇ ਮਾਤਾ ਜੀ 94 ਸਾਲ ਦੇ, ਉਹਨਾਂ ਦਾ ਲੁੱਕ ਆਫਟਰ ਕਰਨਾ ਹੈ ਤੇ ਘਰ ਦੇ ਛੋਟੇ-ਮੋਟੇ ਕੰਮ ਕਰਨੇ ਆ। ਇਹਦੇ ਵਾਸਤੇ ਪੈਸੇ ਵੀ ਦੇਣਗੇ ਵਧੀਆ ਤੇ ਸਾਰੇ ਹੋਰ ਵੀ ਕਈ ਤਰ੍ਹਾਂ ਦੀਆਂ ਸਹੂਲਤਾਂ ਦੇਣਗੇ। 416 846 8702 ਇਹਨਾਂ ਦਾ ਫੋਨ ਨੰਬਰ ਹੈ। ਔਰ ਇੱਕ ਬੜਾ ਸ਼ਾਨਦਾਰ ਪੀਜ਼ਾ ਸਟੋਰ ਹੈ, ਮੈਂ ਤੁਹਾਨੂੰ ਦੱਸ ਦੇਵਾਂ, ਇਹ ਲੰਡਨ ਦੇ ਵਿੱਚ ਹੈ, ਬੜਾ ਹੀ ਵਧੀਆ ਚੱਲ ਰਿਹਾ ਹੈ। ਕੋਈ ਲਗਭਗ 25 ਤੋਂ 30 ਹਜ਼ਾਰ ਡਾਲਰ ਦੀ ਇਹਦੀ ਸੇਲ ਹੈ तो चंगा प्रॉफिट है। 8 ਤੋਂ 10,000 ਡਾਲਰ ਦਾ ਪ੍ਰੋਫਿਟ ਹੈ। ਲੰਡਨ ਅੰਟਾਰੀਓ ਦੇ ਵਿੱਚ ਹੈ ਇਹ ਪੀਜ਼ਾ ਸਟੋਰ। तो ਜਿਹੜੇ ਇਹ ਚਲਾ ਰਹੇ ਨੇ ਪੀਜ਼ਾ ਸਟੋਰ, ਕੋਈ ਪਰਸਨਲ ਰੀਜ਼ਨ ਕਰਕੇ ਇਹਨਾਂ ਨੂੰ ਫਟਾਫਟ ਵੇਚਣਾ ਪੈ ਰਿਹਾ ਹੈ, ਵਰਨਾ ਬਿਜ਼ਨਸ ਬੜਾ ਉਹਨਾਂ ਦਾ ਸਕਸੈਸਫੁਲ ਹੈ। ਬਿਜ਼ਨਸ ਤੋਂ ਕਹਿੰਦੇ ਕੋਈ ਸਾਨੂੰ ਕਮੀ ਨਹੀਂ, ਪਰ ਕਿਸੇ ਕਾਰਨ ਕਰਕੇ ਇਹਨਾਂ ਨੂੰ ਛੇਤੀ ਵੇਚਣਾ ਪੈ ਰਿਹਾ ਹੈ। तो ਤੁਸੀਂ ਮੇਰਾ ਨੰਬਰ ਮੇਰਾ ਨੋਟ ਕਰ ਲਿਓ 4168955523। ਮੈਂ ਤੁਹਾਨੂੰ ਇਹਨਾਂ ਨਾਲ ਮਿਲਾ ਦਿਆਂਗਾ। ਪ੍ਰਾਈਵੇਟ ਤੁਹਾਡੀ ਡੀਲ ਹੋ ਜਾਏਗੀ, ਤੁਹਾਨੂੰ ਵਧੀਆ ਪ੍ਰਾਈਸ ਦੇ ਉੱਤੇ ਇਹ ਬਿਜ਼ਨਸ ਚਲਿਆ ਚਲਾਇਆ ਕਾਮਯਾਬ ਬਿਜ਼ਨਸ ਮਿਲ ਸਕਦਾ ਹੈ ਜੇ ਤੁਸੀਂ ਲੰਡਨ ਅੰਟਾਰੀਓ 'ਚ ਇੰਟਰਸਟਡ ਹੋ ਪੀਜ਼ਾ ਸਟੋਰ ਚਲਾਉਣ ਦੇ ਵਿੱਚ। तो बड़ी प्राइम लोकेशन ਤੇ ਹੈ ਇਹ ਪੀਜ਼ਾ ਸਟੋਰ, ਉੱਥੇ ਜਿੱਥੇ 8 ਤੋਂ 10,000 ਇਹ ਕਹਿੰਦੇ ਗਾਰੰਟੀ ਕਰ ਰਹੇ ਹੈ ਕਿ ਕਮ ਸੇ ਕਮ ਤੁਹਾਨੂੰ ਹਰ ਮਹੀਨੇ ਬਚਣਗੇ। ਔਰ ਲਓ ਫਿਰ ਖਬਰਾਂ ਹੁਣ ਸਾਡੀਆਂ ਤਿਆਰ ਨੇ ਔਰ ਮੈਂ ਨੰਬਰ ਦੇ ਦੇਵਾਂ NRI ਸਰਵਿਸਿਜ਼ ਦੇ ਹਰਮੀਤ ਕੌਰ ਦਾ। ਤੁਸੀਂ ਪੈਸੇ ਇੰਡੀਆ 'ਚ ਪਏ ਆ, ਬੈਂਕਾਂ 'ਚ ਮੰਗਾਣੇ ਆ, ਇੱਥੇ ਕਾਲ ਕਰ ਲਓ। ਹਰਮੀਤ ਸਾਰਾ ਕੰਮ ਕਰ ਦਿੰਦੇ ਆ ਇੱਥੇ ਬੈਠਿਆਂ ਦਾ। 4375330400 437 533 0400 ਨੰਬਰ ਹੈ। ਖਬਰਾਂ ਚੰਡੀਗੜ੍ਹ ਤੋਂ ਤਿਆਰ ਨੇ, ਸੁਣੋ ਖਬਰਾਂ ਚੰਡੀਗੜ੍ਹ ਤੋਂ। ਸਤਿ ਸ਼੍ਰੀ ਅਕਾਲ। ਟੀਵੀ ਬੁਲੇਟਿਨ ਦੀ ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਦੇ ਨਾਲ। ਪੰਜਾਬ ਸਰਕਾਰ ਨੇ NGT ਵੱਲੋਂ ਲਗਾਏ ਜੁਰਮਾਨੇ ਨੂੰ ਇਕੱਠਾ ਕਰਨ ਤੋਂ ਕੀਤਾ ਇਨਕਾਰ। ਕਿਹਾ ਦੂਜੇ ਰਾਜਾਂ ਵਾਂਗ ਅਸੀਂ ਵੀ ਜੁਰਮਾਨਾ ਰਾਸ਼ੀ ਦਾ ਥੋੜਾ ਹਿੱਸਾ ਕਰਵਾ ਰਹੇ ਹਾਂ ਜਮ੍ਹਾਂ। ਸੁਖਬੀਰ ਬਾਦਲ ਨੇ SGPC ਨੂੰ ਦੱਸਿਆ ਪੰਥ ਦੀ ਨੁਮਾਇੰਦਾ ਸੰਸਥਾ। ਕਿਹਾ SGPC ਅਤੇ ਅਕਾਲੀ ਦਲ ਕਿਸੇ ਦੀ ਨਿੱਜੀ ਜਾਇਦਾਦ ਨਹੀਂ। ਸਵਾਤੀ ਮਾਲੀਵਾਲ ਨੇ ਰਾਮ ਰਹੀਮ ਦੀ ਪੈਰੋਲ ਤੇ ਚੁੱਕੇ ਸਵਾਲ। ਮਨੋਹਰ ਲਾਲ ਖੱਟਰ ਨੇ ਕਿਹਾ ਡੇਰਾ ਮੁਖੀ ਨੂੰ ਪੈਰੋਲ ਦਿਵਾਉਣ 'ਚ ਮੇਰਾ ਕੋਈ ਹੱਥ ਨਹੀਂ। ਅਮਰੀਕਾ ਦੇ ਸਿੱਖ ਪੁਲਿਸ ਅਫਸਰ ਸੰਦੀਪ ਧਾਲੀਵਾਲ ਦੀ ਹੱਤਿਆ ਕਰਨ ਵਾਲੇ ਵਿਅਕਤੀ ਨੂੰ ਮੌਤ ਦੀ ਸਜ਼ਾ ਸੁਣਾਈ। 27 ਸਤੰਬਰ 2019 ਨੂੰ ਡਿਪਟੀ ਸੰਦੀਪ ਧਾਲੀਵਾਲ ਦੀ ਹੋਈ ਸੀ ਹੱਤਿਆ। ਹੁਣ ਖਬਰਾਂ ਵਿਸਥਾਰ ਦੇ ਨਾਲ।
पंजाब सरकार ने नैशनल ग्रीन ट्रिब्यूनल ਵੱਲੋਂ लगाए गए 2080 करोड़ रुपए ਦੇ जुर्माने ਨੂੰ ਇਕੱਠਾ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ, ਜਿਸ ਦੇ ਲਈ ਸੂਬੇ ਦੇ ਮੁੱਖ ਸਕੱਤਰ ਵੀਕੇ ਜੰਜੂਆ ਨੇ ਸੂਬੇ ਦੀ ਮਾੜੀ ਆਰਥਿਕ ਸਥਿਤੀ ਦਾ ਹਵਾਲਾ ਦਿੱਤਾ। ਪੰਜਾਬ ਸਰਕਾਰ ਨੂੰ ਐਨਜੀਟੀ ਵੱਲੋਂ 2080 ਕਰੋੜ ਰੁਪਏ ਦਾ ਇਹ ਜੁਰਮਾਨਾ ਸੀਵਰੇਜ ਅਤੇ ਕੂੜਾ ਪ੍ਰਬੰਧਨ ਦੇ ਮਾਮਲੇ ਵਿੱਚ ਹੁਕਮਾਂ ਦੀ ਪਾਲਣਾ ਨਾ ਕਰਨ ਦੇ ਚਲਦਿਆਂ ਲਗਾਇਆ ਗਿਆ ਸੀ। ਜੁਰਮਾਨਾ ਭਰਨ ਦੀ ਸਮਾਂ ਸੀਮਾ ਨੇੜੇ ਆਉਂਦਿਆਂ ਦੇਖ ਮੁੱਖ ਸਕੱਤਰ ਵੱਲੋਂ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਵੀ ਕੀਤੀ ਗਈ ਸੀ ਅਤੇ ਇਸ ਮੀਟਿੰਗ ਵਿੱਚ ਫੈਸਲਾ ਕੀਤਾ ਗਿਆ ਸੀ ਕਿ ਜਿਸ ਤਰ੍ਹਾਂ ਦੂਜੇ ਰਾਜ ਇਸ ਰਾਸ਼ੀ ਦਾ ਥੋੜਾ-ਥੋੜਾ ਹਿੱਸਾ ਜਮ੍ਹਾਂ ਕਰਵਾ ਰਹੇ ਹਨ, ਉਸੇ ਤਰ੍ਹਾਂ ਪੰਜਾਬ ਵੀ 750 ਕਰੋੜ ਰੁਪਏ ਜਮ੍ਹਾਂ ਕਰਵਾਏਗਾ। ਪੰਜਾਬ ਦੀ ਮਾੜੀ ਆਰਥਿਕ ਸਥਿਤੀ ਦਾ ਜ਼ਿਕਰ ਕਰਦਿਆਂ ਮੁੱਖ ਸਕੱਤਰ ਵੀਕੇ ਜੰਜੂਆ ਨੇ ਕਿਹਾ ਕਿ ਬਕਾਇਆ ਰਾਸ਼ੀ 1.5 ਸਾਲ ਦੇ ਅੰਦਰ ਜਮ੍ਹਾਂ ਕਰਵਾ ਦਿੱਤੀ ਜਾਵੇਗੀ। ਉਹਨਾਂ ਇਹ ਵੀ ਦੱਸਿਆ ਕਿ ਇਸ ਫੈਸਲੇ ਸੰਬੰਧੀ ਅਧਿਕਾਰੀਆਂ ਨੂੰ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਨੂੰ ਸੂਚਿਤ ਕਰਨ ਲਈ ਕਿਹਾ ਗਿਆ ਹੈ। ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਪ੍ਰਧਾਨ ਅਤੇ ਸਾਬਕਾ ਉਪ ਮੁੱਖ ਮੰਤਰੀ ਸੁਖਬੀਰ ਬਾਦਲ ਨੇ ਅੱਜ ਸਾਕਾ ਪੰਜਾ ਸਾਹਿਬ ਦੇ ਸ਼ਤਾਬਦੀ ਸਮਾਗਮ ਨੂੰ ਸੰਬੋਧਨ ਕਰਦੇ ਹੋਏ ਇੱਕ ਵੱਡਾ ਬਿਆਨ ਦਿੱਤਾ ਹੈ। ਉਹਨਾਂ ਆਪਣੇ ਸੰਬੋਧਨ ਦੌਰਾਨ ਬੋਲਦਿਆਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਿਸੇ ਵਿਅਕਤੀ ਦੀ ਨਿੱਜੀ ਜਾਇਦਾਦ ਨਹੀਂ ਹੈ, ਸਗੋਂ ਸ਼੍ਰੋਮਣੀ ਕਮੇਟੀ ਦੀ ਪੰਥ ਦੀ ਨੁਮਾਇੰਦਾ ਜਥੇਬੰਦੀ ਅਤੇ ਸੰਸਥਾ ਹੈ। ਉਹਨਾਂ ਕਿਹਾ ਕਿ ਕੁਝ ਧਰਮ ਵਿਰੋਧੀ ਤਾਕਤਾਂ ਵੱਲੋਂ ਸ਼੍ਰੋਮਣੀ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਕਮਜ਼ੋਰ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਹਨ। ਉਹਨਾਂ ਕਿਹਾ ਕਿ ਇਹ ਸਾਜ਼ਿਸ਼ਾਂ ਸਿੱਖ ਵਿਰੋਧੀ ਤਾਕਤਾਂ ਵੱਲੋਂ ਘੜੀਆਂ ਜਾ ਰਹੀਆਂ ਹਨ, ਜਿਨ੍ਹਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਅਤੇ ਉਹਨਾਂ ਸਿੱਖ ਸੰਗਤਾਂ ਨੂੰ ਇਹਨਾਂ ਤਾਕਤਾਂ ਤੋਂ ਸੁਚੇਤ ਰਹਿਣ ਲਈ ਵੀ ਕਿਹਾ। ਇਸੇ ਸਮਾਗਮ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਸੰਸਦ ਪ੍ਰੋਫੈਸਰ ਪ੍ਰੇਮ ਸਿੰਘ ਚੰਦੂ ਮਾਜਰਾ ਨੇ ਵੀ ਸੰਬੋਧਨ ਕੀਤਾ। ਉਹਨਾਂ ਪੰਥ ਅਤੇ ਪਾਰਟੀ ਦੀ ਮਜ਼ਬੂਤੀ ਲਈ ਪੰਥਕ ਏਕਤਾ ਤੇ ਜ਼ੋਰ ਦਿੱਤਾ। ਉਹਨਾਂ ਕਿਹਾ ਕਿ ਜੇਕਰ ਅਸੀਂ ਇਕਜੁੱਟ ਹੋ ਕੇ ਚੱਲਦੇ ਹਾਂ ਤਾਂ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਨੂੰ ਮੁੜ ਤੋਂ ਮਜ਼ਬੂਤ ਬਣਾ ਸਕਦੇ ਹਾਂ। ਪੰਜਾਬ ਵਿੱਚ ਨਸ਼ਿਆਂ ਦੇ ਮੁੱਦੇ ਨੂੰ ਲੈ ਕੇ ਸਰਕਾਰਾਂ ਵੱਲੋਂ ਵੱਡੇ ਦਾਅਵੇ ਕੀਤੇ ਜਾਂਦੇ ਹਨ, ਪਰੰਤੂ ਇਹਨਾਂ ਨਸ਼ਿਆਂ ਦੀ ਰੋਕਥਾਮ ਲਈ ਕਿਸੇ ਵੀ ਸਰਕਾਰ ਵੱਲੋਂ ਚੁੱਕਿਆ ਗਿਆ ਕੋਈ ਵੀ ਕਾਰਗਰ ਕਦਮ ਕਿਤੇ ਵੀ ਨਜ਼ਰ ਨਹੀਂ ਆਉਂਦਾ। ਸਰਕਾਰ ਚਾਹੇ ਕੋਈ ਵੀ ਹੋਵੇ, ਸਭ ਵੱਲੋਂ ਨਸ਼ਿਆਂ ਤੇ ਰੋਕ ਲਗਾਉਣ ਦੇ ਦਾਅਵੇ ਕੀਤੇ ਗਏ, ਚਾਹੇ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੋਵੇ, ਚਾਹੇ ਕਾਂਗਰਸ ਪਾਰਟੀ ਦੀ ਜਾਂ ਹੁਣ ਸੱਤਾਧਾਰੀ ਆਮ ਆਦਮੀ ਪਾਰਟੀ ਦੀ ਸਰਕਾਰ ਹੋਵੇ, ਪਰੰਤੂ ਪੰਜਾਬ ਵਿੱਚ ਨਸ਼ਾ ਨਹੀਂ ਰੁਕ ਰਿਹਾ। ਆਏ ਦਿਨ ਪੰਜਾਬ ਵਿੱਚ ਨਸ਼ਾ ਲੈ ਰਹੇ ਨੌਜਵਾਨ ਮੁੰਡੇ ਕੁੜੀਆਂ ਦੇ ਵੀਡੀਓ ਵਾਇਰਲ ਹੁੰਦੇ ਹਨ। ਹੁਣ ਪੰਜਾਬ ਦੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਤੋਂ 2 ਨੌਜਵਾਨ ਮੁੰਡੇ ਅਤੇ 1 ਔਰਤ ਦੇ ਚਿੱਟੇ ਦਾ ਇੰਜੈਕਸ਼ਨ ਲਗਾਉਣ ਦਾ ਵੀਡੀਓ ਵਾਇਰਲ ਹੋ ਰਿਹਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਵਿਅਕਤੀਆਂ ਦੀ ਭਾਲ ਕੀਤੀ ਅਤੇ ਇਹਨਾਂ ਚੋਂ ਦੀਪਕ ਕੁਮਾਰ ਨੂੰ ਗ੍ਰਿਫਤਾਰ ਕਰਕੇ ਉਸ ਨੂੰ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ। ਉਧਰ ਅੰਮ੍ਰਿਤਸਰ ਦੇ ਹਲਕਾ ਪੂਰਬੀ ਦਾ ਵੀ ਇੱਕ ਵੀਡੀਓ ਵਾਇਰਲ ਹੋ ਰਿਹਾ ਹੈ, ਜਿਸ 'ਚ ਇੱਕ ਨੌਜਵਾਨ ਬੇਸੁੱਧ ਨਜ਼ਰ ਆ ਰਿਹਾ ਹੈ। ਇਹ ਨੌਜਵਾਨ ਈ-ਰਿਕਸ਼ਾ ਚਲਾਉਂਦਾ ਹੈ ਅਤੇ ਉਸਨੇ ਆਪਣਾ ਸਿਰ ਆਟੋ ਦੇ ਹੈਂਡਲ ਤੇ ਰੱਖਿਆ ਹੋਇਆ ਹੈ ਅਤੇ ਉਸਦੇ ਪੈਰਾਂ 'ਚ ਖਾਲੀ ਇੰਜੈਕਸ਼ਨ ਪਿਆ ਹੋਇਆ ਹੈ, ਜਿਸ ਤੋਂ ਸਪਸ਼ਟ ਹੁੰਦਾ ਹੈ ਕਿ ਨਸ਼ੇ ਦਾ ਇੰਜੈਕਸ਼ਨ ਲਗਾਉਣ ਤੋਂ ਬਾਅਦ ਇਹ ਨੌਜਵਾਨ ਬੇਸੁੱਧ ਹੋ ਚੁੱਕਾ ਹੈ। ਦਿੱਲੀ ਮਹਿਲਾ ਕਮਿਸ਼ਨ ਦੀ ਚੇਅਰਪਰਸਨ ਸਵਾਤੀ ਮਾਲੀਵਾਲ ਨੇ ਜਬਰ ਜਨਾਹ ਅਤੇ ਕਤਲ ਦੇ ਮਾਮਲੇ ਵਿੱਚ ਜੇਲ੍ਹ ਦੀ ਸਜ਼ਾ ਕੱਟ ਰਹੇ ਡੇਰਾ ਸੱਚਾ ਸੌਦਾ ਦੇ ਮੁਖੀ ਰਾਮ ਰਹੀਮ ਨੂੰ ਪੈਰੋਲ ਦੇਣ ਤੇ ਹਰਿਆਣਾ ਸਰਕਾਰ ਦੀ ਨਿੰਦਾ ਕੀਤੀ ਹੈ। ਸਵਾਤੀ ਮਾਲੀਵਾਲ ਨੇ ਕਿਹਾ ਕਿ ਰਾਮ ਰਹੀਮ ਇੱਕ ਬਲਾਤਕਾਰੀ ਹੈ, ਉਸ ਨੂੰ ਅਦਾਲਤ ਵੱਲੋਂ ਉਮਰ ਕੈਦ ਦੀ ਸਜ਼ਾ ਦਿੱਤੀ ਗਈ ਹੈ, ਪਰ ਹਰਿਆਣਾ ਸਰਕਾਰ ਉਸ ਨੂੰ ਜਦੋਂ ਚਾਹੇ ਪੈਰੋਲ ਦਿੰਦੀ ਹੈ। ਇਸੇ ਦੌਰਾਨ ਰਾਮ ਰਹੀਮ ਸਤਸੰਗ ਆਯੋਜਿਤ ਕਰ ਰਿਹਾ ਅਤੇ ਭਾਜਪਾ ਦੇ ਆਗੂ ਇਹਨਾਂ ਪ੍ਰੋਗਰਾਮਾਂ ਵਿੱਚ ਹਿੱਸਾ ਲੈ ਰਹੇ ਹਨ। ਉਧਰ ਦੂਜੇ ਪਾਸੇ ਹਰਿਆਣਾ ਦੇ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਨੇ ਕਿਹਾ ਕਿ ਡੇਰਾ ਸਿਰਸਾ ਦੇ ਮੁਖੀ ਗੁਰਮੀਤ ਰਾਮ ਰਹੀਮ ਨੂੰ ਪੈਰੋਲ ਦਿਵਾਉਣ ਵਿੱਚ ਉਹਨਾਂ ਦਾ ਕੋਈ ਹੱਥ ਨਹੀਂ ਹੈ ਤੇ ਇਹ ਸਭ ਜੇਲ੍ਹ ਦੇ ਨਿਯਮਾਂ ਤਹਿਤ ਹੋਇਆ ਹੈ। ਦੱਸਣਯੋਗ ਹੈ ਕਿ ਡੇਰਾ ਸਿਰਸਾ ਦੇ ਮੁਖੀ ਨੂੰ ਪੈਰੋਲ ਪਿਛਲੇ ਹਫ਼ਤੇ ਦਿੱਤੀ ਗਈ ਹੈ। ਵਿਰੋਧੀ ਧਿਰ ਦਾ ਕਹਿਣਾ ਹੈ ਕਿ ਡੇਰਾ ਸਿਰਸਾ ਮੁਖੀ ਨੂੰ ਹਰਿਆਣਾ ਦੇ ਵਿਧਾਨ ਸਭਾ ਹਲਕੇ ਆਦਮਪੁਰ ਦੀ ਜਿਮਨੀ ਚੋਣ ਦੇ ਮੱਦੇਨਜ਼ਰ ਪੈਰੋਲ ਦਿੱਤੀ ਗਈ ਹੈ। ਇੰਨਾ ਹੀ ਨਹੀਂ, ਪੈਰੋਲ ਤੇ ਆਉਣ ਤੋਂ ਬਾਅਦ ਡੇਰਾ ਸਿਰਸਾ ਮੁਖੀ ਵੱਡੇ ਸਮਾਗਮਾਂ ਵਿੱਚ ਸ਼ਾਮਿਲ ਹੋ ਰਿਹਾ ਹੈ ਤੇ ਸਮਾਗਮਾਂ ਵਿੱਚ ਭਾਜਪਾ ਆਗੂ ਵੀ ਪਹੁੰਚ ਕੇ ਡੇਰਾ ਮੁਖੀ ਨਾਲ ਮੁਲਾਕਾਤ ਕਰ ਰਹੇ ਹਨ। ਇਸ ਤੋਂ ਪਹਿਲਾਂ ਰਾਮ ਰਹੀਮ ਨੂੰ 17 ਜੂਨ ਨੂੰ ਵੀ 1 ਮਹੀਨੇ ਦੀ ਪੈਰੋਲ ਦਿੱਤੀ ਗਈ ਸੀ। ਰਾਮ ਰਹੀਮ ਜਬਰ ਜਨਾਹ ਅਤੇ ਕਤਲ ਦੇ ਮਾਮਲੇ ਵਿੱਚ ਸਾਲ 2017 ਤੋਂ ਹਰਿਆਣਾ ਦੀ ਸੁਨਾਰੀਆ ਜੇਲ੍ਹ ਵਿੱਚ ਸਜ਼ਾ ਕੱਟ ਰਿਹਾ ਹੈ। ਦਿੱਲੀ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਵੱਲੋਂ ਭਾਰਤੀ ਕਰੰਸੀ ਨੋਟਾਂ ਤੇ ਭਗਵਾਨ ਗਣੇਸ਼ ਅਤੇ ਦੇਵੀ ਲక్ష్ਮੀ ਦੀਆਂ ਤਸਵੀਰਾਂ ਛਾਪਣ ਦੀ ਮੰਗ ਕੀਤੀ ਗਈ ਸੀ। ਕੇਜਰੀਵਾਲ ਦੀ ਇਸ ਮੰਗ ਤੋਂ ਇੱਕ ਦਿਨ ਬਾਅਦ ਕਾਂਗਰਸ ਦੇ ਸੰਸਦ ਮੈਂਬਰ ਮਨੀਸ਼ ਤਿਵਾੜੀ ਨੇ ਅੱਜ ਪੁੱਛਿਆ ਕਿ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਦੀ ਤਸਵੀਰ ਨੂੰ ਨਵੇਂ ਨੋਟਾਂ ਤੇ ਕਿਉਂ ਨਾ ਛਾਪਿਆ ਜਾਵੇ। ਸ਼੍ਰੀ ਅਨੰਦਪੁਰ ਸਾਹਿਬ ਲੋਕ ਸਭਾ ਹਲਕੇ ਤੋਂ ਕਾਂਗਰਸ ਦੇ ਸੰਸਦ ਮੈਂਬਰ ਤਿਵਾੜੀ ਨੇ ਟਵੀਟ ਕੀਤਾ ਕਿ ਕਰੰਸੀ ਨੋਟਾਂ ਦੀ ਨਵੀਂ ਸੀਰੀਜ਼ ਤੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਤਸਵੀਰ
ਤਸਵੀਰ ਕਿਉਂ ਨਹੀਂ ਹੋਣੀ ਚਾਹੀਦੀ। ਇੱਕ ਪਾਸੇ ਮਹਾਤਮਾ ਗਾਂਧੀ ਦੀ ਤਸਵੀਰ ਅਤੇ ਦੂਜੇ ਪਾਸੇ ਡਾਕਟਰ BR ਅੰਬੇਦਕਰ ਦੀ ਤਸਵੀਰ। ਜ਼ਿਕਰਯੋਗ ਹੈ ਕਿ ਪਿਛਲੇ ਦਿਨ ਇੱਕ ਪੱਤਰਕਾਰ ਸੰਮੇਲਨ ਵਿੱਚ ਕੇਜਰੀਵਾਲ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਅਪੀਲ ਕੀਤੀ ਸੀ ਕਿ ਭਾਰਤੀ ਕਰੰਸੀ ਨੋਟਾਂ ਤੇ ਭਗਵਾਨ ਗਣੇਸ਼ ਅਤੇ ਮਾਂ ਲక్ష్ਮੀ ਦੀ ਤਸਵੀਰ ਛਾਪੀ ਜਾਵੇ। ਇੱਥੇ ਇਹ ਵੀ ਦੱਸਣਾ ਬਣਦਾ ਹੈ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੀ ਭਗਵੰਤ ਮਾਨ ਸਰਕਾਰ ਨੇ ਸਰਕਾਰੀ ਦਫ਼ਤਰਾਂ ਵਿੱਚ ਭਗਤ ਸਿੰਘ ਅਤੇ ਡਾਕਟਰ ਭੀਮ ਰਾਓ ਅੰਬੇਦਕਰ ਦੀਆਂ ਤਸਵੀਰਾਂ ਲਗਾਈਆਂ ਸਨ। ਮੀਡੀਆ ਹਲਕਿਆਂ ਵਿੱਚ ਚਰਚਾ ਚੱਲ ਰਹੀ ਹੈ ਕਿ ਹੁਣ ਫੋਟੋ ਨੂੰ ਲੈ ਕੇ ਰਾਜਨੀਤੀ ਹੋਣ ਲੱਗੀ ਹੈ। ਦਿੱਲੀ ਅਤੇ ਪੰਜਾਬ ਤੋਂ ਬਾਅਦ ਹੁਣ ਤੇਲੰਗਾਨਾ 'ਚ ਭਾਜਪਾ ਤੇ ਵਿਧਾਇਕਾਂ ਨੂੰ ਖਰੀਦਣ ਦਾ ਆਰੋਪ ਲੱਗਿਆ ਹੈ। ਤੇਲੰਗਾਨਾ ਪੁਲਿਸ ਨੇ ਤੇਲੰਗਾਨਾ ਰਾਸ਼ਟਰ ਸਮਿਤੀ ਯਾਨੀ TRS ਦੇ 4 ਵਿਧਾਇਕਾਂ ਨੂੰ ਖਰੀਦਣ ਦੀ ਕੋਸ਼ਿਸ਼ ਦਾ ਖੁਲਾਸਾ ਕੀਤਾ ਹੈ। ਸਾਈਬਰਾਬਾਦ ਪੁਲਿਸ ਨੇ ਦਾਅਵਾ ਕੀਤਾ ਹੈ ਕਿ ਇੱਕ ਫਾਰਮ ਹਾਊਸ ਦੀ ਤਲਾਸ਼ ਦੌਰਾਨ 3 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। गिरफ्तार किए गए तीनों व्यक्ति KCR दी पार्टी TRS के विधायकों को खरीदण आए सन अते इन्हां कोलों नकदी अते चैक भी बरामद किए गए हैं। TRS ने इस मामले च भाजपा को दोषी ठहराया। पार्टी के बुलारे कृष्णत ने कहा कि KCR के विधायक विकण वाले नहीं। TRS के जिन्हां विधायकों को खरीदण की कोशिश की गई है उन्हां च गोवाला बलाराजू, बीरम हर्षवर्धन, पायलट रोहित रेड्डी अते रेगा कंथाराम के नाम शामिल हैं। ध्यान रहे कि इस तो पहला दिल्ली अते पंजाब अंदर भी भाजपा ते आम आदमी पार्टी के विधायकों को खरीदण का आरोप लग चुका है। ਭਾਰਤੀ ਕ੍ਰਿਕਟ ਦੀਆਂ ਮਹਿਲਾ ਖਿਡਾਰਨਾਂ ਨੂੰ ਵੀ ਹੁਣ ਪੁਰਸ਼ ਟੀਮ ਦੇ ਬਰਾਬਰ ਹੀ ਮੈਚ ਦੀ ਫੀਸ ਦਿੱਤੀ ਜਾਵੇਗੀ। ਅੱਜ ਵੀਰਵਾਰ ਨੂੰ ਭਾਰਤੀ ਕ੍ਰਿਕਟ ਕੰਟਰੋਲ ਬੋਰਡ ਯਾਨੀ BCCI ਦੇ ਸਕੱਤਰ ਜੈ ਸ਼ਾਹ ਨੇ ਇਹ ਐਲਾਨ ਕੀਤਾ ਹੈ। BCCI ਦੇ ਆਫੀਸ਼ੀਅਲ ਟਵਿੱਟਰ ਹੈਂਡਲ ਤੇ ਸ਼ਾਹ ਨੇ ਕਿਹਾ ਕਿ ਮੈਂ ਵਾਅਦਾ ਕੀਤਾ ਸੀ ਕਿ BCCI ਪੁਰਸ਼ ਅਤੇ ਮਹਿਲਾ ਕ੍ਰਿਕਟ ਟੀਮ ਦੇ ਖਿਡਾਰੀਆਂ ਦੀ ਮੈਚ ਫੀਸ ਵਿੱਚ ਬਰਾਬਰੀ ਲਿਆਏਗਾ। ਇਹ ਉਸੇ ਦਿਸ਼ਾ ਵਿੱਚ ਉਠਾਇਆ ਗਿਆ ਇੱਕ ਕਦਮ ਹੈ। ਹੁਣ BCCI ਦੀ ਸੈਂਟਰਲ ਕੰਟਰੈਕਟ ਲਿਸਟ ਵਿੱਚ ਸ਼ਾਮਿਲ ਮਹਿਲਾ ਕ੍ਰਿਕਟ ਖਿਡਾਰੀਆਂ ਨੂੰ पुरुष टीम के खिडारियों के बराबर फीस मिलेगी। दसणयोग है कि न्यूजीलैंड क्रिकेट बोर्ड ने इस साल के शुरुआत में प्लेयर्स एसोसीएशन के नाल एक कॉन्ट्रैक्ट साइन किया सी। इस दे तहत उत्थे भी हुण मेल अते फीमेल प्लेयर्स नूं बराबर मैच फीस मिलती है। इस दे चलदियां आस्ट्रेलियाई क्रिकेट बोर्ड भी इस ते काम कर रहा, पर BCCI ने यह काम पहला ही कर दिखाया है। अमेरिका के सूबे टैक्सास विच 2019 विच पहले दस्ताधारी भारतीय अमेरिकी सिख पुलिस अफसर संदीप धालीवाल की हत्या के दोषी रॉबर्ट सॉलिस नूं मौत की सज़ा सुनाई गई है। यह फैसला नागरिकों के बने पैनल जूरी वालों दिता गया। सॉलिस ने सज़ा सुनने तो बाद कोई प्रतिक्रिया नहीं दी। मौत की सज़ा की सिफारिश करने तो पहला जूरी ने सिर्फ 35 मिनट लिए विचार वटांदरा किया। इस दे नाल ही हैरिस काउंटी शेरिफ अते गोजालेज ने ट्वीट करके कहा कि फैसला आ गया है कि मानयोग जजां ने रॉबर्ट सॉलिस नूं मौत की सज़ा सुनाई है। उन्होंने कहा कि धालीवाल नूं इन्ने सालों बाद इंसाफ मिला। इस दे नाल ही फैसले तो पहला दोषी सॉलिस ने अपने बचाव विच गवाही दी अते जजां नूं कहा कि उसने धालीवाल नूं गलती नाल गोली मार दी सी। हालांकि इस्तगासा पक्ष ने दलील दी सी कि सॉलिस ने जानबूझ के धालीवाल नूं गोली मारी सी। दसणयोग है कि 27 सितंबर 2019 नूं डिप्टी संदीप धालीवाल नूं एक ट्रैफिक स्टॉप का संचालन करते समय गोली मार दी गई सी। फिलहाल अज दे बुलेटिन दे विच इन्ना ही। होर खबरां लई वेखदे रहो प्रवासी TV। मैं दिओ इजाजत। धन्नवाद। तो तुसी खबरां सुन रहे सी, देख रहे सी प्रवासी TV ते। साडे नाल इस वेले मार्टिन मिडोरस वार्ड नंबर 3 और 4 तो न्यूली इलैक्टेड, आई वुड से री इलैक्टेड रीजनल काउंसलर साडे नाल स्टूडियो दे विच ने। और जिस तरह मैं अनाउंस किया ही सी, साडे नाल अज गलबात करनगे। स्टूडियो च आए ने स्पैशल चल के और परफॉर्मेंस हुंडई ब्रैम्पटन के सहयोग नाल असीं खबरां पेश कीतियां हैं। तुहानूं गड्डी कितों नहीं मिल रही हुंडई दी, एक थां ऐसी जिथे मिल जाएगी। जाओ प्रवासी का हवाला दवो, डील भी बेस्ट मिलेगी। 9058631160 905 863 1160 इन्हां दा फोन नंबर है। इंडो कैन आटो 9056701833 ये हाजिर ने डिक्सी गुरु घर के सामने लैके बेस्ट पार्ट्स बेस्ट रेट ते। मनजीत नाल करो गल 9056701833। मनिंदर सिंह मान हाजिर ने डिक्सी गुरु घर के नाल वाले प्लाजे च 1 नंबर यूनिट 9056967764 905 696 7764। गलबात करो मनिंदर सिंह मान नाल। टैक्स अकाउंटिंग, बुक कीपिंग, कंपनी इनकॉर्पोरेशन, बिजनेस वास्ते लोन, टैक्स ऑडिट सब दे लई सर्टिफाइड प्रोफैशनल अकाउंटेंट मनिंदर सिंह मान।
ਤੇ ਆਓ ਫਿਰ ਗੱਲਬਾਤ ਕਰਦੇ ਹਾਂ ਮਾਰਟਨ ਮਡੋਰਸ ਹੋਰਾਂ ਨਾਲ. ਮਾਰਟਨ, ਵੈਲਕਮ ਟੂ ਸਟੂਡੀਓ ਐਂਡ ਆਈ ਥਿੰਕ this is your first interview after your victory. Yes, and certainly I want to recognize all the great work that you do here at Parvasi, Mr. Sani. You bring issues that matters, issues that are impactful in Brampton, and I just wanted to thank you personally, and also come here and have the opportunity to talk about. I know we look forward for the next 4 years, and there's a lot of positive feeling about moving forward. Okay, so this is your third term now as a regional councillor representing your voters, your residents, Ward 3 and 4. I think many people were thinking that you will win at the end. Are you happy with the margin of victory? You know what? I personally feel that even if there's one vote against me, I would like to know why. That's a signal that some people, you can't please everyone, but I certainly want to keep improving. So I want to recognize, I want to find out to see where I can do better, how I can do better, if it's a question of listening. I know you can't please everyone, but I certainly strive to always do the best I can. Okay, and Diwali festival, biggest festival for all of us, I mean Indians or South Asians, we can say. We celebrated Diwali, but unfortunately, because of few people, not few, I mean they might be in hundreds at least, and it's a big number. So there were so many illegal activities in couple of plazas, particularly close to Sheridan College, that City Plaza and Plaza at Ray Lawson and McLaughlin, and they come under your wards and your area. Yeah. And I'm sure you must be aware of all that, what happened on that day. So I just want your opinion on that, and I'm sure you are a member of police board also. Yes. Being regional councillor. So how we can make sure that such thing don't happen again and again? Yeah, and let's be clear. I think you raised a really important point. Some of the locations we do know where there's more of a tendency to have those type of celebrations. So if we talked about some of those plazas, a couple months ago, just before council, I moved a motion to have staff work with police services to create a bylaw in terms of how do we ensure that we can regulate these plazas, especially when there's no after hours of operation. So one could be, physical barriers as we do at the College Plaza, or is it something that we have to require them to have security? In this instance, you would have expected, and one of the disappointments is you would have expected at those College Plazas that there would have been, that's where a majority of activity would have been. I know there needs to be now an opportunity for me to speak with not only our bylaw officers, and I do have something scheduled for us to understand where we can improve, because one thing I did notice, it seemed like a war zone at times. In certain neighborhoods, there was smoke everywhere, and I received tons of calls, and that was especially on campaign night, and I witnessed, just across the street from where I was, several, firecrackers which are illegal. So I think we have to look at, we've talked about this in council, of probably trying to bring all firecracker activity to one or two locations, and having people, inviting them to bring their fireworks and do it in a safe manner. But, we'd be kidding of ourselves if we think that we're going to be able to stop it across the city. Every year, I'm sure, this has a question of education as well. We need to educate the public why, what are the dangers around it, what are the penalties, and look at having stronger penalties, and then after look at how do we have more of a presence on those special events. But we don't want to make it to seem that these are celebrations, these are very important, cultural aspects, and we don't want it to seem that all of a sudden we're a policing state. So we need to find ways to work with community leaders, work with all the civic organizations on how to engage with people. Maybe, like I said, is have centralized areas across the city where people can bring their fireworks and go do it in a safe manner. Okay, so this debate will be on for till the next year Diwali. Yes. I'm sure city, police, all those bylaw officers, they should all sit together and take it very, very seriously. Thank God there was no physical harm or physical injuries, but the situation was so volatile, anything could have happened.
Yeah, certainly. And when it comes to the safety, that's the most important aspect, and also fire safety, and also these are the aspects that are extremely important that we need to focus on. But again, we'd be kidding ourselves if we think we're going to find a magic solution, because we can even dedicate centralized areas, and if people don't want to go and they just want to do it at the convenience of their home, it's really changing about behavior. It's really trying to get more education out there, really trying, because to a community over 700,000 people, to have adequate bylaw and police, it's just not viable. Yeah. So we really have to be realistic on what we do. Okay, and those people who don't listen, who don't follow the rule, there must be strict punishment for those people. There is no question about that. Last council we have seen, it was so much bickering, and Brampton was all over in the news, but not for good reasons, always for the bad reasons. Yeah. So let's start freshly again. So do you think that things will improve? There will be united council this time? What do you have to say from your side? Well, I'm hoping so. I must say I have to respect the results of the election. Everyone has their mandate, respective councillors and the mayor, and you got to respect what the will of the people are. I am kind of disappointed with some of the rhetoric I've heard. I know there was actually an interview here with the mayor yesterday on some of the aspects of an old guard, and that council wanted to build a cricket stadium, the council wanted to do this, or he wanted to do this, and then after he talks about having the majority, I don't think that's the type of rhetoric, and I respect that the mayor won with the landslide, and I want to work with him. I think members of council want to work all together. We want to work better for the community. We have new members, and I know he mentioned members. He forgot to mention, for example, Rod Power, in 78 city councillor, who brings a wealth of experience. He used to be on committee of adjustment, engineer. So I think we have someone who's going to bring some mindset. I'm very excited about Gurtap. Gurpratap, and I know him as a guru, and someone who worked in former Mayor Linda's office, who I have a very close relationship, and I know what he brings to the table. I know we have the new councillor out in wards 2 and 6, the city councillor, but I also some of my old colleagues who I've worked with for many years, and maybe we didn't see eye to eye. I think it's an opportunity for a reset. It's for us to refresh our views, and at the end of the day, this idea, this mentality that now you have a majority, so now we will rule and we will do whatever we want, I think that creates issues, and that's not what we want. I think there are important issues we have to tackle, and certainly the number one question I always say here, and it's not for me to oppose anyone, when we talk about all these issues we want to do, we did 4 tax freezes. Show me how we're going to pay for everything. So I heard, for example, that we blocked a cricket stadium. Listen, I want to build everything. The only question I ask, and I'm waiting to hear that at council, is how can we afford it? So you tell me with the rate of inflation that we've gone on. So I just want numbers to speak. So, and it's not against anybody specifically. I'm not trying to block it. I want to do everything everyone wants to. Anyways, but moving forward, I certainly have improvement to do on my side. I take responsibility, looking in hindsight that maybe there are times that, you don't have to be, so adversarial. I think there's ways that we can work better together. I want to take that approach. I know that I can do better. And certainly we hear from the people, they want us to all work together, and I respect everyone's authority, and I want to be a team player too and move Brampton together, but I won't I won't sacrifice my integrity. I won't, I will respectfully oppose decisions which I don't think are correct, and we would just want to ensure that our city runs in a transparent and accountable way. And, what happened in previous terms of council, and I just hope moving forward, especially not, withstanding that each councillor votes on what they think is best for their ward, and they think what's best for the city of Brampton. And it's not about, Team A, Team B, Team C. It should be Team Brampton. And I certainly look forward to working with everyone. Okay, wonderful. So Martin Medores has been re-elected as regional councillor from Ward 3 and 4. He is thankful to all of his supporters, voters, volunteers, whosoever helped me. So he has come for that today particularly. I will keep talking to you in future also. Any
particular plan in your mind which you couldn't do during the last term and you will try to give priority this term? Yeah, I think we've had, specifically in wards 3 and 4, there's a couple of issues. We know community safety is a big issue. And, notwithstanding sitting on the police board, and we just talked about what happened at some of the plazas. So we need to find ways when it comes to community safety, that's a top priority. And how do we address that in a meaningful manner? We keep spinning our wheels. The second thing is there's a proliferation of illegal basement apartments and property standard issues that continue to be issues that we're trying to struggle with. We want the city to be, what the city of Brampton was before. And I think finally we really have to address our funding situation at the city, our budget situation, because again, we always talk about how we have an underreported population. We're talking about over approximately 80,000 people to 100 that are not part of our population, but we get funded by the province and the federal government based on official population. So my appeal is with the MPPs and MPs to really support Brampton in getting its fair share when it comes to funding and investment. Wonderful. So Mr. Martin Medores is a sitting regional councillor also, though the official swearing-in ceremony for the next council will be soon, but still you can contact him anytime, any of ideas, any opinion, any issue you want to discuss with me is always welcomed. You would like to give any contact number, any other information you want to share with us? Yeah, just lastly, if anyone wants to call me directly, 416-806-0239, 416-806-0239, and that's my direct cell, and people can call me directly and talk about any issues that they may have. Okay, thank you so much. You have a very good relations with our South Asian Indian Punjabi community always, and all I can tell you is that you're already doing wonderful job. Keep it up, but take the community safety issue on priority, which you are already taking. And people are really, really outrageous on this, and I'm sure you are taking it already seriously. Thank you, yes. Thank you so much, and talk to you soon. Thank you very much. Thanks for coming. पिछले 25 साल तो लगातार पंजाब किंग ने बनाई जिंदगी होर सौखी फ्रोजन वेजिटेबल पराठा करी स्नैक्स हनी कुकीज ते कन्फेक्शनरी पंजाब किंग वेले दी बचत ते लाजवाब ज़ायकियां दा साथ सिर्फ पंजाब किंग फूड प्रोडक्ट्स दे नाल अवेलेबल एट योर नियरेस्ट स्टोर फॉर फर्दर इंफॉर्मेशन कॉन्टैक्ट एवरेस्ट ट्रेडर्स 905 673 5758 905 673 5758 पंजाब और बिजली दा बिल तुसी तां बड़े स्मार्ट हो जी ब्रैम्पटन सोलर लाइटिंग नु कॉल करो 4166691313 416 669 1313 bramptonsolar.com हुण तुहाडी वारी है स्मार्ट बनन दी पंजाब किंग ने बनाई जिंदगी होर सौखी फ्रोजन वेजिटेबल पराठास करीज स्नैक्स हनी कुकीज ते कन्फेक्शनरी पंजाब किंग वेले दी बचत ते लाजवाब ज़ायकियां दा साथ सिर्फ पंजाब किंग फूड प्रोडक्ट्स दे नाल अवेलेबल एट योर नियरेस्ट स्टोर फॉर फर्दर इंफॉर्मेशन कॉन्टैक्ट एवरेस्ट ट्रेडर्स 905 673 5758 905 673 5758 डेंचर क्लिनिक ਇੱਥੇ ਕੰਪਲੀਟ ਡੈਂਚਰ ਪਾਰਸ਼ੀਅਲ ਡੈਂਚਰ ਫਲੈਕਸੀਬਲ ਡੈਂਚਰ ਇਮੀਡੀਏਟ ਡੈਂਚਰ ਤੇ ਇੰਪਲਾਂਟਡ ਡੈਂਚਰ ਕੀਤੇ ਜਾਂਦੇ ਹਨ ਡੈਂਚਰ ਰਿਲੇਟਡ ਸਾਰਾ ਕੰਮ ਸਾਡੀ ਲੈਬ ਦੇ ਵਿੱਚ ਹੀ ਹੁੰਦਾ ਹੈ ਇਸ ਲਈ ਕੁਆਲਿਟੀ ਵਧੀਆ ਤੇ ਕੀਮਤਾਂ ਮੁਨਾਸਿਬ ਹੁੰਦੀਆਂ ਹਨ ਸਾਡੇ ਨਾਲ ਡੈਂਟਿਸਟ ਦੀ ਪੂਰੀ ਟੀਮ ਜੁੜੀ ਹੋਈ ਹੈ ਦੰਦ ਕਢਵਾਉਣ ਲਈ ਜਾਂ ਲਗਵਾਉਣ ਲਈ ਜਾਂ ਫਿਰ ਇੰਪਲਾਂਟਡ ਡੈਂਚਰ ਕਰਵਾਉਣ ਲਈ ਹਮੇਸ਼ਾ ਯਾਦ ਰੱਖੋ ਨਿਊ ਸਮਾਈਲ ਡੈਂਚਰ ਕਲੀਨਿਕ ਡੈਂਚਰ ਰਿਲੇਟਡ ਸਾਰੀਆਂ ਜ਼ਰੂਰਤਾਂ ਲਈ ਕਾਲ ਕਰੋ 416 746 4500 न्यू स्माइल अपने घर के खाने में कुछ अलग ही बात होती है चाहे वो मक्खन वाली दाल हो या घी वाली इडलियां आखिर वैरायटी भी तो जरूरी है ना और जब टाइम ना मिले तब क्या खाना जो भी हो ब्रांड्स का स्वाद और अपनों का साथ हमेशा आपके साथ रहेगा बरास फूड कल्चर ऑफ इंडिया Hello friends and realtors, I Avtar Manhas pleased to announce the opening of
427 Realty Inc. Brokerage, 680 Rexdale Boulevard, right across from the ਵੈਸਟ ਕੈਨ ਮੌਰਗੇਜਸ ਦਾ ਵੀ ਕਿਸੇ ਤਰ੍ਹਾਂ ਦੀ ਮੌਰਗੇਜ ਲੈਣੀ ਹੈ ਤੇ ਆਲਵੇਜ਼ ਕਾਲ ਮਿਸਟਰ ਅਰਸ਼, ਜਿਹੜੇ 24 ਘੰਟਿਆਂ ਦੇ ਵਿੱਚ ਤੁਹਾਨੂੰ ਸਾਰੀ ਦੀ ਸਾਰੀ ਜਾਣਕਾਰੀ ਦੇ ਦਿੰਦੇ ਆ। ਤਾਂ ਲਓ ਮੈਂ ਫਿਰ ਨੰਬਰ ਦੇ ਦੇਵਾਂ ਇਹਨਾਂ ਦਾ 4379975293। ਤਾਂ 24 ਘੰਟਿਆਂ ਦੇ ਵਿੱਚ ਆਪਣੀ ਮੌਰਗੇਜ ਦੀ ਹਾਂ ਜਾਂ ਨਾ ਲੈਣੀ ਹੈ ਤੇ ਇੱਕ ਵਾਰੀ ਮੌਕਾ ਜ਼ਰੂਰ ਦਿਓ ਵੈਸਟ ਕੈਨ ਮੌਰਗੇਜ ਦੇ ਅਰਸ਼ ਨੂੰ। ਔਰ ਇਹ ਤੁਹਾਨੂੰ ਪ੍ਰਾਈਵੇਟ ਫੰਡਸ, ਪ੍ਰਾਈਵੇਟ ਮੌਰਗੇਜ, ਸੈਕੰਡ ਮੌਰਗੇਜ 80% ਤੱਕ ਦੀ ਫਾਈਨੈਂਸਿੰਗ ਦਾ ਕੰਮ ਵੀ ਕਰਵਾ ਕੇ ਦਿੰਦੇ ਆ। 4379975293। ਕਲੋਜ਼ਿੰਗ ਦਾ ਤੁਹਾਨੂੰ ਸ਼ਾਨਦਾਰ ਕੰਮ ਕਰਵਾ ਕੇ ਦਿੰਦੇ ਆ ਰਵੀ ਗੁਲਾਟੀ, ਚਾਹੇ ਪਰ ਤੁਹਾਡੀ ਕੋਈ ਰੈਜ਼ੀਡੈਂਸ਼ੀਅਲ ਜਾਂ ਕਮਰਸ਼ੀਅਲ ਕਲੋਜ਼ਿੰਗ ਹੋਵੇ ਕਿਸੇ ਵੀ ਤਰ੍ਹਾਂ ਦੀ। 9054590059 ਇਹਨਾਂ ਦਾ ਪੁਰਾਣਾ ਉਹੀ ਨੰਬਰ ਹੈ, ਜਾਣਿਆ ਪਛਾਣਿਆ ਪਿਛਲੇ 16 17 18 ਸਾਲ ਤੋਂ। ਇਹ ਹਾਈਵੇ 10 ਤੇ ਸਟੀਲ ਦੇ ਇਲਾਕੇ 'ਚ ਤੁਹਾਡੇ ਲਈ ਹਾਜ਼ਰ ਨੇ। 9054590059 ਬਫਲੋ ਵਾਲੇ ਪਲਾਜ਼ੇ 'ਚ। ਤੇ ਫਿਰ ਨਿਆਗਰਾ ਫਾਲਟ ਤੁਹਾਡੇ ਲਈ ਹਾਜ਼ਰ ਨੇ ਵਿਰਸਾ ਫਾਈਨ ਐਂਡ ਕੁਜ਼ੀਨ 299 296 5001। ਕੋਈ ਵੀ ਤੁਸੀਂ ਖਾਣਾ ਖਾਣ ਦਾ ਤੁਹਾਡਾ ਮਨ ਹੋਵੇ, ਅਗਰ ਗਏ ਦੇ ਆ ਨਿਆਗਰਾ ਫਾਲਸ ਤੇ ਤੁਸੀਂ ਕਦੀ ਵੀ ਜਾਓਗੇ ਤੁਹਾਡਾ ਵੈਲਕਮ ਹੋਏਗਾ। 11-12 ਵਜੇ ਖੁੱਲ ਜਾਂਦੇ ਆ। ਨਾਸ਼ਤਾ ਕਰਨਾ ਕਰ ਲਓ, ਲੰਚ ਡਿਨਰ ਲੇਟ ਨਾਈਟ ਤੱਕ ਤੁਹਾਡੇ ਲਈ ਹਾਜ਼ਰ ਨੇ ਮਿਸਟਰ ਕੰਗ ਆਪਣੀ ਪੂਰੀ ਟੀਮ ਦੇ ਨਾਲ ਨਿਆਗਰਾ ਫਾਲ ਦੇ ਵਿੱਚ ਕਲਿਫਟਨ ਹਿੱਲ ਦੇ ਨਾਲ ਵਿਕਟੋਰੀਆ ਐਵਨਿਊ ਦੇ ਉੱਤੇ। 299 296 5001। ਅਵੇ ਮਾਥੁਰ ਦਾ ਨੰਬਰ ਹੈ 9059783788। ਔਰ ਮਾਥੁਰ ਸਾਹਿਬ ਦਾ ਕਹਿਣਾ ਹੈ ਜੀ ਕਿ ਤੁਹਾਨੂੰ ਅਗਰ ਨਿਆਗਰਾ ਰੀਜਨ 'ਚ ਕੋਈ ਪ੍ਰਾਪਰਟੀ ਪਸੰਦ ਆਈ ਹੈ, ਇਨਵੈਸਟਮੈਂਟ ਕਰਨਾ ਹੈ, ਨਾਲੇ ਤਾਂ ਨਿਆਗਰਾ ਫਾਲ ਜਾਓ, ਘੁੰਮ ਫਿਰ ਕੇ ਆਓ ਤੇ ਨਾਲੇ ਇਹਨਾਂ ਦੇ ਰਾਹੀਂ ਪ੍ਰਾਪਰਟੀ ਦੇਖ ਕੇ ਆਓ। ਪ੍ਰਾਪਰਟੀ ਲੈਣੀ ਨਾ ਲੈਣੀ ਤੁਹਾਡਾ ਡਿਸੀਜਨ, ਪਰ ਇਹ ਤੁਹਾਨੂੰ ਦੇਣਗੇ ਬੈਸਟ ਟੂ ਬੈਸਟ ਸਲਾਹ। 9059783788। ਤੁਸੀਂ ਕਿਤੇ ਵੀ ਫੰਕਸ਼ਨ ਕਰਨਾ, ਚਾਂਦਨੀ ਵਾਲਿਆਂ ਦੇ 4 ਬੈਂਕਟ ਹਾਲ ਨੇ, ਟੋਰਬਮ ਔਰ ਕੁਈਨ ਦੇ ਇਲਾਕੇ 'ਚ 3, ਮਾਲਟਨ ਦੇ ਵਿੱਚ ਚਾਂਦਨੀ ਵਿਕਟੋਰੀਆ 4ਥਾ, 5ਵਾਂ ਹੈ ਇਹਨਾਂ ਦਾ ਕੈਲਡਨ ਕੰਟਰੀ ਕਲੱਬ, ਸ਼ਾਨਦਾਰ 200 ਏਕੜ 'ਚ ਬਣਿਆ ਹੋਇਆ ਗੋਲਫ ਕਲੱਬ। 9054588888 ਨੰਬਰ ਇੱਕੋ ਹੀ ਹੈ, 9054588888। ਇੱਕ ਸੰਦੇਸ਼ ਤੋਂ ਬਾਅਦ ਅਸੀਂ ਹਾਜ਼ਰ। ਕਿਰਪਾਲ ਕਰਤੇ ਕਾਰ ਤੱਕ ਕਿਸ਼ਤਾਂ ਤੇ। ਜ਼ਰੂਰੀ ਸੂਚਨਾ, ਆਟੋ ਇੰਸ਼ੋਰੈਂਸ ਦੇ ਪੈਸੇ ਬਚਾਓ। ਹਰਪ੍ਰੀਤ ਸਿੰਘ ਨੂੰ ਫੋਨ ਲਾਓ 647 621 7890 647 621 7890। ਹਰਪ੍ਰੀਤ ਸਿੰਘ ਨੂੰ ਫੋਨ ਲਾਓ, ਆਟੋ ਇੰਸ਼ੋਰੈਂਸ ਦੇ ਪੈਸੇ ਬਚਾਓ 647 621 7890 647 621 7890। ਜ਼ਰੂਰੀ ਸੂਚਨਾ, ਆਟੋ ਇੰਸ਼ੋਰੈਂਸ ਦੇ ਪੈਸੇ ਬਚਾਓ। ਹਰਪ੍ਰੀਤ ਸਿੰਘ ਨੂੰ ਫੋਨ ਲਾਓ 647 621 7890 647 621 7890। ਹਰਪ੍ਰੀਤ ਸਿੰਘ ਨੂੰ ਫੋਨ ਲਾਓ, ਆਟੋ ਇੰਸ਼ੋਰੈਂਸ ਦੇ ਪੈਸੇ ਬਚਾਓ 647 621 7890 647 621 7890। ਜ਼ਰੂਰੀ ਸੂਚਨਾ, ਆਟੋ ਇੰਸ਼ੋਰੈਂਸ ਦੇ ਪੈਸੇ ਬਚਾਓ। ਅੰਪਾਇਰ ਡਿਸਟ੍ਰੀਬਿਊਸ਼ਨ ਵਾਲਿਆਂ ਨੂੰ ਕੱਲ ਮੈਨੂੰ ਜਾਣ ਦਾ ਮੌਕਾ ਮਿਲਿਆ। ਮਨਜੀਤ ਹੋਰਾਂ ਨਾਲ ਗੱਲਬਾਤ ਹੋਈ, ਉਹਨਾਂ ਦੀ ਟੀਮ ਨਾਲ ਗੱਲਬਾਤ ਹੋਈ, ਬੜਾ ਚੰਗਾ ਲੱਗਾ। ਬਹੁਤ ਹੀ ਵਧੀਆ ਤੁਹਾਡੇ ਲਈ ਫਰੈਸ਼ ਸਵੇਰਾ ਦੇ ਬੜੇ ਪ੍ਰੋਡਕਟਸ ਨੇ। ਇਹਨਾਂ ਦਾ ਦਹੀਂ ਬੜਾ ਮਸ਼ਹੂਰ ਹੋ ਰਿਹਾ, ਇੰਡੀਅਨ ਸਟਾਈਲ ਦਹੀਂ ਹੈ, ਜੋ ਤੁਸੀਂ ਇੰਡੀਆ 'ਚ ਖਾਂਦੇ ਸੀ ਪਿੰਡਾਂ ਦੇ ਵਿੱਚ ਘਰਾਂ 'ਚ, ਉਹੋ ਜਿਹਾ ਦਹੀਂ। ਇਹਨਾਂ ਦੀ ਮਿਲਕ ਬਦਾਮ ਦੀ ਕਿਆ ਬਾਤ ਹੈ, ਰਸ ਮਲਾਈ ਹੈ। ਇਹਨਾਂ ਦੇ ਕੋਲ ਪਾਣੀ ਪੂਰੀ ਜਿਹੜੇ ਗੋਲ ਗੱਪਿਆਂ ਦਾ ਤੇ ਉਹਦੇ ਨਾਲ ਫਿਰ ਪਾਣੀ ਕਾਂਜੀ ਦਾ ਪ੍ਰਬੰਧ ਹੈ। ਹੋਰ ਵੀ ਬੜਾ ਕੁਛ ਹੈ, ਪਨੀਰ ਤੇ ਕਿਆ ਬਾਤ ਹੈ ਸਵੇਰਾ ਦੀ। ਸਾਰੀ ਜਾਣਕਾਰੀ ਤੁਹਾਡੇ ਲਈ ਪੇਸ਼ ਕਰਦੇ ਆ ਅੰਪਾਇਰ distribution.ca ਵਾਲੇ। ਤੇ ਮੇਰੇ ਨਾਲ ਲਾਈਨ ਦੇ ਉੱਤੇ ਆਏ ਹੋਏ ਨੇ ਜੈਰਤ ਹੋਰੀ, ਤੇ ਮੈਂ 1 ਮਿੰਟ ਲਈ ਉਹਨਾਂ ਨਾਲ ਗੱਲਬਾਤ ਤੁਹਾਡੀ ਕਰਵਾਉਣਾ ਚਾਹੁੰਦਾ ਸੀ, ਲੇਕਿਨ ਉਸ ਤੋਂ ਪਹਿਲਾਂ ਤੁਹਾਡੇ ਨਾਲ ਅਸੀਂ ਇੱਕ ਖਬਰ ਸਾਂਝੀ ਕਰਾਂਗੇ ਤੇ ਫਿਰ ਮੀਨਾਕਸ਼ੀ ਹੋਰੀ, ਫਿਰ ਉਸ ਤੋਂ ਬਾਅਦ ਜੈਰਤ ਜੀ। ਪਮੀਆਂ ਜੀ
ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ। ਕੁਝ ਜਿਹੜੀਆਂ ਕੰਸਰਨਿੰਗ ਜਿਹੜੀਆਂ ਖਬਰਾਂ ਇਸ ਵੇਲੇ ਆ ਰਹੀਆਂ ਨੇ ਉਹ ਹੈ ਕਿ ਫਲੂ ਸੀਜ਼ਨ ਜਿਹੜਾ ਹੈ ਇਸ ਵੇਲੇ ਵਾਇਰਸ ਸੀਜ਼ਨ ਜਿਹੜਾ ਹੈ ਪੂਰੀ ਜ਼ੋਰਾਂ ਤੇ ਚੱਲ ਰਿਹਾ ਹੈ। ਇਸ ਕਰਕੇ ਸਿਕ ਕਿਡਸ ਹਸਪੀਟਲ ਦੇ ਵਿੱਚ ਵੀ ਬਹੁਤ ਦਿੱਕਤ ਆ ਰਹੀ ਹੈ, ਬੱਚਿਆਂ ਨੂੰ ਬਹੁਤ ਦੇਰ ਤੱਕ ਇੰਤਜ਼ਾਰ ਕਰਨੀ ਪੈ ਰਹੀ ਹੈ ਬੈੱਡ ਵਾਸਤੇ। ਔਰ RSV ਜਿਹੜਾ ਹੈ ਵਾਇਰਸ ਜਿਹੜਾ ਚੱਲ ਰਿਹਾ ਹੈ, ਰੈਸਪੀਰੇਟਰੀ ਸਿੰਸੈਸ਼ਲ ਵਾਇਰਸ ਜਿਹੜਾ ਇਸ ਦਾ ਨਾਮ ਹੈ। ਔਰ ਬਹੁਤ ਜ਼ਿਆਦਾ ਲੰਬੀਆਂ ਜਿਹੜੀਆਂ ਲਾਈਨਾਂ ਲੱਗੀਆਂ ਹੋਈਆਂ ਨੇ ਡਾਕਟਰ ਨੂੰ ਮਿਲਣ ਵਾਸਤੇ। ਔਰ ਵੱਡੀ ਪ੍ਰੋਬਲਮ ਇਹ ਹੈ ਕਿ ਜਿਸ ਤਰ੍ਹਾਂ ਹੀ ਹੁਣ ਸਰਦੀਆਂ ਦੀ ਸ਼ੁਰੂਆਤ ਹੋ ਰਹੀ ਹੈ ਤੇ ਇਹ ਹੋਰ ਵੀ ਜ਼ਿਆਦਾ ਕੇਸਿਸ ਵਧਣਗੇ ਤੇ ਇਹ ਹੁਣ ਐਪੀਡੈਮਿਕ ਨਾ ਹੋ ਕੇ ਟ੍ਰਿਪਲ ਮੈਡਿਕ ਹੋ ਗਿਆ ਹੈ, ਇਹ ਕਹਿਣਾ ਹੈ ਡਾਕਟਰਸ ਦਾ। ਸਿਕ ਕਿਡ ਹਸਪੀਟਲਸ ਨੇ ਵੀ ਵਾਰਨਿੰਗ ਦਿੱਤੀ ਹੈ ਕਿ ਬਹੁਤ ਜ਼ਿਆਦਾ ਲੰਬੇ ਵੇਟ ਟਾਈਮ ਇਸ ਵੇਲੇ ਚੱਲ ਰਹੇ ਨੇ। ਟੋਰਾਂਟੋ ਦੇ ਇੱਕ ਮਦਰ ਦਾ ਕਹਿਣਾ ਹੈ ਕਿ ਆਪਣੀ 2 ਸਾਲ ਦੀ ਬੱਚੀ ਨੂੰ ਲੈ ਕੇ ਗਈ ਸੀਗੀ ਕਿਉਂਕਿ ਉਸਨੂੰ ਡਬਲ ਨਿਮੋਨੀਆ ਹੋ ਗਿਆ ਸੀਗਾ ਔਰ ਬੱਚੀ ਸਾਹ ਨਹੀਂ ਸੀ ਲੈ ਪਾ ਰਹੀ ਔਰ ਬਰੀਥਿੰਗ ਦੇ ਵਿੱਚ ਉਹਨੂੰ ਕਾਫੀ ਦਿੱਕਤ ਆ ਰਹੀ ਸੀਗੀ, ਜਦ ਕਿ ਸਿਕ ਕਿਡਸ ਹਸਪੀਟਲ ਦੇ ਵਿੱਚ ਬਹੁਤ ਲੰਬੀ ਇੰਤਜ਼ਾਰ ਇਸ ਨੂੰ ਕਰਨੀ ਪਈ। 12 ਘੰਟੇ ਤੇ ਡਾਕਟਰ ਨੂੰ ਦੇਖਣ ਵਾਸਤੇ ਇੰਤਜ਼ਾਰ ਕਰਨੀ ਪਈ, ਉਸ ਤੋਂ ਬਾਅਦ 24 ਘੰਟੇ ਲੱਗੇ ਜਦੋਂ ਕਿ ਇਸ ਨੂੰ ਫਾਈਨਲੀ ਬੈੱਡ ਮਿਲ ਗਿਆ। ਔਰ ਪੂਰੀ ਤਰ੍ਹਾਂ ਨਾਲ ਕਿਓਸ ਬਣੀ ਹੋਈ ਹੈ, ਬਹੁਤ ਸਾਰੇ ਪੇਸ਼ੈਂਟਸ ਉੱਥੇ ਆ ਰਹੇ ਨੇ ਜਿਸ ਕਰਕੇ ਇਹ ਜਿਹੜਾ ਸਿਚੁਏਸ਼ਨ ਹੈ ਜ਼ਿਆਦਾ ਖਰਾਬ ਹੁੰਦੀ ਜਾ ਰਹੀ ਹੈ। ਇਸੇ ਤਰ੍ਹਾਂ ਹੀ ਔਰ ਜਿਹੜੇ ਹੋਰ ਪੀਡੀਆਟ੍ਰਿਕ ਹਸਪੀਟਲਸ ਹੈਗੇ ਨੇ ਪ੍ਰੋਵਿੰਸ ਦੇ ਵਿੱਚ, ਜਿਸ ਤਰ੍ਹਾਂ ਕਿ ਚਿਲਡਰਨਸ ਹਸਪੀਟਲ ਆਫ ਈਸਟਰਨ ਓਨਟਾਰੀਓ ਹੈਗਾ ਹੈ, ਉਸਨੇ ਵੀ ਦੱਸਿਆ ਹੈ ਕਿ ਬਿਜ਼ੀਐਸਟ ਸੈਪਟੈਂਬਰ ਹੈ ਹੁਣ ਤੱਕ ਦੇ ਰੈਕੋਰਡ ਦੇ ਵਿੱਚ। ਅਰਲੀ ਜਿਹੜਾ ਹੈ ਸ਼ੁਰੂ ਹੋ ਗਿਆ ਹੈ RSV, ਜਿਸ ਕਰਕੇ ਕੇਸਿਸ ਜ਼ਿਆਦਾ ਵੱਧ ਰਹੇ ਨੇ। ਹਸਪੀਟਲ ਦਾ ਕਹਿਣਾ ਹੈ ਕਿ 10 ਗੁਣਾ ਜ਼ਿਆਦਾ ਜਿਹੜਾ ਹੈ ਪੈਂਡੇਮਿਕ ਦੇ ਨਾਲੋਂ ਜਿਹੜੀ ਐਡਮਿਸ਼ਨਸ ਹੋ ਰਹੀਆਂ ਨੇ। ਔਰ ਜੇ ਇਸ ਵੇਲੇ ਦੇਖਿਆ ਜਾਏ ਤੇ ਪਿਛਲੇ ਸਾਲ ਜਾਂ ਕਹਿ ਲਓ ਕਿ ਪੈਂਡੇਮਿਕ ਤੋਂ ਪਹਿਲਾਂ 3 ਕੇਸਿਸ ਜਿਹੜੇ ਨੇ ਇਸ ਮਹੀਨੇ ਆਉਂਦੇ ਸੀਗੇ RSV ਕਰਕੇ, ਜਿਹੜੇ ਕਿ ਇਸ ਵਾਰੀ 30 ਕੇਸਿਸ ਆਲਰੇਡੀ ਆ ਚੁੱਕੇ ਨੇ। ਔਰ ਬੱਚੇ ਜਿਹੜੇ ਨੇ ਪੈਂਡੇਮਿਕ ਦੌਰਾਨ ਜਿਹੜੇ ਕਾਫੀ ਦੇਰ ਉਹਨਾਂ ਨੂੰ ਅੰਦਰ ਰੱਖਿਆ, ਆਈਸੋਲੇਸ਼ਨ ਦੇ ਵਿੱਚ ਰੱਖਿਆ, ਇਸ ਕਰਕੇ ਬਹੁਤ ਸਾਰੇ ਜਿਹੜੇ ਕੋਹੋਰਟ ਨੇ ਬੱਚਿਆਂ ਦੇ ਉਹਨਾਂ ਦਾ ਐਕਸਪੋਜ਼ਰ ਹੀ ਨਹੀਂ ਰਿਹਾ ਵਾਇਰਸਿਸ ਕਰਕੇ। ਇਸ ਕਰਕੇ ਬੜੀ ਜਲਦੀ ਉਹ ਜਿਹੜੇ ਬਿਮਾਰ ਹੋ ਰਹੇ ਨੇ ਕਿਉਂਕਿ ਉਹਨਾਂ ਦਾ ਕੋਈ ਐਕਸਪੋਜ਼ਰ ਨਹੀਂ ਰਿਹਾ ਜਦੋਂ ਕਿ ਆਨਲਾਈਨ ਜਿਹੜੀ ਪੜ੍ਹਾਈਆਂ ਚੱਲਦੀਆਂ ਰਹੀਆਂ। ਔਰ ਸੈਪਟੈਂਬਰ, ਅਕਤੂਬਰ, ਨਵੰਬਰ ਦੇ ਮਹੀਨੇ ਜਿਹੜਾ ਹੈ ਹਸਪੀਟਲਸ ਦਾ ਕਹਿਣਾ ਹੈ ਕਿ ਜ਼ਿਆਦਾ ਜਿਹੜਾ ਹੈ ਇਹ ਵਾਇਰਸ ਸਰਕੂਲੇਟ ਕਰੇਗਾ ਔਰ ਨਵੰਬਰ ਤੋਂ ਲੈ ਕੇ ਜਨਰਲੀ ਮਾਰਚ ਤੱਕ ਸਰਕੂਲੇਟ ਕਰਦਾ ਹੈ ਆਲਰੇਡੀ ਇਹ ਵਾਇਰਸ। ਔਰ ਸੈਪਟੈਂਬਰ, ਅਕਤੂਬਰ, ਨਵੰਬਰ ਦੇ ਵਿੱਚ ਜਿਹੜਾ ਪੀਕ ਦੇ ਵਿੱਚ ਰਹੇਗਾ। RSV ਜਿਹੜਾ ਹੈ ਇਸ ਦੇ ਸਿੰਪਟਮਸ ਹੁੰਦੇ ਨੇ, ਬੁਖਾਰ ਹੋ ਜਾਂਦਾ ਹੈ, ਖਾਂਸੀ ਹੁੰਦੀ ਹੈ, ਕੰਜੈਸ਼ਨ ਹੋ ਜਾਂਦੀ ਹੈ। ਪਰ ਛੋਟੇ ਬੱਚੇ ਜਿਹੜੇ ਟੌਡਲਰਸ ਜਿਹੜੇ ਹੈਗੇ ਆ ਉਹਨਾਂ ਦੇ ਵਿੱਚ ਜ਼ਿਆਦਾ ਕੰਮ ਖਰਾਬ ਹੋ ਸਕਦਾ ਹੈ ਕਿਉਂਕਿ ਉਹਨਾਂ ਨੂੰ ਬਰੀਥਿੰਗ ਦੇ ਵਿੱਚ ਵੀ ਪ੍ਰੋਬਲਮ ਆ ਜਾਂਦੀ ਹੈ ਔਰ ਬੜੇ ਲੈਥਾਰਜਿਕ ਹੋ ਜਾਂਦੇ ਨੇ। ਔਰ ਪੀਕ ਜਿਹੜੀ ਹੁੰਦੀ ਹੈ ਇਸ ਦੀ ਚੌਥੇ ਜਾਂ 5ਵੇਂ ਦਿਨ ਹੁੰਦੀ ਹੈ ਔਰ ਪਹਿਲੇ ਜ਼ਿਆਦਾ ਕੰਮ ਖਰਾਬ ਹੁੰਦਾ ਹੈ ਔਰ ਉਸ ਤੋਂ ਬਾਅਦ ਜਿਹੜਾ ਹੈ ਆਰਾਮ ਆਉਣਾ ਸ਼ੁਰੂ ਹੁੰਦਾ ਹੈ। ਜੇ ਤੁਹਾਨੂੰ ਲੱਗਦਾ ਹੈ ਕਿ ਬੱਚਿਆਂ ਨੂੰ ਜੇ RSV ਹੈਗਾ ਹੈ, ਜਿਹੜੀ ਪ੍ਰੋਬਲਮ ਹੋ ਰਹੀ ਹੈ, ਤੇ ਤੁਸੀਂ ਉਹਨਾਂ ਨੂੰ ਵੈਲ ਹਾਈਡਰੇਟਡ ਰੱਖੋ, ਪਾਣੀ ਪੂਣੀ ਲਿਕੁਇਡ ਵਗੈਰਾ ਪਿਲਾਉਂਦੇ ਰਹੋ ਔਰ ਸਨੌਟ ਸ਼ੱਕਰ ਦੀ ਮਦਦ ਦੇ ਨਾਲ ਉਹਨਾਂ ਦੇ ਨੱਕ ਨੂੰ ਜਿਹੜਾ ਹੈ ਸਾਫ਼ ਕਰਦੇ ਰਹੋ ਤਾਂ ਕਿ ਕੰਜੈਸ਼ਨ ਨਾ ਹੋਵੇ। ਔਰ ਜੇ ਬੱਚਾ 2 ਮਹੀਨੇ ਤੋਂ ਛੋਟਾ ਹੈਗਾ ਹੈ ਤਾਂ ਉਹਨਾਂ ਨੂੰ ਐਮਰਜੈਂਸੀ ਡਿਪਾਰਟਮੈਂਟ ਲੈ ਕੇ ਜਾਣਾ ਚਾਹੀਦਾ ਹੈ। ਮੈਕਮਾਸਟਰਸ ਚਿਲਡਰਨ ਹਸਪੀਟਲ ਨੇ ਵੀ ਹੈਮਿਲਟਨ ਦੇ ਵਿੱਚ ਦੱਸਿਆ ਹੈ ਕਿ ਉਹ ਬਹੁਤ ਜ਼ਿਆਦਾ ਕੰਸਰਨ ਨੇ ਹਸਪੀਟਲ ਦੀ ਕੈਪੈਸਿਟੀ ਨੂੰ ਲੈ ਕੇ ਔਰ ਇਹ ਜਿਹੜਾ ਹੈ ਵਾਇਰਲ ਇਲਨੈਸਿਸ ਵੱਧਦੀਆਂ ਜਾ ਰਹੀਆਂ ਨੇ। ਹਾਈ ਸੀਜ਼ਨਲ ਸਰਜ ਜਿਹੜਾ ਹੈ ਦੇਖਿਆ ਜਾ ਰਿਹਾ ਹੈ, ਜਿਹੜਾ ਕਿ ਆਮ ਤੌਰ ਤੇ ਨਹੀਂ ਦੇਖਿਆ ਜਾਂਦਾ। ਤਕਰੀਬਨ ਤੁਹਾਨੂੰ ਦੱਸਿਆ ਹੀ ਹੈ 10 ਗੁਣਾ ਪੈਂਡੇਮਿਕ ਤੋਂ ਬਾਅਦ ਜਿਹੜੇ ਹੈ ਕੇਸਿਸ ਇਸ ਤੇ ਆ ਰਹੇ ਨੇ ਕਿਉਂਕਿ ਬੱਚਿਆਂ ਨੂੰ ਐਕਸਪੋਜ਼ਰ ਨਹੀਂ ਰਿਹਾ ਵਾਇਰਸਿਸ ਦਾ। ਔਰ ਲੋ ਫਿਰ ਬੜੀ ਦੇਰ ਤੋਂ ਲਾਈਨ ਹੋਲਡ ਕਰ ਰਹੇ ਨੇ ਜੈਰਤ ਜੀ ਮੇਰੇ ਨਾਲ। ਇੱਕ ਹੋਰ ਨਵਾਂ ਸ਼ਗੂਫਾ ਛੱਡ ਦਿੱਤਾ ਹੈ ਅਰਵਿੰਦ ਕੇਜਰੀਵਾਲ ਨੇ। ਸ਼ਾਇਦ ਇਲੈਕਸ਼ਨ ਹੋ ਰਿਹਾ ਗੁਜਰਾਤ ਦੇ ਵਿੱਚ, ਹਿੰਦੂ ਵੋਟਰਾਂ ਨੂੰ ਉਹ ਪ੍ਰਭਾਵਿਤ ਕਰਨਾ ਚਾਹੁੰਦੇ ਆ, ਕਿਸੇ ਵੀ ਕੀਮਤ ਤੇ ਗੁਜਰਾਤ ਦੇ ਇਲੈਕਸ਼ਨ ਜਿੱਤਣਾ ਚਾਹੁੰਦੇ ਆ ਅਰਵਿੰਦ ਕੇਜਰੀਵਾਲ। ਪਰ ਕਈ ਵਾਰੀ ਬੰਦਾ ਪੋਲਿਟਿਕਸ 'ਚ ਐਸੇ ਡਿਸੀਜ਼ਨ ਲੈ ਬੈਠਦਾ ਕਿ ਆਪਣਾ ਮਜ਼ਾਕ ਬਣਾ ਲੈਂਦਾ ਹੈ ਤੇ ਮਜ਼ਾਕ ਦਾ ਹੀ ਪਾਤਰ ਬਣ ਗਏ ਨੇ ਅਰਵਿੰਦ ਕੇਜਰੀਵਾਲ। ਕਈ ਲੋਕ ਤੇ ਇਹ ਕਹਿ ਰਹੇ ਨੇ ਕਿ ਉਹਨਾਂ ਦਾ ਸਿਰ ਤੇ ਨਹੀਂ ਕਿਤੇ ਘੁੰਮ ਗਿਆ, ਦਿਮਾਗੀ ਹਾਲਤ ਤੇ ਨਹੀਂ ਕਿਤੇ ਉਹਨਾਂ ਦੀ ਵਿਗੜ ਗਈ। ਇਸ ਤਰ੍ਹਾਂ ਦਾ ਉਹਨਾਂ ਦਾ ਮਜ਼ਾਕ ਉਡਾਇਆ ਜਾ ਰਿਹਾ ਬਹੁਤ ਲੋਕਾਂ ਵੱਲੋਂ, ਜਦੋਂ ਤਾਂ ਉਹਨਾਂ ਨੇ ਕਿਹਾ ਹੈ ਕਿ ਹੁਣ ਇੰਡੀਅਨ ਜਿਹੜੇ ਨੋਟਸ ਨੇ ਉਹਨਾਂ ਉੱਤੇ ਜਿਹੜੀ ਹੈ ਲక్ష్ਮੀ ਜੀ ਦੀ, ਹੋਰ ਗਣੇਸ਼ ਜੀ ਦੀ, ਉਹਨਾਂ ਦੀਆਂ ਹੋਣੀ ਚਾਹੀਦੀਆਂ ਤਸਵੀਰਾਂ। ਮਹਾਰਾਸ਼ਟਰ ਦੇ ਵਿੱਚ ਇੱਕ ਮਿਨਿਸਟਰ ਨੇ ਤੇ ਇਹ ਮੰਗ ਕਰ ਦਿੱਤੀ ਹੈ ਕਿ ਜੀ ਕਿਉਂ ਨਾ ਹੋਵੇ ਫਿਰ ਸ਼ਿਵਾ ਜੀ ਦੀ ਜਿਹੜੀ ਤਸਵੀਰ ਹੈ ਉਹ ਵੀ ਹੋਣੀ ਚਾਹੀਦੀ ਹੈ ਨੋਟ ਦੇ ਉੱਤੇ। ਇਸ ਤਰ੍ਹਾਂ ਫਿਰ ਸਾਰੇ ਇਲਾਕਿਆਂ ਤੋਂ ਇਹ ਮੰਗਾਂ ਉੱਠ ਪੈਣਗੀਆਂ। तो जयराज जी ਇਹਦੇ ਬਾਰੇ 1-2 ਮਿੰਟ ਲਈ ਗੱਲ ਕਰਨਾ ਚਾਹਣਗੇ? ਸਾਡੇ ਕੋਲ ਸਮੇਂ ਦੀ ਥੋੜੀ ਨਜ਼ਾਕਤ ਹੈ ਲੇਕਿन 1-2 ਮਿੰਟ ਲਈ ਗੱਲਬਾਤ ਕਰਨਗੇ जयराज जी स्वागत करते हैं। सॉरी पहला ਤੁਹਾਨੂੰ ਕਾਫੀ ਵੇਟ ਕਰਨੀ ਪਈ। शुक्रिया जिंदर जी। अच्छा मैं ये ना समझी दी गल है केजरीवाल साहब दी, ਇਹਨਾਂ ਨੂੰ ਪਤਾ ਨਹੀਂ ਹੈ ਕਿ ਇੰਡੀਆ ਦੇ ਵਿੱਚ ਇਹ ਚੀਜ਼ ਨਹੀਂ ਹੋ ਸਕਦੀ ਹੈ ਕਿ ਕਿਹੜੀ ਉਹਨਾਂ ਨੇ ਇੰਡੋਨੇਸ਼ੀਆ ਦੀ ਐਗਜ਼ਾਮਪਲ ਦਿੱਤੀ ਹੈ। ਮੈਂ ਮੰਨਦਾ ਹੈ ਠੀਕ ਹੈ ਕਿ ਉਹ ਗਣੇਸ਼ ਜੀ ਦੀ ਪਿਕਚਰ ਉਹ ਲਗਾਉਂਦੇ ਆ ਕਰੰਸੀ ਦੇ ਉੱਤੇ, ਔਰ ਉਹਨਾਂ ਦੀ ਕਿਹੜੀ 에ਅਰਲਾਈਨ ਹੈ ਉਹ ਵੀ ਉਹ
ਗਰੂੜਾ 에ਅਰਲਾਈਨ ਉਤੋਂ ਨਾਂ ਰੱਖਿਆ ਜਿਹੜਾ ਭਗਵਾਨ ਵਿਸ਼ਨੂੰ ਉਹਦੇ ਉੱਤੇ ਪਕਸ਼ੀ ਰਾਜ ਦੇ ਉੱਤੇ ਦੀ ਸਵਾਰੀ ਕਰਦੇ ਆ ਤੇ ਪਲੱਸ ਉਹਨਾਂ ਦੇ ਵਿੰਗ ਦੇ ਉੱਤੇ ਵੀ ਉਹਦੀ ਗਣੇਸ਼ ਜੀ ਦੀ ਪਿਕਚਰ ਹੈ ਤੇ थाईलैंड भी यूज करते क्योंकि सारे 5-6 कंट्री किहड़े ये हिंदू सी फिर बुद्धिस्ट होए फिर मुस्लिम ते क्रिश्चियनिटी इत्थे आ गई और उन्होंने कल्चर रखा पर ਉਹਦੇ ਤੋਂ कांग्रेस लीडर है तिवाड़ी साहब ਉਹਨਾਂ ਦੀ भी ना समझी है कि डॉक्टर अंबेडकर की पिक्चर चाहिए है ਉਹ ਭਾਈ ਡਾਕਟਰ ਅੰਬੇਦਕਰ ਕੋਈ ਰਿਲੀਜੀਅਸ ਲੀਡਰ ਨਹੀਂ ਸੀਗਾ ਔਰ ਇਹ ਮੈਨੂੰ ਸਮਝ ਨਹੀਂ ਆਉਂਦੀ ਕਿ ਡਾਕਟਰ ਅੰਬੇਦਕਰ ਨੂੰ ਇੰਨੀ ਇੰਪੋਰਟੈਂਸ ਕਿਉਂ ਦਿੱਤੀ ਜਾਂਦੀ ਹੈ ਉਹ ਇਕੱਲੇ ਨੇ ਤਾਂ ਨਹੀਂ ਲਿਖਿਆ ਇੰਡੀਆ ਦਾ ਸੰਵਿਧਾਨ 17 ਮੈਂਬਰ ਉਹਦੇ ਨਾਲ ਹੋਰ ਵੀ ਸੀ ਉਹ ਚੇਅਰਮੈਨ ਸੀ ਇਹ ਦੋਨੇ ਤਿੰਨੇ ਚੀਜ਼ਾਂ ਕਿਹੜੀਆਂ ਇੰਡੀਆ ਦੇ ਕਿਹੜੇ ਪੋਲੀਟੀਸ਼ੀਅਨ ਐਂਡ ਵੋਟ ਬੈਂਕ ਦੇ ਉੱਤੇ ਇਹਨਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ ਇਹਦੇ ਨਾਲ ਕਿਹੜੀ ਕਮਿਊਨਿਟੀ ਹੈ ਉਹ ਡਿਵਾਈਡ ਹੁੰਦੀ ਹੈ ਔਰ ਉਹਨੂੰ ਕੇਜਰੀਵਾਲ ਨੂੰ ਇੱਕ ਸਮਝ ਲੈਣਾ ਚਾਹੀਦਾ ਕਿ ਅਸ਼ੋਕ ਦਾ ਚੱਕਰ ਆਲਰੇਡੀ ਕਰੰਸੀ ਤੇ ਹੈਗਾ ਕਿਹੜਾ ਤੁਸੀਂ ਦੇਖ ਨਹੀਂ ਸਕਦੇ ਉਹ ਸਪੈਸ਼ਲ ਮਸ਼ੀਨ ਨਾਲ ਦੇ ਸਕਦੇ ਆ ਉਹ ਵਾਟਰ ਪ੍ਰਿੰਟਿੰਗ ਹੈ ਪਹਿਲਾਂ ਕਿਲੇ ਪੇਪਰ ਨੂੰ ਬਣਾਇਆ ਜਾਂਦਾ ਹੈ ਨਾ ਉਹਦੇ ਉੱਤੇ ਚੱਕਰ ਹੈਗਾ और ते बस उन्हें काफी है तो क्यों लोगों को गलत फहमियां दे के अपनी पब्लिसिटी लैन वास्ते वोट बैंक दे उत्ते ज्यादा जोर पाते हो ये कोई ठीक नहीं पर तुसी जो मर्जी कह दो पर मैं कह देना कि केजरीवाल है ही ड्रामेबाज है। चलो थैंक यू सर थैंक यू सो मच तुहाडे विचार मीनाक्षी होरां कोल काफ़ी सारियां खबरां जी और एक एक करके सब कुछ समय की नजाकत है हुण पर असीं सारियां खबरां तुहाडे नाल साझीਆਂ कर रहे हैं जान तो पहला मैं तुहानूं जानकारी एक दो होर दे देवां रैक्सडेल ते मिसागा हुंडई दे उत्ते जगमीत सिंह मिलणगे 6477803725 लैके शानदार सेवावां तुहाडे वास्ते हुंडई दीयां गड्डियां दियां ਤੇ ਕੈਨੇਡੀਅਨ ਟੈਕ ਡੋਰ ਐਂਡ ਵਿੰਡੋ ਤੇ ਮਿਲਣਗੇ ਤੁਹਾਨੂੰ ਦਲਜੀਤ ਹੋਰੀ $5000 ਦੀ ਸਰਕਾਰ ਦੀ ਗ੍ਰਾਂਟ ਦਵਾਉਣਗੇ 9056738000 ਖਿੜਕੀਆਂ ਦਰਵਾਜ਼ੇ ਨਵੇਂ ਲਗਵਾਓ ਇਹਨਾਂ ਸਰਦੀਆਂ ਦੇ ਮੌਸਮ 'ਚ ਆਪਣੇ ਘਰ ਦਾ ਬਿਜਲੀ ਦਾ ਤੇ ਹੀਟ ਦਾ ਬਿੱਲ ਵੀ ਘਟਾਓ 9056738000 ਔਰ ਗਰੋਸਰੀ ਕਰੋ ਗ੍ਰਿਲ ਕਲੱਬ ਗੋਰਵੇ ਕੰਟਰੀ ਸਾਈਡ ਤੇ ਜਾ ਕੇ ਗ੍ਰਿਲ ਕਲੱਬ ਤੇ ਖਾਣਾ ਖਾਓ ਤੇ ਨਾਲ ਇੰਡੀਅਨ ਸਬਜ਼ੀ ਬਾਜ਼ਾਰ ਤੇ ਕਰੋ ਗਰੋਸਰੀ ਵਧੀਆ ਸੇਲ ਚੱਲ ਰਹੀ ਹੈ ਦੀਵਾਲੀ ਦੀ ਸੇਲ ਦਾ ਹਜੇ ਵੀ ਫਾਇਦਾ उठा सकते हो 905-794-8600 इन्हां दा फोन नंबर है और फैंसी ज्वेलर का नंबर है जी 905-612-1700 9056121700 और इत्थों तुसीं वधिया तो वधिया खूबसूरत गहने लवो और मैं बार बार कहना हुंदा जी दुबई की ज्वेलरी की बड़ी चर्चा हुंदी है जे तुसीं देखनी है सिंगापुर की पाकिस्तान की जड़ाऊ ज्वेलरी ते आ जाओ तुसीं फैंसी ज्वेलर ते माल्टन 905-612-1700 इन्हां दा फोन नंबर है ते एक संदेश लैके अगली खबर तुहाडे नाल असीं कर रहे हां सांझी All right, I gotta go, okay? करती है दूर इतना भी मुश्किल नहीं है She's gonna love it. कैसा तुम्हें ये तब्दीली कैसे आई? अपनी जिंदगी में तब्दीली लाए इजी टू कुक हांडी फूड प्रोडक्ट्स जिंदगी की रफ्तार Alright, I gotta go, okay? करती है दूर ਜਿਹੜੀ ਆਪਣੀ ਹਿਸਟਰੀ ਦੇ ਵਿੱਚ ਫੋਰਸ ਦੀ ਵੀ ਜਿਹੜੀ ਹਿਸਟਰੀ ਹੈ ਉਸ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਡਰੱਗ ਦੀ ਖੇਪ ਹੁਣ ਪਕੜੀ ਹੈ $25 ਮਿਲੀਅਨ ਦੀ ਇਲੀਗਲ ਡਰੱਗਸ ਜਿਹੜੇ ਹੈ ਪੁਲਿਸ ਵੱਲੋਂ ਪਕੜੇ ਗਏ ਨੇ ਔਰ ਇਹ ਜਿਹੜੇ ਡਰੱਗਸ ਨੇ ਕੁਝ ਟਰੱਕਿੰਗ ਬਿਜ਼ਨੈਸਸ ਜਿਹੜੇ ਹੈਗੇ ਕਮਰਸ਼ੀਅਲ ਟਰੱਕਿੰਗ ਬਿਜ਼ਨੈਸਸ ਉਹ ਸਮਗਲ ਕਰ ਰਹੇ ਸੀਗੇ ਯੂਐਸ ਕੈਨੇਡਾ ਬਾਰਡਰ ਦੇ ਉੱਪਰ ਔਰ ਇਹ ਜਿਹੜੀ ਪ੍ਰੋਬ ਸ਼ੁਰੂ ਹੋਈ ਸੀਗੀ ਨਵੰਬਰ 2021 ਦੇ ਵਿੱਚ ਇਨਵੈਸਟੀਗੇਟਰਸ ਨੇ ਜਿਹੜਾ ਹੈ ਕੁਝ ਲੋਕਾਂ ਨੂੰ ਜਿਹੜਾ ਹੈ ਸਸਪੈਕਟਡ ਲੋਕਾਂ ਨੂੰ ਜਿਹੜਾ ਆਇਡੈਂਟੀਫਾਈ ਕੀਤਾ ਹੈ ਗ੍ਰੇਟਰ ਟੋਰਾਂਟੋ ਏਰੀਆ ਦੇ ਵਿੱਚ ਰਿਲੀਜ਼ ਜਿਹੜੀ ਹੈ ਦਿੱਤੀ ਗਈ ਹੈ ਪੁਲਿਸ ਵੱਲੋਂ ਜਿਸ ਦੇ ਵਿੱਚ ਕਿਹਾ ਗਿਆ ਹੈ ਕਿ ਆਪਰੇਸ਼ਨ ਦਾ ਜਿਹੜਾ ਹੈ ਸਕੋਪ ਸੀਗਾ ਬੜਾ ਵੱਡਾ ਸੀਗਾ ਔਰ ਇੰਟਰਨੈਸ਼ਨਲ ਬਾਰਡਰਸ ਤੱਕ ਜਿਹੜੇ ਹੈ ਸਕੋਪ ਸੀਗਾ ਇਸ ਦਾ ਪ੍ਰੋਜੈਕਟ ਜ਼ੁਕਾਰਿਟਸ ਪੁਲਿਸ ਵੱਲੋਂ ਸ਼ੁਰੂ ਕੀਤਾ ਗਿਆ ਸੀਗਾ ਇਸ ਦੇ ਵਿੱਚ 182 ਕਿਲੋ ਮੈਥਾਮਫੈਟਾਮੀਨ 166 ਕਿਲੋ ਕੋਕੇਨ 38 ਕਿਲੋ ਕੈਟਾਮੀਨ ਜਿਹੜੀ ਹੈ ਬਰਾਮਦ ਕੀਤੀ ਗਈ ਹੈ ਸਟਰੀਟ ਵੈਲਿਊ ਇਸ ਡਰੱਗਸ ਦੀ $25 ਮਿਲੀਅਨ ਤੋਂ ਵੀ ਜ਼ਿਆਦਾ ਹੈਗੀ ਹੈ ਗਨਸ ਗੈਂਗਸ ਔਰ ਡਰੱਗਸ ਇਹ ਜਿਹੜਾ ਹਾਈਐਸਟ ਪ੍ਰਾਇੋਰਿਟੀ ਹੈਗੀ ਹੈ ਪੁਲਿਸ ਦਾ ਕਹਿਣਾ ਹੈ ਕਿ ਸਾਡੀ ਸਰਵਿਸ ਦੀ ਔਰ ਇਨਵੈਸਟੀਗੇਸ਼ਨ ਜਿਹੜੀ ਕੀਤੀ ਗਈ ਹੈ
ਪੀਲ ਰੀਜਨਲ ਪੁਲਿਸ ਚੀਫ ਵੱਲੋਂ ਇਹ ਜਿਹੜੀ ਗੱਲ ਕਹੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਕੁਝ ਗਰੁੱਪ ਹੈ ਜਿਹੜੇ ਕਿ ਆਪਣੇ ਟਰੱਕਸ ਦਾ ਇਸਤੇਮਾਲ ਕਰਦੇ ਸੀਗੇ ਡਰੱਗਸ ਨੂੰ ਸਮਗਲ ਕਰਨ ਵਾਸਤੇ ਯੂਨਾਈਟਿਡ ਸਟੇਟਸ ਤੋਂ ਡਾਇਰੈਕਟਲੀ ਪੀਲ ਰੀਜਨ ਦੇ ਵਿੱਚ ਔਰ ਆਲੇ ਦੁਆਲੇ ਦੇ ਰੀਜਨਸ ਦੇ ਵਿੱਚ, ਔਰ ਇਹ ਜਿਹੜੀ ਖੇਪ ਹੈ ਹੁਣ ਪਕੜ ਲਿੱਤੀ ਗਈ ਹੈ। ਔਰ ਇਹ ਜਿਹੜੇ ਡਰੱਗਸ ਨੇ ਫਿਰ ਸਦਰਨ ਓਨਟਾਰੀਓ ਦੇ ਵਿੱਚ ਜਦੋਂ ਪਹੁੰਚਾਏ ਜਾਂਦੇ ਸੀਗੇ ਕਿ ਜੀਟੀਏ ਦੇ ਕੁਝ ਬਿਜ਼ਨੈਸਿਸ ਉਹ ਜਿਹੜੇ ਹੈ ਟ੍ਰਾਂਸਫਰ ਹਬਸ ਵਾਂਗੂ ਵਰਤੇ ਜਾਂਦੇ ਸੀਗੇ ਤਾਂ ਕਿ ਇਸ ਦੀ ਡਿਸਟ੍ਰੀਬਿਊਸ਼ਨ ਇਸ ਡਰੱਗ ਦੀ ਕੀਤੀ ਜਾਏ। ਨਾਰਥਿੰਗ ਲੌਜਿਸਟਿਕਸ ਇੱਕ ਕਮਰਸ਼ੀਅਲ ਟਰੱਕਿੰਗ ਕੰਪਨੀ ਹੈ ਜਿਹੜੀ ਕਿ 50 ਸਟੀਲਜ਼ ਐਵੇਨਿਊ ਮਿਲਟਨ ਦੇ ਵਿੱਚ ਲੋਕੇਟਡ ਹੈਗੀ ਹੈ। ਦੂਸਰਾ ਹੈਗਾ ਫਰੈਂਡਸ ਫਰਨੀਚਰ ਜਿਹੜਾ ਕਿ ਬਿਜ਼ਨਸ ਹੈਗਾ ਜਿਹੜਾ ਕਿ 2835 ਅਰਜੈਂਟੀਆ ਰੋਡ ਮਿਸਿਸਾਗਾ ਦੇ ਵਿੱਚ ਲੋਕੇਟਡ ਹੈਗਾ। ਜਿਹੜੇ ਲੋਕੀ ਚਾਰਜ ਕੀਤੇ ਗਏ ਨੇ ਖਲੀਲੁੱਲਾ ਅਮੀਨ 46 ਸਾਲ ਦਾ ਕੈਲੇਡਨ ਦਾ, ਜਸਪ੍ਰੀਤ ਸਿੰਘ 28 ਸਾਲ ਦਾ ਬਰੈਂਪਟਨ ਦਾ, ਵੌਲੀ ਆਈਪੀ 27 ਸਾਲ ਦਾ ਰਿਚਮੰਡ ਹਿਲ ਦਾ, ਰਵਿੰਦਰ ਬੋਪਰਾਏ 27 ਸਾਲ ਦਾ ਮਿਸਿਸਾਗਾ ਦਾ, ਗੁਰਦੀਪ ਭਗਕਲ 38 ਸਾਲ ਦਾ ਕੈਲਡਨ ਦਾ, ਇਹਨਾਂ ਲੋਕਾਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਔਰ ਸਭ ਤੋਂ ਵੱਡੀ ਹੁਣ ਤੱਕ ਦੀ ਪੁਲਿਸ ਦੇ ਵਿੱਚ ਖੇਪ ਪਕੜੀ ਗਈ ਹੈ ਜਿਹੜੀ ਕਿ $25 ਮਿਲੀਅਨ ਤੋਂ ਵੀ ਉੱਪਰ ਹੈਗੀ ਹੈ। ਔਰ ਤੁਸੀਂ ਸਮਝ ਸਕਦੇ ਹੋ ਕਿ ਆਪਣੇ ਪੰਜਾਬੀ ਭਾਈਚਾਰੇ ਦੇ ਲੋਕਾਂ ਦਾ ਜਦੋਂ ਨਾਮ ਆਉਂਦਾ ਹੈ ਡਰੱਗ ਦੇ ਵਿੱਚ ਕਿੱਡੀ ਕਿ ਸ਼ਰਮ ਦੀ ਗੱਲ ਸਾਰੀ ਕਮਿਊਨਿਟੀ ਲਈ ਹੁੰਦੀ ਹੈ। ਪਰ ਇਹ ਤੇ ਸਭ ਤੋਂ ਵੱਡੀ ਅੱਜ ਤੱਕ ਦੀ ਖੇਪ ਸੀ। ਸਭ ਤੋਂ ਜ਼ਿਆਦਾ ਇਹਦੀ ਚਰਚਾ ਕੱਲ੍ਹ ਦੇ ਅਖਬਾਰਾਂ 'ਚ ਮੀਡੀਆ 'ਚ ਚੱਲ ਰਹੀ ਹੈ, ਮੇਨ ਸਟ੍ਰੀਮ ਦੇ ਵਿੱਚ ਵੀ। ਔਰ ਬਾਰ-ਬਾਰ ਇਹ ਨਾਮ ਜਿਹੜੇ ਹੈ ਚਰਚਾ ਦੇ ਵਿੱਚ ਆ ਰਹੇ ਆ ਜਿਹੜੇ 3 ਪੰਜਾਬੀ ਵੀ ਇਹਦੇ 'ਚ ਸ਼ਾਮਿਲ ਨੇ। ਜੁੜੇ ਹੋਏ ਤੁਸੀਂ ਰੇਡੀਓ ਪ੍ਰੋਗਰਾਮ ਪ੍ਰਵਾਸੀ ਦੇ ਨਾਲ। ਵਾਈਟ ਹਿਲ ਸਟੂਡੀਓਜ਼ ਲੈ ਕੇ ਆਏ ਨੇ ਅਖੀਰ अब किंग ने बनाई जिंदगी होर सौखी। फ्रोजन वेजिटेबल, पराठास, करीज, स्नैक्स, हनी, कुकीज ते कन्फेक्शनरी। पंजाब किंग वेले दी बचत। ओए मखना स्टारिंग एमी विर्क, तानिया, गुग्गू गिल एंड सिद्धिका जवाब हैकियां दा साथ सिर्फ पंजाब किंग फूड प्रोडक्ट्स दे नाल अवेलेबल एट योर नियरेस्ट स्टोर। फॉर फर्दर इंफॉर्मेशन कॉन्टैक्ट एवरेस्ट ट्रेडर्स 905 673 5758 905 673 5758। ਬਿਜਲੀ ਦਾ ਬਿੱਲ ਤਾਂ ਦੇਖੋ, ਤੁਹਾਨੂੰ ਕਿੰਨੀ ਵਾਰੀ ਕਿਹਾ ਤੁਸੀਂ ਇਹਦੇ ਬਾਰੇ ਕੁਝ ਸੋਚਦੇ ਕਿਉਂ ਨਹੀਂ? ਹਾਂਜੀ ਸੋਚ ਲਿਆ, ਬਿਲकुल सोच लिया है। ओ की? हाँ देखो जी, ब्रैम्पटन सोलर लाइट। हाँ जी, OV4 LED लाइटां सिर्फ $69, ना कोई वायरिंग, थोड़ा नो बिजली का बिल। तुसी तां बड़े स्मार्ट हो जी। ब्रैम्पटन सोलर लाइटिंग ਨੂੰ ਕਾਲ ਕਰੋ 4166691313 416 669 1313 bramptonsolar.com। ਹੁਣ ਤੁਹਾਡੀ ਵਾਰੀ ਹੈ ਸਮਾਰਟ ਬਣਨ ਦੀ। All right, I gotta go, okay? करती है दूर इतना भी मुश्किल नहीं है पता। She's gonna love it. थोड़ी सी हिम्मत, थोड़ी आसान। Happy anniversary. कैसा? तुम्हें ये तब्दीली कैसे आई? अपनी जिंदगी में तब्दीली लाए. Easy to cook handy food products. We are happy. We are moving to Canada with our kids. And our grandkids. I'm moving to Canada to start my new business. I'm immigrating to Canada to be with my husband. I came to Canada for my higher studies and now I am a permanent resident. Nant & Associate Lawyers is the firm you can trust to help you and your loved ones come to and stay in Canada. Call us at 905-405-0199 or visit www.nanda.ca. We are happy. We are moving to Canada. ਸੁਦੇਸ਼ ਲਹਿਰੀ ਦਾ ਵੀ ਬੜੇ ਵਧੀਆ ਕਮੇਡੀਅਨ ਹੈਗੇ ਨੇ। ਇਸ ਤੋਂ ਇਲਾਵਾ ਅੱਜ ਬਰਥਡੇ ਹੈਗਾ ਹੈ ਅਨੁਰਾਧਾ ਪੌਡਵਾਲ ਦਾ। ਅੱਜ ਦੇ ਦਿਨ 1954 ਦੇ ਵਿੱਚ ਪੈਦਾ ਹੋ ਗਏ ਸੀਗੇ। ਇਹ ਹੁਣ 68 ਸਾਲ ਦੇ ਹੋ ਗਏ ਨੇ। ਬੜੇ ਵਧੀਆ ਪਲੇਬੈਕ ਸਿੰਗਰ, ਭਜਨ ਸਿੰਗਰ, ਔਰ 1973 ਤੋਂ ਇਹ ਗੀਤ ਜਿਹੜੇ ਗਾਉਂਦੇ ਆ ਰਹੇ ਨੇ ਔਰ ਕਾਫੀ ਸਾਰੇ ਅਵਾਰਡਸ ਮਿਲੇ ਜਿਨ੍ਹਾਂ ਦੇ ਵਿੱਚ ਇਹਨਾਂ ਨੂੰ ਪਦਮ ਸ਼੍ਰੀ ਨਾਲ ਵੀ ਨਵਾਜਿਆ ਗਿਆ ਹੈ। ਭਜਨਾਂ ਦੇ ਵਿੱਚ ਇਹਨਾਂ ਨੇ ਬਹੁਤ ਕੰਮ ਕੀਤਾ ਪਰ ਫਿਲਮ ਇੰਡਸਟਰੀ ਦੇ ਵਿੱਚ ਵੀ ਬਹੁਤ ਸਾਰੇ ਇਹਨਾਂ ਨੇ ਗੀਤ ਗਾਏ ਨੇ। ਕਾਫੀ ਸਾਰੀ ਭਾਸ਼ਾਵਾਂ ਦੇ ਵਿੱਚ ਵੀ ਗਾਉਂਦੇ ਨੇ। ਤਾਂ ਇੱਕ ਗੀਤ ਜਿਹੜਾ ਅਸੀਂ ਤੁਹਾਡੇ ਨਾਲ ਸਾਂਝਾ ਕਰਨ ਵਾਸਤੇ ਚੁਣਿਆ ਹੈ ਫਿਲਮ ਲਾਲ ਦੁਪੱਟਾ ਮਲਮਲ ਕਾ ਤੋਂ। ਔਰ ਤੁਹਾਡੇ ਤੋਂ ਅਸੀਂ ਲੈ ਰਹੇ ਇਜਾਜ਼ਤ। ਧੰਨਵਾਦ, ਨਮਸਕਾਰ, ਸਤਿ ਸ਼੍ਰੀ ਅਕਾਲ।